वाहिगुरु जी का खालसा, वाहिगुरु जी की फतेह। दिस इज माई प्रिसेप्ट बिफोर द स्टार्ट ऑफ गुरमत क्लास। दिस इज अबाउट डिवाइन रेजिडेंस। अकॉर्डिंग टू गुरु नानक, गॉड हैज अ डेफिनेट प्लेस ऑफ रेजिडेंस। द प्रॉफिट्स एंड सेंट्स नो दैट एड्रेस। इट्स डिस्क्रिप्शन इज एक्स्ट directory. To know it, one needs to be nearer to God. His address is not printed in a directory or in a who is who yearbook or in the navigation system. His address is not known to public at large. He gives his address to only those who are very close to him and who love him. At the lower level to his residence is the abode of prophets. They can visit God's house complex only with his permission, but they too need a pass to enter his estate. God has spoken to his prophets and has met them at different places and in different modes and forms. He spoke to Moses in the form of fire at Mount Sinai. He met Guru Nanak in the form of light in his personal chambers. And he talked to Muhammad in the form of voice at Mount Hira. In Japji Sahib, in stanza 40 number 27, Guru Nanak has described the outskirts of God's residence, where he was taken in August 1504 when he was 35 years old. God gave him two dossiers. First one contained Sikh Mool Mantra, the basic doctrine, and the second one was the Sikh law book called Japji Sahib. Guru Nanak came back to earth and spread God's message all over the world. He was very discreetly narrated that he had seen. He has very, very discreetly narrated what he had seen outside the house of God. The list includes giant reservoirs of air, fire, water, from where they are being pumped to the earth and other worlds in the universe. The group of notable people, including Dharmraj, the Chief Justice, Chitran Gupt, court clerks, the Trinity as is believed in Hindu religion, Vishnu in charge of preservation, Brahma in charge of creation, Shiva in charge of destruction, Durga in charge of elimination of evil, Indra in charge of weather, and Devtas, Siddhs, Sadhs, Jatis, Satis, Santokhis, kings, martyrs, scholars, scribes, and hoos. There were also mines of jewels, lofty holy places, and the gigantic engineering factories, creating and designing different forms of births. Their gods, the devtas, were engrossed explaining to visitor about the qualities, works, and actions of God. Everyone there was singing praises for God's works. The four men in factories were explaining about the intricacies of life and death, and how the expiry date of every life or product was calculated. There were many more persons and objects, but Guru Nanak said that he did not remember them. From his residence, God looks at his creation and enjoys watching its moments. He speaks to his prophets, saints, and beloved ones. He loves his creation. He visits his followers when he so wishes. He is the only giver. Rest all of us are takers or beggars. He is merciful. He has no enmity for anyone. His blessings are showered on all of us. He is a just God, kind God,
He visits his followers in their dreams or in a form he so chooses. He is approachable to loved ones. He is reachable. His specific residence is in the center of the universe, and the journey to this place is free of charge. His realization means the reign of happiness and comforts. We have to love him. We have to remember him from our heart to be able to visit his residence. He is always there to help. He's always there to help. Only we have to prepare ourselves and make us worthy of it. Anji, bolo. Vaheguru Ji ka Khalsa, Vaheguru Ji ki Fateh. Main mool bol shuru kar raha ji. Anji. Ek omkar satnam karta purakh nirpo nirvair akal murt अजूनी सैभं गुर प्रसाद जप आद सच जुगाद सच है भी सच नानक होसी भी सच। वाहेगुरु जी का खालसा वाहेगुरु जी फतेह। हां जी तुहाडे सारिआं कोल प्रोग्राम ते टिकटां पहुंचा दिंदे ने। प्रोग्राम ते तुहाडे सारिआं कोल है। मूल मंत्र ते श्लोक उहने पढ़िआ। ਅੱਜ ਦਾ ਜਿਹੜਾ ਹੁਕਮਨਾਮਾ ਆਇਆ ਅਸ਼ਟਪਦੀ ਹੈ, ਸੋ ਉਹਦਾ ਇੱਕ ਸਟੈਂਜਾ ਰਹਾਉ ਤੱਕ ਅਸੀਂ ਕਰਾਂਗੇ। ਗੁਰੂ ਨਾਨਕ ਸਾਹਿਬ ਦਾ ਅਤੇ ਗੁਰੂ ਨਾਨਕ ਸਾਹਿਬ ਦੀ ਲਾਈਫ ਔਰ ਦੋ ਗੁਰੂ ਸਾਹਿਬਾਨ ਦੇ ਮੈਨੂੰ ਲਿਖ ਕੇ ਭੇਜਿਆ ਸੀ ਵੀ ਜੋਤੀ ਜੋਤ ਸਮਾਨ ਦੇ ਦਿਨ ਦਿਵਸ ਆਏ ਸਨ, ਗੁਰੂ ਅੰਗਦ ਦੇਵ ਜੀ ਅਤੇ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਦੇ ਬਾਰੇ ਵੀ ਜ਼ਿਕਰ ਕਰਾਂਗੇ। ਔਰ ਅੱਜ ਕੋਸ਼ਿਸ਼ ਆ ਵੀ ਅੱਜ ਜਪਜੀ ਸਾਹਿਬ ਦੀ ਸਮਰੀ ਕਰਦੇ ਹਾਂ ਤਾਂ ਕਿ ਤੁਸੀਂ ਫਿਰ ਸਾਰੇ ਜਪਜੀ ਸਾਹਿਬ ਵਾਸਤੇ ਤਿਆਰ ਹੋ ਜਾਓ, ਤਾਂ ਕਿ ਜਿਹੜੇ ਫਿਰ ਕੁਸ਼ਚਨ ਆਨਸਰ ਉਹਦੇ ਬਾਅਦ ਹੋਣ ਵੀ ਤੁਸੀਂ ਕਿੰਨਾ ਕੁਛ ਸਮਝੇ ਹੋ ਅਤੇ ਕਿੰਨਾ ਕੁਛ ਨਹੀਂ ਸਮਝੇ। ਵਾਹਿਗੁਰੂ ਤੱਕ ਪਹੁੰਚਣ ਲਈ ਕੀ ਤੁਸੀਂ ਵਤੀਰਾ ਕਰ ਰਹੇ ਹੋ। ਬਾਕੀ ਅੱਜ ਦਾ ਜਿਹੜਾ ਕੌਨਸੈਪਟ ਹੈਗੀ ਹੈ ਸੱਚ ਹੈ, ਸੱਤ ਸੱਤ ਹੀ ਹੈ ਨਾ ਜੀ। ਹਾਂਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਅੱਖਰ ਆਉਂਦਾ ਉਹਦਾ ਮਤਲਬ ਕੀ ਹੈ, ਸੋ ਤੁਸੀਂ ਸਾਰੇ ਐਵਰੀ ਵੀਕ ਬਹੁਤ ਐਕਟਿਵਲੀ ਪਾਰਟੀਸਪੇਟ ਕਰਦੇ ਹੋ, ਸੋ ਦੈਟ ਬਹੁਤ ਅੱਛੀ ਅੱਛੀ ਗੱਲ ਹੈ। ਕਿਉਂਕਿ ਮੇਨ ਇਸ ਵੇਲੇ ਅਸੀਂ ਇਹਨੂੰ ਗੁਰਮਤ ਕਲਾਸ ਕਹਿੰਦੇ ਹਾਂ, ਅਤੇ ਮੋਨੋਲੋਗ ਤਾਂ ਹੋਣਾ ਵੀ ਨਹੀਂ ਚਾਹੀਦਾ ਵੀ ਕੋਈ ਬੰਦਾ ਬੋਲਦਾ ਜਾਏ। ਕੋਈ ਨਾ ਕੋਈ ਐਸਾ ਟੋਪਿਕ ਹੋਣਾ ਚਾਹੀਦਾ ਜਿਹਦੇ ਤੁਸੀਂ ਸਾਰੇ ਆਪਣੀ ਯੋਗਤਾ ਦੇ ਮੁਤਾਬਕ ਉਹਦੇ ਵਿੱਚ ਯੋਗਦਾਨ ਦਿਓ। ਜਿਸ ਵੇਲੇ ਅਸੀਂ ਕਹਿੰਦੇ ਹਾਂ ਵੀ ਅਸੀਂ ਹੁਕਮਨਾਮਾ, ਅੱਜ ਮੇਰੀ ਡਿਊਟੀ ਲੱਗਦੀ ਹੈ ਹਮੇਸ਼ਾ ਵੀ ਸੈਚਰਡੇ ਦਾ ਹੁਕਮਨਾਮਾ ਤੁਸੀਂ ਸੰਗਤ ਦੇ ਨਾਲ ਸਾਂਝਾ ਕਰੋ, ਕਿਸੇ ਨਾ ਕਿਸੇ ਰਾਗ ਵਿੱਚੋਂ ਆਏਗਾ ਨੈਚੁਰਲੀ। ਸੈਂਟਰ 'ਤੇ ਜਿਹੜੇ ਰਾਗ ਨੇ ਚਾਰ ਪੰਜ ਉਹਨਾਂ ਵਿੱਚੋਂ ਹੀ ਆਉਂਦਾ। ਤੁਸੀਂ ਜਦੋਂ ਵੀ ਗੁਰੂ ਗ੍ਰੰਥ ਸਾਹਿਬ ਖੋਲ੍ਹਦੇ ਹੋ ਜਾਂ ਕੋਈ ਵੀ ਚੈਪਟਰ ਖੋਲ੍ਹਦੇ ਹੋ, ਕੀ ਉਹਦੇ ਉੱਤੇ ਹਮੇਸ਼ਾ ਪੂਰਾ ਮੂਲ ਮੰਤਰ ਹੁੰਦਾ ਉਸ ਚੈਪਟਰ ਤੇ? ਨਹੀਂ ਜੀ, ਨਹੀਂ ਜੀ, ਨਹੀਂ ਜੀ, ਤਾਂ ਠੀਕ ਹੈ ਜਵਾਬ। ਪਰ ਕਿੰਨੇ ਚੈਪਟਰ ਨੇ? ਰਾਗਾ ਚੈਪਟਰ ਕਿੰਨੇ ਨੇ? 31। ਤੁਸੀਂ ਦੱਸ ਸਕਦੇ ਹੋ ਕਿੰਨੇ ਰਾਗ ਚੈਪਟਰ ਦੇ ਉੱਤੇ ਪੂਰਾ ਮੂਲ ਮੰਤਰ ਨਹੀਂ ਹੈ ਤੇ ਕਿੰਨਿਆਂ ਦੇ ਬਹੁਤ ਪੂਰਾ ਮੂਲ ਮੰਤਰ ਹੈ ਨੈਚੁਰਲੀ? ਰਾਗ ਬਿਲਾਵਲ ਤੇ ਪੂਰਾ ਮੂਲ ਮੰਤਰ ਹੈਗਾ, ਇਹ ਤੇ ਇੱਕ ਹੋ ਗਿਆ ਨਾ। ਹਾਂਜੀ, ਚਲੋ ਇਹਦਾ ਸ਼ੋਰਟ ਜਵਾਬ ਇਹ ਹੈ ਜਿਹੜਾ ਤੁਹਾਨੂੰ ਸਾਰਿਆਂ ਨੂੰ ਫਿਰ ਯਾਦ ਰਹਿਣਾ ਚਾਹੀਦਾ ਕਿ 26 ਰਾਗ ਚੈਪਟਰ ਹੈ ਨੇ ਐਸੇ ਜਿਹਨਾਂ ਦੇ ਫੁੱਲ ਮੂਲ ਮੰਤਰ ਹੈ, ਸੋ 5 ਨੇ ਐਸੇ ਜਿਹਦੇ 'ਤੇ ਫਿਰ ਇੱਕ ਓਂਕਾਰ ਸਤਿਗੁਰ ਪ੍ਰਸਾਦ ਹੈ। ਪਹਿਲਾਂ ਹੀ ਤੁਸੀਂ ਦੇਖੋ ਕਿ ਜਿਹੜਾ ਸ੍ਰੀ ਰਾਗ ਹੈ ਨਾ ਉਹਦੇ 'ਤੇ ਵੀ ਇੱਕ ਓਂਕਾਰ ਸਤਿਗੁਰ ਪ੍ਰਸਾਦ ਹੀ ਹੈ, ਫੁੱਲ ਮੂਲ ਮੰਤਰ ਨਹੀਂ ਹੈ। ਇਹ ਮੈਂ ਇਸ ਕਰਕੇ 2-4 ਚੀਜ਼ਾਂ ਤੁਹਾਨੂੰ ਦੱਸਾਂਗਾ ਕਿ ਫਿਰ ਅਸੀਂ ਨਾ ਗੁਰੂ ਗ੍ਰੰਥ ਸਾਹਿਬ ਦੇ ਸਟਰਕਚਰ 'ਤੇ ਕਿਸੇ ਦਿਨ ਆਪਣੇ ਸਾਰੇ ਖਿਆਲਾਤ ਸਾਂਝੇ ਕਰਾਂਗੇ ਕਿ ਇਹਦਾ ਸਟਰਕਚਰ ਬਣਾਉਣਾ ਕਿੱਡਾ ਕੁ ਔਖਾ ਸੀ ਅਤੇ ਗੁਰੂ ਅਰਜਨ ਦੇਵ ਜੀ ਨੇ 4 ਸਾਲ ਕਿੰਨੀ ਕੁ ਮਿਹਨਤ ਕੀਤੀ ਹੋਣੀ ਆ ਇਹਨੂੰ ਇਹਨੂੰ ਬਣਾਉਣ ਵਾਸਤੇ। ਤੁਸੀਂ ਸਾਰੇ ਕਹਿੰਦੇ ਹੋ ਵੀ ਇਹਦੇ ਵਿੱਚ 21 ਵਾਰਾਂ ਨੇ, ਇਹ ਤਾਂ ਠੀਕ ਹੈ ਨਾ।
22 ਵਾਰਾਂ ਜੀ। ਨਾ ਫਿਰ ਜੀ 21 ਪਲੱਸ 1 हाँ जी हाँ 21 ਗੁਰੂ ਸਾਹਿਬ ਦੀਆਂ 21 ਵਾਰਾਂ ਨੇ ਰਾਗ ਤੁਸੀਂ ਉਹਨੇ ਕਿਹਨੇ ਕਹਿਣੇ ਰਾਗ ਚੈਪਟਰ ਇਕੱਤੀ 31 ਲੇਕਿਨ ਕੁਝ ਰਾਗ ਐਸੇ ਨੇ ਜਿਨ੍ਹਾਂ ਵਿੱਚ ਦੋ ਦੋ ਵਾਰਾਂ ਨੇ ਤੁਹਾਨੂੰ ਸਾਰਿਆਂ ਨੂੰ ਵੀ ਪਤਾ ਗੌੜੀ ਹੈ ਗੁਜਰੀ ਹੈ ਰਾਮਕਲੀ ਹੈ ਮਾਰੂ ਹੈ ਉਹਨਾਂ ਵਿੱਚ ਦੋ ਦੋ ਨੇ ਸਿਰਫ ਛੋਟਾ ਜਿਹਾ ਮੈਨੂੰ ਮੈਂ ਤੁਹਾਨੂੰ ਸਵਾਲ ਕਹਿ ਰਿਹਾ ਵਾਰਾਂ ਤੁਹਾਡੇ ਕੋਲ ਨੇ 21 ਬਲਦੇਵ ਜੀ ਚੈਪਟਰ ਨੇ ਤੁਹਾਡੇ ਕੋਲ 31 ਇਕੱਤੀ ਪਰ ਅਗਰ ਤੁਸੀਂ ਇੱਕ ਇੱਕ ਵਾਰ ਵੀ ਲਾਉਂਦੇ ਤਾਂ ਸਿਰਫ 17 ਰਾਗ ਹੀ ਕਵਰ ਹੋਣੇ ਸਨ 14 ਰਾਗ ਫਿਰ ਵੀ ਰਹਿ ਜਾਂਦੇ ਸਨ ਇਹਦਾ ਮਤਲਬ ਹੈ ਕਈ ਵਾਰਾਂ ਕਈ ਕਈ ਗੁਰੂ ਸਾਹਿਬ ਨੇ ਵਾਰਾਂ ਨਹੀਂ ਰਚੀਆਂ ਪਰ ਫਿਰ ਵੀ ਗੁਰੂ ਅਰਜਨ ਨੇ ਇੰਨੀਆਂ ਘੱਟ ਵਾਰਾਂ ਸਨ ਫਿਰ ਵੀ ਉਹਨਾਂ ਵਿੱਚੋਂ ਕੁਝ ਰਾਗਾਂ ਦੇ ਵਿੱਚ ਦੋ ਪਾਤੀਆਂ ਇਹ ਹੁਣ ਗੁਰੂ ਅਰਜਨ ਦੇ ਹੈ ਨਹੀਂ ਜਿਹਨਾਂ ਨੂੰ ਅਸੀਂ ਕੁਸ਼ਚਨ ਪੁੱਛੇ ਤੁਸੀਂ ਸਾਨੂੰ ਸਮਝਾਓ ਇਹ ਤਰਕੀਬ ਦਾ ਮਤਲਬ ਪਰ ਕੁਸ਼ਚਨ ਹੈ ਜਿਹੜਾ ਤੁਹਾਡੇ ਮਨ ਨੂੰ ਟੁੰਬਦਾ ਬਈ ਇੰਜ ਹੈ ਤੇ ਇੰਜ ਕਿਉਂ ਹੈ ਕੋਈ ਨਾ ਕੋਈ ਰੀਜ਼ਨ ਤੇ ਇਹਦਾ ਡੈਫੀਨੇਟ ਹੋਏਗਾ ਕਿ ਕੁਝ ਰਾਗਾਂ ਦੇ ਵਿੱਚ ਕੋਈ ਵਾਰ ਕਿਉਂ ਨਹੀਂ ਆਈ ਦੂਜਾ ਜਿਹੜਾ ਤੁਹਾਡਾ ਮੇਨ ਸਟਰਕਚਰ ਤੁਸੀਂ ਇਸ ਵੇਲੇ ਹੋਰੀਜ਼ੋਂਟਲ ਤੇ ਜਾਂਦੇ ਹੋ ਛੰਤ ਨੇ ਭਾਵੇਂ ਤੁਹਾਡੇ ਕੋਲ 144 ਛੰਤ ਨੇ ਪਰ 17 ਰਾਗਾਂ ਵਿੱਚ ਕੋਈ ਛੰਤ ਵੀ ਨਹੀਂ ਹੈਗਾ ਤੇ ਕਨਵਰਸਲੀ ਬੋਲਾਂਗੇ ਤੇ ਸਿਰਫ 14 ਰਾਗਾਂ ਦੇ ਵਿੱਚ ਛੰਤ ਹੈ ਨੇ ਅੱਜ ਦਾ ਜਿਹੜਾ ਸ਼ਬਦ ਹੈ ਉਹ ਅਸ਼ਟਪਦੀ ਹੈ ਇਹ ਵੀ ਤੁਹਾਨੂੰ ਯਾਦ ਆਵੇ ਉੱਥੇ 300 ਤੇ 11 ਅਸ਼ਟਪਦੀਆਂ ਨੇ ਫਿਰ ਵੀ ਨਵਤੇਜ ਜੀ 11 ਰਾਗ ਐਸੇ ਨੇ ਜਿਨ੍ਹਾਂ ਵਿੱਚ ਕੋਈ ਅਸ਼ਟਪਦੀ ਨਹੀਂ ਹੈ ਇਹਦਾ ਮਤਲਬ ਹੈ ਸਾਰੀਆਂ ਅਸ਼ਟਪਦੀਆਂ 20 ਰਾਗਾਂ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਔਰ ਰਾਗਾਂ ਦੇ ਵਿੱਚ ਇੱਕ ਇੱਕ ਰਾਗ ਵਿੱਚ ਕਿੰਨੀਆਂ ਕਿੰਨੀਆਂ ਅਸ਼ਟਪਦੀਆਂ ਨੇ ਸੋ ਕੁਛ ਐਸੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਮਝਣ ਦੀ ਲੋੜ ਹੈ ਹੁਣ ਅਸੀਂ ਅੱਜ ਰਾਗ ਸੋਰਠ ਤੇ ਹਾਂ ਰਾਗ ਸੋਰਠ ਦੇ ਉੱਤੇ ਫੁੱਲ ਮੂਲ ਮੰਤਰ ਹੈ ਰਾਗ ਸੋਰਠ ਦੇ ਅੰਦਰ ਕੋਈ ਛੰਦ ਨਹੀਂ ਹੈ ਅਸ਼ਪਦੀ ਹੈ ਵਾਰ ਵੀ ਹੈ ਬਹੁਤ ਸਾਰੇ ਜਿਹੜੇ ਰਾਗ ਨੇ ਉਹ ਅਸੀਂ ਸਾਨੂੰ ਇਹ ਪਤਾ ਵੀ ਉਹ ਰਾਗ ਰਾਗ ਮਾਲਾ ਵਿੱਚ ਵੀ ਹੈ ਨੇ ਭਾਵੇਂ ਉਹ ਐਜੇ ਰਾਗਣੀ ਆਉਂਦੇ ਨੇ ਤੇ ਭਾਵੇਂ ਉਹ ਰਾਗ ਸਨ ਆਉਂਦੇ ਨੇ ਪਰ ਕਈ ਰਾਗ ਐਸੇ ਨੇ ਜਿਹੜੇ ਫਿਰ ਰਾਗਮਾਲਾ ਵਿੱਚ ਨਹੀਂ ਹੈਗੇ ਤੁਹਾਨੂੰ ਸਾਰਿਆਂ ਨੂੰ ਯਾਦ ਹੈ ਆਪਣਾ ਉਹ ਸੀਕੁਐਂਸ ਕੀ ਹੈ ਵਰਟੀਕਲ ਹੋਰੀਜ਼ੋਂਟਲ ਸੀਕੁਐਂਸ ਕੀ ਹੈ ਬੋਲੋ ਨਵਦੇਵ ਜੀ ਪਹਿਲਾਂ ਆਪਣੇ ਆਉਂਦੇ ਹੈਗੇ ਸ਼ਬਦ, ਸ਼ਬਦ ਆਉਂਦੇ ਨੇ ਸ਼ਬਦਾਂ ਤੋਂ ਬਾਅਦ ਫਿਰ ਸਪੈਸ਼ਲਿਸਟ ਕੰਪੋਜੀਸ਼ਨਸ, ਉਹ ਤੋਂ ਬਾਅਦ ਛੰਤ, ਫਿਰ ਹੋਰ ਲੌਂਗ ਕੰਪੋਜੀਸ਼ਨਸ ਆਉਂਦੀਆਂ, ਉਹ ਤੋਂ ਬਾਅਦ ਵਾਰਾਂ, ਵਾਰਾਂ ਤੋਂ ਬਾਅਦ ਫਿਰ ਆਉਂਦੇ ਨੇ ਭਗਤਾਂ ਦੀ ਬਾਣੀ। ਸੋ ਜੇ ਤੁਸੀਂ ਇਹ ਰਾਗ ਸੋਰਠ ਦਾ ਹੋਰੀਜ਼ੋਂਟਲ ਸੀਕੁਐਂਸ ਦੇਖੋਗੇ ਤਾਂ ਇਹਦੇ ਵਿੱਚ ਪਹਿਲਾ ਸ਼ਬਦ ਹੈ ਨੇ ਅਸ਼ਟਪਦੀ ਵੀ ਹੈ ਲੌਂਗ ਤੇ ਸ਼ਾਰਟ ਕੰਪੋਜੀਸ਼ਨ ਕੋਈ ਨਹੀਂ ਹੈ ਛੰਤ ਵੀ ਕੋਈ ਨਹੀਂ ਹੈ ਛੰਤਾਂ ਤੋਂ ਬਾਅਦ ਜਿਹੜੇ ਆਉਂਦੇ ਨੇ ਉਹ ਵੀ ਕੋਈ ਨਹੀਂ ਹੈ ਵਾਰ ਹੈ ਤੇ ਭਗਤ ਬਾਣੀ ਵੀ ਹੈ ਭਗਤਾਂ ਦੀ ਬਾਣੀ ਵਿੱਚ ਤਕਰੀਬਨ 23 ਕੁ ਸ਼ਬਦ ਹੈ ਨੇ ਭਗਤਾਂ ਦੇ ਸੋ ਸਾਨੂੰ ਥੋੜ੍ਹਾ ਜਿਹਾ ਰਾਗ ਦੇ ਬਾਰੇ ਅਗਰ ਪਤਾ ਲੱਗ ਜਾਏ ਤਾਂ ਅੱਛਾ ਲੱਗਦਾ ਕਿ ਰਾਗ ਦੇ ਵਿੱਚ ਕੀ ਹੈ ਤੇ ਰਾਗ ਦੇ ਵਿੱਚ ਕੀ ਨਹੀਂ ਹੈ ਗੁਰੂ ਨਾਨਕ ਸਾਹਿਬ ਦੀ ਅੱਜ ਚੂੰਕਿ ਅਸ਼ਟਪਦੀ ਹੈ ਸੋ ਅਗਰ ਅਸੀਂ ਅੱਜ ਗੁਰੂ ਨਾਨਕ ਸਾਹਿਬ ਦੀ ਯਾਤਰਾ ਦੇ ਬਾਰੇ ਕੁਝ ਗੱਲ ਕਰ ਲਈਏ ਜੇ ਤੁਹਾਨੂੰ ਕਿਉਂਕਿ ਇਹਦੇ ਬਾਰੇ ਤੁਹਾਨੂੰ ਬਹੁਤ ਸਾਰਿਆਂ ਨੂੰ ਬਹੁਤ ਕੁਝ ਪਤਾ ਜਾਂ ਅਸੀਂ ਇਸ ਤਰ੍ਹਾਂ ਕਰਦੇ ਹਾਂ ਬਈ ਗੁਰੂ ਨਾਨਕ ਸਾਹਿਬ ਨੂੰ ਕਿਹੜੇ ਕਿਹੜੇ ਵੱਡੇ ਬੰਦੇ ਜਾਂ ਬਾਦਸ਼ਾਹ ਜਾਂ ਹੈੱਡ ਮਿਲੇ ਨੇ ਤੇ ਕਿੱਥੇ ਮਿਲੇ ਨੇ ਸੈਯਦਪੁਰ ਗੁਰੂ ਨਾਨਕ ਸਾਹਿਬ ਨੂੰ ਕੌਣ ਮਿਲਿਆ ਵਜ਼ੀਰ ਜੀ ਬਾਬਰ ਬਾਬਰ ਸੈਯਦਪੁਰ ਦਾ ਨਾਂ ਲਾਇਲਪੁਰ ਹੈ ਹੁਣ ਬਾਬਰ ਦਾ ਅਟੈਕ ਹੋਇਆ ਗੁਰੂ ਨਾਨਕ ਸਾਹਿਬ ਨੂੰ ਵੀ ਕੈਦ ਕਰ ਲਿੱਤਾ ਗਿਆ ਮਰਦਾਨੇ ਨੂੰ ਵੀ ਕੈਦ ਕਰ ਲਿੱਤਾ ਗਿਆ ਜਿਹੜੇ ਪਾਕਿਸਤਾਨ ਹੋ ਕੇ ਆਏ ਨੇ ਉਹਨਾਂ ਨੇ ਉਹ ਜੇਲ੍ਹ ਦੇਖੀ ਹੈ ਜਿੱਥੇ ਗੁਰੂ ਨਾਨਕ ਸਾਹਿਬ ਨੂੰ ਉਹਨਾਂ ਨੇ ਰੱਖਿਆ ਉਹ ਚੱਕੀ ਵੀ ਦੇਖੀ ਹੈ ਜਿਹੜੀ ਗੁਰੂ ਨਾਨਕ ਸਾਹਿਬ ਨੂੰ ਉਹਨਾਂ ਨੇ ਦਿੱਤੀ ਆ
ਮਰਦਾਨੇ ਨੂੰ ਘੋੜਾ ਦਿੱਤਾ ਕੋਈ ਖਿੱਚਣ ਵਾਲਾ। ਹੁਣ ਕੌਤਕ ਇਹ ਸੀ ਕਿ ਜਿਹੜੀ ਚੱਕੀ ਸੀ ਉਹ ਕਹਿੰਦੇ ਨੇ ਆਪਣੇ ਆਪ ਚੱਲੀ, ਤੇ ਘੋੜੇ ਦੀ ਲਗਾਮ ਵੀ ਮਰਦਾਨੇ ਨੂੰ ਖਿੱਚਣੀ ਨਾ ਪਈ ਤੇ ਘੋੜਾ ਆਪੇ ਚੱਲਿਆ। ਜਿਹੜੀ ਪੰਡ ਬਲਦੇਵ ਜੀ ਗੁਰੂ ਨਾਨਕ ਸਾਹਿਬ ਦੇ ਉਹਨਾਂ ਦੇ ਉੱਪਰ ਰੱਖਣੀ ਚਾਹੀ, ਉਹ 6 ਕੁ ਇੰਚ ਉੱਪਰ ਸੀ, ਉਹ ਸੀਸ ਤੇ ਨਹੀਂ ਸੀ। ਗੁਰੂ ਨਾਨਕ ਸਾਹਿਬ ਸ਼ਬਦ ਪੜ੍ਹ ਰਹੇ ਸਨ, ਝੇਲ ਰਹੇ ਸਨ, ਦੇਖ ਕੇ ਹੈਰਾਨ ਹੋ ਗਿਆ। ਉਹ ਬਾਬਰ ਕੋਲ ਗਿਆ। ਇਹ ਜਿਹੜੇ ਮੁਗਲ ਬਾਦਸ਼ਾਹ ਜਿੰਨੇ ਵੀ ਹੋਏ ਨੇ ਨਾ, ਵੈਸੇ ਉਹ ਬੜੇ ਧਾਰਮਿਕ ਸਨ, ਜ਼ਾਲਮ ਵੀ ਸਨ, ਤੇ ਮੈਨੂੰ ਨਹੀਂ ਪਤਾ ਧਰਮ ਤੇ ਜ਼ਾਲਮ ਜ਼ੁਲਮ ਦਾ ਕਿੰਨਾ ਕੁ ਸਾਂਝ ਹੈ, ਪਰ ਉਹ ਸਾਰੇ ਨਮਾਜ਼ੀ ਸਨ। ਬਾਬਰ ਨੇ ਜਦੋਂ ਸੁਣਿਆ ਇਹ ਸਭ ਕੁਛ, ਕੋਈ ਪੀਰ ਹੈ, ਪੀਰ ਕਹਿੰਦੇ ਨੇ, ਉਹ ਕਹਿੰਦੇ ਨੇ ਆਇਆ, ਉਹਨੇ ਇੱਕ ਔਤਕ ਦੇਖਿਆ, ਉਹਨੇ ਗੁਰੂ ਨਾਨਕ ਸਾਹਿਬ ਦੇ ਪੈਰ ਚੁੰਮੇ ਔਰ ਉਹਨੇ ਉਸੇ ਵੇਲੇ ਜੇਲਰ ਨੂੰ ਕਿਹਾ ਕਿ ਇਹਨਾਂ ਨੂੰ ਰਿਹਾਅ ਕਰ ਦਿੱਤਾ ਜਾਏ। ਤੇ ਉਸ ਵੇਲੇ ਗੁਰੂ ਨਾਨਕ ਸਾਹਿਬ ਨੇ ਆਪਣੇ ਨਾਲ, ਜਿਸ ਤਰ੍ਹਾਂ ਬੰਦੀ ਛੋੜ ਤੁਸੀਂ ਸੁਣਿਆ ਗੁਰੂ ਹਰਗੋਬਿੰਦ ਸਾਹਿਬ ਦਾ, ਇੱਥੇ ਵੀ ਬੰਦੀ ਛੋੜ ਦਾ ਕੌਤਕ ਹੋਇਆ ਤੇ ਉਹਨਾਂ ਨੇ ਬਾਕੀ ਸਾਰੇ ਨੂੰ ਛੁੜਾ ਲਿਆ। ਇੱਥੇ ਹੁਣ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜਾ ਬਾਬਰ ਨੇ ਆਪਣਾ ਬਾਬਰਨਾਮਾ ਲਿਖਿਆ, ਉਹਦੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਮਿਲਣ ਦਾ ਜ਼ਿਕਰ ਨਹੀਂ ਹੈ। ਪਰ ਬਹੁਤ ਸਾਰੇ ਹਿਸਟੋਰੀਅਨ ਕਹਿੰਦੇ ਨੇ ਕਿ ਜ਼ਿਕਰ ਹੈ ਸੀ, ਬਾਅਦ ਦੇ ਵਿੱਚ ਐਡਿਟ ਕਰਕੇ ਉਹਨਾਂ ਨੇ ਇਹਨੂੰ ਕੱਟ ਦਿੱਤਾ, ਤਾਂ ਕਿ ਸਾਡਾ ਜਿਹੜਾ ਬਾਦਸ਼ਾਹ ਹੈ ਉਹਦਾ ਸਿਰ ਨਾ ਨਿਵੇਂ, ਵੀ ਆ ਕੇ ਜਿਸ ਤਰ੍ਹਾਂ ਉਹਨੇ ਗੁਰੂ ਨਾਨਕ ਸਾਹਿਬ ਦੇ ਪੈਰ ਚੁੰਮੇ ਐਂਡ ਆਲ ਦੈਟ। ਖੈਰ ਅਸੀਂ ਉਸ ਕੰਟਰੋਵਰਸੀ 'ਚ ਨਹੀਂ ਪੈਣਾ, ਗੁਰੂ ਨਾਨਕ ਸਾਹਿਬ ਰਿਹਾਅ ਹੋਏ, ਇਹ ਫੈਕਟ ਆਫ ਲਾਈਫ ਇਫੈਕਟ ਹੈ, ਔਰ ਉਹਨੇ ਬਹੁਤ ਇੱਜ਼ਤ ਔਰ ਇਹਤਰਾਮ ਕੀਤਾ, ਬਾਕੀ ਸਾਰੇ ਛੱਡ ਦਿੱਤੇ, ਇਹ ਵੀ ਹਿਸਟੋਰੀਕਲ ਫੈਕਟ ਹੈ। ਗੁਰਦੁਆਰੇ ਵੀ ਬਣੇ ਹੋਏ ਨੇ, ਉਹ ਜਗ੍ਹਾ ਵੀ ਹੈਗੀ ਹੈ, ਉਹ ਚੱਕੀ ਵੀ ਹੈਗੀ ਹੈ, ਸੋ ਤੁਹਾਡੇ ਕੋਲ ਕਾਫੀ ਪਰੂਫ ਹੈ ਨੇ। ਇੱਕ ਹੋਰ ਰਾਜੇ ਨੂੰ ਮਿਲੇ ਗੁਰੂ ਨਾਨਕ ਸਾਹਿਬ, ਉਹ ਕਿਹੜਾ ਰਾਜਾ ਸੀ? ਹਿੰਦੂ ਰਾਜਾ। ਹਾਂਜੀ ਵਧੇਰ ਜੀ, ਸ਼੍ਰੀਲੰਕਾ ਦਾ ਜੀ ਸ਼੍ਰੀ ਲੰਕਾ ਦਾ ਸ਼ਿਵਨਾਭ। ਉਹ ਕਹਿੰਦੇ ਨੇ ਜਦੋਂ ਸ਼੍ਰੀ ਲੰਕਾ ਗਏ ਤੇ ਇੱਕ ਗਾਰਡਨ ਸੀ ਜਿੱਥੇ ਉਹ ਠਹਿਰੇ, ਪਰ ਉਹ ਸੁੱਕ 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 ਗਿਆ ਹੋਇਆ ਸੀ। ਉੱਥੇ ਗੁਰੂ ਨਾਨਕ ਸਾਹਿਬ ਜਦੋਂ ਗਏ, ਉਹਨਾਂ ਡੇਰਾ ਲਾਇਆ, ਉਹਨਾਂ ਨੇ ਕੀਰਤਨ ਸ਼ੁਰੂ ਕੀਤਾ, ਤੇ ਕਹਿੰਦੇ ਨੇ ਦੇਖਦਿਆਂ ਦੇਖਦਿਆਂ ਹੀ ਉਹ ਬਾਗ ਜਿਹੜਾ ਸੀ ਹਰਾ ਭਰਾ ਹੋ ਗਿਆ। ਸੋ ਉਸੇ ਵੇਲੇ ਜਾ ਕੇ ਜਿਹੜੇ ਉੱਥੋਂ ਦੇ ਸ਼ਰਧਾਲੂ ਸਨ ਜਾਂ ਉੱਥੋਂ ਦੇ ਲੁੱਕ ਆਫਟਰ ਕਰਨ ਵਾਲੇ ਬੰਦੇ ਸਨ, ਉਹਨਾਂ ਨੇ ਜਾ ਕੇ ਰਾਜਾ ਸ਼ਿਵਰਾਮ ਨੂੰ ਕਿਹਾ, ਦੱਸਿਆ। ਉਹ ਵੀ ਹੈਰਾਨ ਰਹਿ ਗਿਆ ਵੀ ਉਹਨੇ ਇੰਨੇ ਮਾਲੀ ਬਾਹਰੋਂ ਮੰਗਾਏ ਸਨ, ਪਰ ਇਹ ਇੱਥੋਂ ਦੇ ਬੂਟੇ ਕਦੀ ਹਰੇ ਨਹੀਂ ਸੀ ਹੋਏ। ਉਹ ਵੀ ਆਇਆ, ਉਹਨੇ ਵੀ ਦੇਖਿਆ, ਉਹ ਵੀ ਕਹਿੰਦੇ ਨੇ ਗੁਰੂ ਨਾਨਕ ਦੇ ਚਰਨੀ ਡਿੱਗਾ। ਇੱਥੇ ਫਿਰ ਇੱਕ ਭੁਲੇਖਾ ਹੈ, ਭੁਲੇਖਾ ਇਹ ਹੈ ਕਿ ਗੁਰੂ ਨਾਨਕ ਸਾਹਿਬ ਨੇ ਬਾਣੀ ਉਚਾਰੀ, ਉਸ ਬਾਣੀ ਦਾ ਨਾਮ ਵੀ ਹੈ ਸਿੰਗਲ ਦੀਪ। ਗੁਰੂ ਅਰਜਨ ਦੇਵ ਜੀ ਨੇ ਇੱਕ ਬੰਦਾ ਭੇਜਿਆ, ਜਿਸ ਵੇਲੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੀਟ ਰਚ ਰਹੇ ਸਨ, ਉਸ ਪੋਥੀ ਨੂੰ ਲੈਣ, ਉਹ ਪੋਥੀ ਲੈ ਕੇ ਵੀ ਆਇਆ, ਪਰ ਗੁਰੂ ਅਰਜਨ ਦੇਵ ਜੀ ਨੇ ਉਸ ਪੋਥੀ ਨੂੰ ਰਿਜੈਕਟ ਕਰਤਾ ਕਿ ਇਹ ਬਾਬੇ ਦੀ ਬਾਣੀ ਨਹੀਂ ਲੱਗਦੀ। ਇਹਦਾ ਮਤਲਬ ਹੈ ਕਿ ਜਿਹੜੀ ਪੋਥੀ ਤੇ ਗੁਰੂ ਨਾਨਕ ਸਾਹਿਬ ਦੀ ਪੋਥੀ ਉੱਥੇ ਬਣੀ, ਉਹ ਕਿਸੇ ਨੇ ਸਵਾਪ ਕਰ ਲਈ, ਤੇ ਉਹਦੀ ਜਗ੍ਹਾ ਝੂਠੀ ਪੋਥੀ ਉਸ ਬੰਦੇ ਦੇ ਹੱਥ ਗੁਰੂ ਅਰਜਨ ਨੂੰ ਭੇਜੀ। ਦੋ ਚੀਜ਼ਾਂ ਹੋਣਗੀਆਂ ਉਹਦੇ ਮਨ 'ਚ, ਇੱਕ ਤਾਂ ਵੀ ਟੈਸਟ ਕਰਾਂ ਕਿ ਗੁਰੂ ਅਰਜਨ ਬਾਣੀ ਨੂੰ ਸਮਝਦੇ ਨੇ ਕਿ ਨਹੀਂ, ਦੂਜਾ ਉਹ ਆਪਣੇ ਕੋਲ ਰੱਖਣਾ ਚਾਹੁੰਦਾ ਹੋਏਗਾ ਕਿ ਵਕਤ ਆਏਗਾ ਮੈਂ ਇਸ ਪੋਥੀ ਦੀ ਬਣਾ ਤੇ ਆਪ ਗੁਰਦੁਆਰਾ ਬਣਾ ਲਵਾਂਗਾ, ਆ ਕੁਛ ਕਰ ਲਵਾਂਗਾ। ਉਹਦਾ ਅੱਜ ਤੱਕ ਕੋਈ ਪਤਾ ਨਹੀਂ ਹੈ ਕਿ ਉਹ ਜਿਹੜੀ ਐਕਚੁਅਲ ਪੋਥੀ ਸੀ ਉਹ ਕਿੱਥੇ ਹੈ। ਜਿਸ ਵੇਲੇ ਗੁਰੂ ਨਾਨਕ ਸਾਹਿਬ ਮੱਕਾ ਸ਼ਰੀਫ ਗਏ, ਹੁਣ ਮੱਕਾ ਸ਼ਰੀਫ ਦੀ ਤੇ ਬਗਦਾਦ ਦੀ ਸਾਡੇ ਕੋਲ ਗਵਾਹੀ, ਸਿਰਫ ਮੇਨ ਗਵਾਹੀ, ਨਾਟ ਸਿਰਫ, ਬਾਕੀ ਤੇ ਜਨਮ ਸਾਖੀਆਂ 'ਚ ਹੈ, ਪਰ ਸਭ ਤੋਂ ਵੱਡੀ ਗਵਾਹੀ ਮਹਿੰਦਰ ਜੀ ਉਹ ਹੈ ਵਾਰਾ ਭਾਈ ਗੁਰਦਾਸ। ਉਹਦੇ ਵਿੱਚ ਦਸਤਗੀਰ ਦਾ ਵੀ ਨਾਮ ਹੈ, ਕਾਹੋਲ ਦਾ ਵੀ ਨਾਮ ਹੈ, ਪਰ ਚੂੰਕਿ ਇਹ ਮੱਕਾ ਸ਼ਰੀਫ ਦੀ ਗੱਲ ਹੈ, ਜਿਸ ਤਰ੍ਹਾਂ ਮੈਂ ਬਾਬਰ ਦੀ ਤੁਹਾਨੂੰ ਦੱਸੀ ਕਹਾਣੀ ਕਿ ਬਾਬਰ ਦੇ ਬਾਬਰਨਾਮੇ ਵਿੱਚੋਂ ਗੁਰੂ ਨਾਨਕ ਸਾਹਿਬ ਦਾ ਜਿਹੜਾ ਸੀ ਉਹ ਮਿਲਾਂ ਉਹ ਕਿਸੇ ਨੇ ਡਿਲੀਟ ਕਰਤਾ, ਮੱਕਾ ਸ਼ਰੀਫ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਦਾ ਜਾਣਾ ਮੁਸਲਿਮ ਕਿਤਾਬਾਂ ਦੇ ਵਿੱਚ ਨਹੀਂ ਰੱਖਿਆ ਗਿਆ, ਕਿਉਂਕਿ ਇਹ ਉਹਨਾਂ ਦੀ ਹਿਸਟਰੀ ਤਾਂ ਤੁਹਾਨੂੰ ਪਤਾ ਕਿਸੇ ਵੇਲੇ ਵੀ ਲਿਖੀ ਜਾ ਸਕਦੀ ਹੈ, ਅਤੇ ਹਿਸਟਰੀ ਕੋਈ ਵੀ ਚੇਂਜ ਕਰ ਸਕਦਾ।
ਸਾਨੂੰ 100% ਯਕੀਨ ਹੈ ਕਿ ਗੁਰੂ ਨਾਨਕ ਸਾਹਿਬ ਗਏ, ਸਾਡੇ ਕੋਲ ਐਵੀਡੈਂਸ ਹੈ। ਮੁਸਲਮਾਨ ਕਹਿੰਦੇ ਨੇ ਕਿ ਨਾਨ ਮੁਸਲਮ ਉੱਥੇ ਆ ਹੀ ਨਹੀਂ ਸੀ ਸਕਦਾ, ਤਾਂ ਗੁਰੂ ਨਾਨਕ ਸਾਹਿਬ ਕਿਵੇਂ ਆ ਗਏ। ਬਗਦਾਦ ਦੀ ਵੀ ਗੱਲ ਜਿਹੜੀ ਹੈ ਗੁਰਦੀਪ ਜੀ, ਮੰਨਦਾ ਕੋਈ ਨਹੀਂ ਸੀ, ਕਿਉਂਕਿ ਉਸ ਵੇਲੇ ਜਦੋਂ ਗੁਰੂ ਨਾਨਕ ਸਾਹਿਬ ਗਏ ਨੇ ਵੈਸਟ ਵਿੱਚ, ਉਦੋਂ ਬਗਦਾਦ ਉਹਦੇ ਜ਼ਿਆਦਾ ਸਟਰੋਂਗ ਮੁਸਲਿਮ ਸੀਟ ਸੀ ਰਾਦਰ ਦੈਨ ਮੱਕਾ। ਉੱਥੋਂ ਦਾ ਜਿਹੜਾ ਦਸਤਗੀਰ ਸੀ ਇਮਾਮ, ਉਹਨੂੰ ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਹਿੰਦੀ 'ਚ ਪੁੱਛਦੇ ਸਨ, ਹੀ ਵਾਜ਼ ਦੀ ਗ੍ਰੇਟੈਸਟ। ਉਹ ਵੀ ਸ਼ੁਰੂ 'ਚ ਨਹੀਂ ਸੀ ਮੰਨਦੇ ਕਿ ਗੁਰੂ ਨਾਨਕ ਕਿੱਥੇ ਆਇਆ ਅਤੇ ਦਸਤਗੀਰ ਨੂੰ ਮਿਲਿਆ। ਉਹ ਤਾਂ ਫਸਟ ਵਰਲਡ ਵਾਰ ਦੇ ਵਿੱਚ ਤੁਹਾਡੀਆਂ ਸਿਪਾਹੀਆਂ ਨੇ, ਤੁਹਾਡੀਆਂ ਫੌਜੀਆਂ ਨੇ, ਸਿੱਖ ਫੌਜੀਆਂ ਨੇ ਲੱਭੀ ਜਗ੍ਹਾ, ਉੱਥੇ ਸਲੈਬ ਲੱਭੀ ਜਿਹਦੇ ਉੱਤੇ ਲਿਖਿਆ ਸੀ ਕਲੀਅਰ ਨਾਨਕ ਦਾ ਵਰਡ ਸੀ, ਨਾਨਕ ਪੀਰ ਸਮਥਿੰਗ, ਔਰ ਅੱਗੇ ਹਿਜਰੀ, ਹਿਜਰੀ ਮੀਨਸ ਈਅਰ। ਫਿਰ ਉਹਨਾਂ ਨੇ, ਉਦੋਂ ਟਰਕਿਸ਼ ਹੁੰਦੀ ਸੀ ਜ਼ਬਾਨ ਮੇਂ, ਉਹਨਾਂ ਨੇ ਇਸ ਵੇਲੇ ਕੋਈ ਯੂਨੀਵਰਸਿਟੀ ਦੇ ਬੰਦਿਆਂ ਨੂੰ ਲਿਆ ਕੇ ਉਹਨੂੰ ਡਿਸਾਈਫਰ ਕਰਾਇਆ, ਤਾਂ ਉਹ ਕਨਫਰਮ ਹੋ ਗਿਆ ਕਿ ਗੁਰੂ ਨਾਨਕ ਸਾਹਿਬ ਡੈਫੀਨੇਟਲੀ ਬਗਦਾਦ ਵਿੱਚ ਸਨ ਅਤੇ ਇੱਥੇ ਹੀ ਸਨ। ਕਿਉਂਕਿ ਤੁਸੀਂ ਸਿਰਫ ਕਹਾਣੀਆਂ ਨਹੀਂ ਸੁਣਦੇ, ਤੁਸੀਂ ਰਿਸਰਚ ਸਕਾਲਰ ਹੋ। ਬਹੁਤ ਸਾਰੇ ਬੰਦੇ ਕਹਿੰਦੇ ਨੇ ਇਹ ਗੱਲ ਇਸ ਕਰਕੇ ਵੀ ਠੀਕ ਨਹੀਂ ਕਿ ਦਸਤਗੀਰ ਤਾਂ ਗੁਰੂ ਨਾਨਕ ਸਾਹਿਬ ਤੋਂ ਬਹੁਤ ਪਹਿਲਾਂ ਮਰ ਗਿਆ ਸੀ, ਪਰ ਹੁਣ ਜੇ ਤੁਸੀਂ ਭਾਈ ਗੁਰਦਾਸ ਦੀਆਂ ਵਾਰਾਂ ਦੇਖੋਗੇ ਤਾਂ ਵਾਰਾਂ ਵਿੱਚ ਲਿਖਿਆ ਕਿ ਦਸਤਗੀਰ ਨੂੰ ਮਿਲੇ ਨੇ। ਹੁਣ ਤੁਸੀਂ ਉਹ ਸਕਾਲਰਸ ਨੂੰ ਮੰਨੋਗੇ ਕਿ ਆਪਣੇ ਭਾਈ ਗੁਰਦਾਸ ਨੂੰ ਮੰਨੋਗੇ? ਮੈਂ ਤੁਹਾਨੂੰ ਸਾਰੇ ਪੱਖ ਰੱਖਣੇ ਚਾਹੁੰਦਾ, ਵੀ ਕਿਉਂਕਿ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਹਰ ਚੀਜ਼ ਆਏਗੀ ਤੁਹਾਡੇ ਸਾਹਮਣੇ, ਪਰ ਤੁਸੀਂ ਕਿਹਨੂੰ ਮੰਨੋਗੇ ਅਤੇ ਕਿਹਨੂੰ ਨਹੀਂ ਮੰਨੋਗੇ? ਕਾਸ਼ ਕਿ ਅਸੀਂ 500 ਸਾਲ ਪਿੱਛੇ ਜਾ ਸਕੇ, ਗੁਰੂ ਨਾਨਕ ਨੂੰ ਪੁੱਛ ਸਕਦੇ ਵੀ ਤੁਸੀਂ ਕਿੱਥੇ ਰਹਿ ਰਹੇ ਸੋ, ਮੱਕੇ ਕਿੱਥੇ ਰਹਿ ਰਹੇ ਸੋ, ਤਾਂ ਕਿ ਸਾਨੂੰ ਯਕੀਨ ਹੋ ਜਾਏ, ਅਸੀਂ ਅੱਜ ਦੀ ਦੁਨੀਆ ਨੂੰ ਦੱਸ ਸਕੀਏ ਕਿ ਜੋ ਗੁਰੂ ਨਾਨਕ ਦੇ ਵਿਜ਼ਿਟ ਨੇ ਮੱਕਾ ਸ਼ਰੀਫ ਉਹ ਠੀਕ ਸਨ। ਮਦੀਨਾ ਵੀ ਗਏ ਨੇ ਉਹ, ਪਿੱਛੇ ਅੱਛੀ ਇੱਕ ਇੱਕ ਦੋ ਆਰਟੀਕਲ ਛਾਪੇ ਨੇ ਸਿੱਖ ਕੋਰੀਅਰ 'ਚ, ਕੋਈ ਕਿਸੇ ਦੀ ਡਾਇਰੀ ਸੀ ਕਿਸੇ ਮੁਸਲਮਾਨ ਦੀ, ਜਿਹੜਾ ਮਦੀਨਾ ਦੀ ਲਾਇਬ੍ਰੇਰੀ ਵਿੱਚੋਂ ਕੁਛ ਇਨਫੋਰਮੇਸ਼ਨ ਕੱਢ ਕੇ ਲਿਆਇਆ ਸੀ, ਜਿਹਨੇ ਆਪਣੇ ਰਾਈਟਰਸ ਵਿੱਚ ਪ੍ਰੂਫ ਕੀਤਾ ਕਿ ਗੁਰੂ ਨਾਨਕ ਵਾਜ਼ ਡੈਫੀਨੇਟਲੀ ਇਨ ਮੈਕਾ ਐਂਡ ਹੀ ਵਾਜ਼ ਡੈਫੀਨੇਟਲੀ ਇਨ ਇਨ ਮਦੀਨਾ। ਹੁਣ ਗੱਲ ਰਹਿ ਗਈ ਹੈ ਇੱਕ ਸਾਖੀ ਦੀ ਕਿ ਗੁਰੂ ਨਾਨਕ ਸਾਹਿਬ ਨੇ ਮੱਕਾ ਸ਼ਰੀਫ ਨੂੰ ਘੁਮਾ ਦਿੱਤਾ। ਹੁਣ ਚੰਗੇ ਭਲੇ ਸਰਦਾਰਾਂ ਨੂੰ ਵੀ ਜੇ ਸਾਖੀ ਸੁਣਾਓ ਤੇ ਉਹ ਕਹਿੰਦੇ ਨੇ ਕਪੂਰ ਸਾਹਿਬ ਤੁਸੀਂ ਬਸ ਇੱਥੇ ਬੰਦ ਕਰ ਦਿਓ, ਇਹ ਗੱਲਾਂ ਨਾ ਐਵੇਂ ਬੱਚਿਆਂ ਨੂੰ ਦੱਸੀ ਜਾਓ। ਤੁਸੀਂ ਇਹ ਕਹੋ ਕਿ ਗੁਰੂ ਨਾਨਕ ਸਾਹਿਬ ਨੇ ਕਿਹਾ ਮੇਰੇ ਪੈਰ ਉੱਧਰ ਮੁੜਦੇ ਜਿੱਧਰ ਖੁਦਾ ਨਹੀਂ ਹੈ, ਤੇ ਮੈਂ ਉਹਨਾਂ ਨੂੰ ਪੁੱਛਦਾ ਮੱਕਾ ਸ਼ਰੀਫ ਨਹੀਂ ਘੁੰਮ ਸਕਦਾ? ਫਿਰ ਮੈਂ ਉਹਨਾਂ ਨੂੰ ਬਲਦੇਵ ਜੀ ਇੱਕ ਐਗਜ਼ਾਮਪਲ ਦਿੰਦਾ, ਤੁਸੀਂ ਅੱਜ ਜਿਉਂ ਜਿਉਂ ਪੜ੍ਹਦੇ ਹੋ ਤਾਂ ਹੀ ਤੁਹਾਨੂੰ ਐਗਜ਼ਾਮਪਲਾਂ ਮਿਲਦੀਆਂ ਨਾ, ਕਿ ਗੁਰੂ ਰਾਮਦਾਸ ਜੀ ਨੇ ਵੀ, ਤੁਸੀਂ ਰੋਜ਼ ਪੜ੍ਹਦੇ ਹੋ ਆਸਾ ਦੀ ਵਾਰ ਵੀ, ਜਿਹੜੇ ਛੰਦ ਪੜ੍ਹਦੇ ਹੋ ਆਖਰੀ ਛੰਦ ਦੇ ਵਿੱਚ ਕਲੀਅਰ ਉਹਨਾਂ ਨੇ ਲਿਖਿਆ ਕਿਵੇਂ ਨਾਮਦੇਵ ਨੇ ਮੰਦਰ ਫੇਰ ਦਿੱਤਾ ਸੀ। ਤੇ ਮੇਰੀ ਛੋਟਾ ਜਿਹਾ ਸਵਾਲ ਹੁੰਦਾ ਉਹਨਾਂ ਨੂੰ, ਮੈਂ ਕਹਿੰਦਾ ਦੇਖੋ ਮੈਨੂੰ ਪਾਗਲ ਕਹਿ ਲਓ ਕੁਛ ਕਹਿ ਲਓ, ਸ਼ਾਇਦ ਕਿਸੇ ਵਕਤ ਮੈਂ ਵੀ ਨਾ ਮੰਨਦਾ ਹੋਵਾਂ ਜੋ ਤੁਸੀਂ ਨਹੀਂ ਮੰਨਦੇ, ਪਰ ਜੇ ਇਹ ਤੁਹਾਡੇ ਕੋਲ ਇਹ ਐਵੀਡੈਂਸ ਹੋਵੇ ਔਰ ਤੁਹਾਡੇ ਗੁਰੂ ਦੀ ਐਵੀਡੈਂਸ ਹੋਵੇ ਕਿ ਨਾਮਦੇਵ ਭਗਤ ਨੇ ਮੰਦਰ ਫੇਰ ਦਿੱਤਾ ਸੀ, ਫਿਰ ਗੁਰੂ ਨਾਨਕ ਸਾਹਿਬ ਆਪਣੇ ਚਰਨਾਂ ਦੇ ਨਾਲ ਮੱਕਾ ਸ਼ਰੀਫ ਕਿਉਂ ਨਹੀਂ ਫੇਰ ਸਕਦੇ? ਨਹੀਂ ਮੰਨਣਾ ਨਾ ਮੰਨੋ, ਮੈਂ ਕੋਈ ਜ਼ੋਰ ਨਹੀਂ ਦਿੰਦਾ, ਮੈਂ ਤੇ ਮਿੱਤਰ ਕਿਸੇ ਨਾਲ ਗੱਲ, ਮੈਂ ਤੇ ਕਿਸੇ ਨਾਲ ਆਰਗੂਮੈਂਟ ਕਰਦਾ ਹੀ ਨਹੀਂ ਹੁੰਦਾ, ਮੇਰੀ ਜ਼ਿੰਦਗੀ ਦੇ ਵਿੱਚ ਇਹ ਹੈ ਸ਼ੁਰੂ ਤੋਂ ਰਿਹਾ, ਕਿਸੇ ਨੇ ਗੱਲਬਾਤ ਕਰੋ ਨਾ ਮੈਂ ਕਹਿੰਦਾ ਜੀ ਤੁਸੀਂ ਠੀਕ ਹੋ ਚਲੋ ਇਹਨੂੰ ਇੱਥੇ ਬੰਦ ਕਰ ਦਿਓ, ਕਿਉਂਕਿ ਮੈਨੂੰ ਪਤਾ ਅਗਲੇ ਨੇ ਮੰਨਣਾ ਨਹੀਂ, ਮੰਨਣਾ ਨਹੀਂ ਤੇ ਗੱਲ ਖਤਮ ਹੋਣੀ ਨਹੀਂ, ਇਹ ਤੋਂ ਜਗ੍ਹਾ ਤੁਸੀਂ ਯੈਸ ਪਲੀਜ਼ ਕਹਿ ਦਿਓ, ਗੱਲ ਉੱਥੇ ਖਤਮ ਕਰ ਦਿਓ। ਤੁਹਾਨੂੰ ਵੀ ਪਤਾ ਕਿ ਹਰ ਬੰਦਾ ਠੀਕ ਨਹੀਂ ਹੋ ਸਕਦਾ ਤੇ ਹਰ ਬੰਦਾ ਗਲਤ ਵੀ ਨਹੀਂ ਹੋ ਸਕਦਾ, ਹੁਣ ਕੌਣ ਠੀਕ ਹੈ ਜਾਂ ਕੌਣ ਗਲਤ ਹੈ ਤੇ ਕਿਸੇ ਨੂੰ ਵੀ ਨਹੀਂ ਪਤਾ, ਕਿਉਂਕਿ ਅਸੀਂ ਕਿਸੇ ਦੇ ਜੱਜ ਬਣ ਨਹੀਂ ਸਕਦੇ, ਸਾਡੀ ਸਾਰਿਆਂ ਦੀ ਜਿਹੜੀ ਨੌਲੇਜ ਹੈ ਉਹ ਵੀ ਕੰਪਲੀਟ ਤੇ ਹੈ ਨਹੀਂ, ਓਨੀ ਨੌਲੇਜ ਹੈ ਜਿੰਨੀਆਂ ਕੁਛ ਕਿਤਾਬਾਂ ਪੜ੍ਹੀਆਂ, ਕੁਛ ਕਿਤਾਬਾਂ ਹੋਰ ਵੀ ਨੇ ਜਿਨ੍ਹਾਂ ਵਿੱਚ ਨੌਲੇਜ ਕੁਛ ਹੋਰ ਹੈ, ਕਿਉਂਕਿ ਅਸੀਂ ਉਹ ਪੜ੍ਹੀਆਂ ਨਹੀਂ, ਤੇ ਜਿਨ੍ਹਾਂ ਨੇ ਉਹ ਪੜ੍ਹੀਆਂ ਉਹਨਾਂ ਦੀ ਨੌਲੇਜ ਕੁਝ ਹੋਰ ਹੈ, ਫਿਰ ਬਹਿਸ ਕੀ ਕਰਾਂਗੇ ਅਸੀਂ? ਕਿਤਾਬਾਂ ਤਾਂ ਤੁਸੀਂ ਲੈ ਕੇ ਆਪਣੇ ਨਾਲ ਚੱਲਦੇ ਨਹੀਂ,
ਪਰ ਹੁਣ ਇਹ ਜਿਹੜੀ ਆਸਾ ਦੀ ਵਾਰ ਦਾ ਛੰਦ ਹੈ ਤੇ ਰੋਜ਼ ਸੁਣਦੇ ਹੋ, ਇਹ ਤੇ ਨਾਲ ਚੱਲ ਨਾਲ ਨਿਸ਼ਾਨੀ ਥੋੜੀ ਕੋਈ ਨਹੀਂ ਆ। ਔਰ ਇਹ ਨਵਤੇਜ ਜੀ ਇੱਕ ਵਾਰੀ ਨਹੀਂ ਆਇਆ, ਆਪ ਨਾਮਦੇਵ ਦੇ ਖੁਦ ਚਾਰ ਪੰਜ ਸ਼ਬਦਾਂ ਵਿੱਚ ਹੈ। ਚਲੋ ਤੁਸੀਂ ਕਹੋ ਜੀ ਨਾਮਦੇਵ ਦੀ ਅਸੀਂ ਐਵੀਡੈਂਸ ਨਹੀਂ ਮੰਨਦੇ, ਇਹ ਵੀ ਕਹਿਣਾ ਖੜਤਾ ਹੈ, ਜੇ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਤਾਂ ਮੰਨੋਗੇ ਨਾ, ਉਸਲਤਲੀ ਪਰ ਗੁਰੂ ਰਾਮਦਾਸ ਜੀ ਜੁਗ ਐਵੀਡੈਂਸ ਜੁਗ ਦਿੱਤਾ ਪੰਤੂ ਹੋਣਾ, ਕੋ ਆਇਆ ਨਾ ਬੈਜ ਰੱਖਦਾ ਆਇਆ ਰਾਮ ਰਾਜੇ। ਪਰ ਗੁਰੂ ਰਾਮਦਾਸ ਜੀ ਦੀ ਐਵੀਡੈਂਸ ਤਾਂ ਮੰਨੋਗੇ ਤਾਂ ਨਹੀਂ ਤੁਸੀਂ ਮਿਟਾ ਸਕਦੇ ਨਾ। ਐਨੀਵੇ ਇਹ ਗੱਲ ਮਤਲਬ ਹੈ ਤਾਂ ਇੱਕ ਬਹੁਤ ਕੰਟਰੋਵਰਸੀ ਹੈ, ਇੰਨੀ ਆਸਾਨ ਤਾਂ ਨਹੀਂ ਹੈ ਕਿ ਤੁਸੀਂ ਇਹਨੂੰ। ਹਾਂਜੀ ਬੋਲੋ ਮਹਿੰਦਰ ਜੀ। ਜੀ ਤੁਸੀਂ ਮਿਊਟ ਤੇ ਹੋ, ਅਨਮਿਊਟ ਕਰ ਲਓ। ਹਾਂਜੀ ਤੇ ਪਿੱਛੇ ਪਤਾ ਲੱਗਾ ਸੀ ਜੀ, ਗੁਰੂ ਨਾਨਕ ਦੇਵ ਜੀ ਟਰਕੀ ਵੀ ਗਏ ਸੀ। ਕਿਹੜੀ ਹਾਂਜੀ, ਜਗ੍ਹਾ? ਟਰਕੀ, ਗੁਰੂ ਨਾਨਕ ਦੇਵ ਜੀ ਟਰਕੀ ਤਰਕੀ ਗਏ ਸੀ। ਤਰਕੀ ਹਾਂਜੀ, ਤੇ ਉਹਦਾ ਮੇਰਾ ਬ੍ਰਦਰ ਪਿੱਛੇ ਗਿਆ ਟਰਕੀ, ਤੇ ਉੱਥੇ ਉਹ ਨਾਲ ਜਿਹੜੀ ਸਲੈਬ ਲੱਗੀ ਨਾ, ਉੱਥੇ ਮੈਂ ਆਪਣੀ ਫੋਟੋ ਖਿਚਾ ਕੇ ਆਇਆ, ਲਿਖਿਆ ਤੇ ਉਹ ਮੈਂ ਫੋਟੋ ਤੁਹਾਨੂੰ ਭੇਜੂਗਾ। ਤੇ ਉਹ ਮਤਲਬ ਜਿੱਦਾਂ ਹੁਣ ਅਸੀਂ ਗਏ ਸੀ ਨਾ ਵਨਕੂਵਰ, ਤੇ ਉਹ ਕਹਿਣ ਲੱਗਾ ਵੀ ਗੁਰੂ ਨਾਨਕ ਦੇਵ ਟਰਕੀ ਵੀ ਗਏ ਸੀ, ਤੇ ਉਹਨੇ ਫਿਰ ਆਪਣੀ ਫੋਟੋ ਉੱਥੇ ਜਿਹੜੀ ਸਲੈਬ ਸੀ ਉੱਥੇ ਉਹਨਾਂ ਨੂੰ ਖਿਚਾਈ ਫੋਟੋ, ਉਹ ਮੈਂ ਤੁਹਾਨੂੰ ਭੇਜੂਗਾ, ਤੇ ਉਹਦੀ ਸਰਚ ਆਪਾਂ ਕਰੀਏ ਫਿਰ ਟਰਕੀ। ਹੁਣ ਚਲੋ ਆਪਾਂ ਸਰ ਹਲੇ ਤਾਂ ਕੋਈ ਟਾਈਮ ਨਹੀਂ, ਟਰਕੀ ਤਾਂ ਸਿਰਫ ਉਹਨਾਂ ਨੇ ਇੱਕ ਪੱਥਰ ਰੱਖਿਆ ਉੱਤੇ ਲਿਖਿਆ ਵੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀ। ਠੀਕ ਹੈ, ਤੁਸੀਂ ਜੇ ਜੇ ਜਿਹਨੇ ਤੁਹਾਨੂੰ ਦੱਸਿਆ ਜੋ ਦੇਖ ਕੇ ਆ ਤੇ ਗਲਤ ਹੋ ਨਹੀਂ ਸਕਦਾ। ਉਹਨਾਂ ਨੂੰ ਫੋਟੋ ਭੇਜੀ ਜੀ ਉੱਥੇ ਪੱਥਰ ਤੇ ਜਾ ਕੇ। ਇੱਕ ਇਹ ਵੀ ਪ੍ਰੂਫ ਮਿਲਦਾ ਕਿ ਗੁਰੂ ਨਾਨਕ ਸਾਹਿਬ ਉਸ ਵਕਤ ਦੇ ਫਿਲਾਸਫਰਾਂ ਨੂੰ ਵੀ ਮਿਲੇ ਸਨ, ਉਹ ਤੇ ਗੁਰੂ ਨਾਨਕ ਉਹ ਤੇ ਰਾਗ ਸੋਈ ਵਿੱਚ ਹੀ ਸ਼ਬਦ ਆ, ਤੇ ਉਹ ਫਿਲਾਸਫਰ ਤੇ ਉਸ ਵੇਲੇ ਏਥਨ ਸਨ ਗ੍ਰੀਸ ਵਿੱਚ, ਇਹਦਾ ਮਤਲਬ ਗ੍ਰੀਸ ਵੀ ਗਏ ਨੇ। ਮਹਾਰਾਜ ਰੋਮ ਵੀ ਗਏ ਸੀਗੇ, ਉੱਥੇ ਵੀ ਜ਼ਿਕਰ ਆਇਆ ਸੀਗਾ। ਹਾਂ ਗੱਲ ਸਿਰਫ ਇਹ ਹੈ ਵੀ ਜਿੰਨੀ ਕੁ ਹਿਸਟੋਰੀਅਨਸ ਨੂੰ ਗੱਲਬਾਤ ਲੱਭੀ ਹੈ ਉਨੀ ਉਹਨਾਂ ਨੇ ਕਿਤਾਬਾਂ 'ਚ ਲਿਖ ਦਿੱਤੀ ਹੈ, ਜਿੰਨੀ ਨਹੀਂ ਲੱਭੀ। ਹੁਣ ਗੁਰੂ ਨਾਨਕ ਸਾਹਿਬ ਜਾਂ ਤੁਸੀਂ ਜਿਹੜੇ ਨਨਕਾਣਾ ਸਾਹਿਬ ਹੋ ਕੇ ਆਏ ਹੋ, ਹੁਣ ਚੂੰਕਿ ਪਾਕਿਸਤਾਨ 'ਚ ਰਹੋ ਤਾਂ ਤੁਸੀਂ ਜਾ ਨਹੀਂ ਸਕਦੇ, ਉੱਥੇ ਵੀ ਹੁਣ ਇਹ ਤੁਹਾਨੂੰ ਜ਼ਿਆਦਾ ਪਤਾ, ਜਿਹੜੇ ਜਿਹਨਾਂ ਨੂੰ ਖੇਤੀਬਾੜੀ ਦਾ ਪਤਾ ਹੈ, ਉਹ ਕਹਿੰਦੇ ਨੇ 18,000 ਏਕੜ ਜ਼ਮੀਨ ਰਾਏ ਬੁਲਾਰ ਨੇ ਗੁਰੂ ਨਾਨਕ ਦੇ ਨਾਂ ਤੇ ਲਾਈ ਸੀ। ਕਿੰਨੀ ਹੁੰਦੀ ਹੁੰਦੀ 18,000 ਏਕੜ? ਜੀ ਹਰ ਇੱਕ ਸੂਬੇ ਚ ਡਿਫਰੈਂਟ ਡਿਫਰੈਂਟ ਮਈਅਰਮੈਂਟਸ ਨੇ। ਕਾਫੀ ਜ਼ਿਆਦਾ ਹੈ। ਇਹ ਹਾਂਜੀ ਕਾਫੀ ਜ਼ਿਆਦਾ। ਇਟਸ ਜਿਵੇਂ ਸਾਰਾ ਪਿੰਡ ਹੁੰਦਾ, ਇੰਨੀ ਕੁ ਜ਼ਮੀਨ ਬਣ ਜਾਂਦੀ ਹੈ। ਸੋ ਇਹ ਵੀ ਦੇਖੋ, ਇਹ ਕਿਧਰੇ ਕਿਸੇ ਨੇ ਲੱਭਿਆ ਤੇ ਉਹਨੇ ਲਿਖਿਆ, ਅਸੀਂ ਤੇ ਪੜਾਂਗੇ ਤੇ ਫਿਰ ਤੁਹਾਡੇ ਕੋਲ ਲੈ ਆਵਾਂਗੇ। ਕੋਈ ਕਿਸੇ ਨੇ ਲਿਖਿਆ ਵੀ ਰਾਏ ਬੁਲਾਰ ਨੇ, ਕਿਉਂਕਿ ਬੇਬੇ ਨਾਨਕੀ ਤੋਂ ਬਾਅਦ ਜਿਹੜਾ ਗੁਰੂ ਨਾਨਕ ਦਾ ਫੋਲੋਅਰ ਬਣਿਆ ਸੀ ਉਹ ਰਾਏ ਬੁਲਾਰ ਸੀ, ਹਾਂਜੀ ਔਰ ਰਾਏ ਬੁਲਾਰ ਨੇ ਵੀ ਜਿਹੜੀ ਉਹਦੀ ਲਿਖਤ ਲੱਭੀ ਹੈ, ਜਿਹੜੇ 3 ਕੌਤਕ ਗੁਰੂ ਨਾਨਕ ਦੇ ਸ਼ੁਰੂ ਸ਼ੁਰੂ ਵਿੱਚ ਨੇ, ਦਰਖਤ ਦਾ ਸਾਇਆ, ਸੱਪ ਦੀ ਛਾਂ, ਸੱਪ ਦਾ ਛਾਂ ਕਰਨਾ ਖੇਤਾਂ ਦੇ ਵਿੱਚ, ਉਹ ਗਊਆਂ ਮੱਝਾਂ ਨੇ ਖਾ ਜਾਣਾ, ਇਹ ਜਿਹੜੇ 3 ਮੇਨ ਕੌਤਕ ਉਸ ਜਗ੍ਹਾ ਦੇ ਨੇੜੇ ਤੇੜੇ ਜਿੱਥੇ ਤੁਸੀਂ ਇਹ ਨਨਕਾਣਾ ਗਏ ਹੋ, ਇਹ ਉਹ ਨੇੜੇ ਤੇੜੇ ਨੇ ਸਾਰੇ, ਇਹ ਜਿਹੜਾ ਲਿਖਿਆ ਹੈ ਰਾਏ ਬੁਲਾਰ ਦੀ ਜਿਹੜੀ ਲਿਖਤ ਹੈ ਉਹਦੇ ਵਿੱਚ ਹੈ। ਸੋ ਔਰ ਉਹ ਗੁਰੂ ਨਾਨਕ ਮਾਲਕ ਸੀ ਉਸ ਜ਼ਮੀਨ ਉਸ ਜਗ੍ਹਾ ਦਾ, ਤੇ ਉਹਨੇ ਫਿਰ ਗੁਰੂ ਨਾਨਕ ਨੂੰ ਉਹਨਾਂ ਦੀ ਭਗਤੀ 'ਚ ਇਹ ਸਾਰੇ ਪਿੰਡ ਉਹਨਾਂ ਦੇ ਨਾਲ ਲਾਤੇ, ਜਿਹਦਾ ਜਿਸ ਤਰ੍ਹਾਂ ਵਜ਼ੀਰ ਜੀ ਨੇ ਦੱਸਿਆ ਕਿ ਇਹ ਪਿੰਡ ਦੇ ਪਿੰਡ ਹੀ ਹੁੰਦੇ ਨੇ, ਫਿਰ ਉਹਨਾਂ ਨੂੰ ਤੁਸੀਂ ਇਸ ਤਰ੍ਹਾਂ ਏਕੜ ਵਿੱਚ। ਹਾਂਜੀ ਮਹਿੰਦਰ ਜੀ, ਹੁਣ ਵੀ ਨਨਕਾਣਾ ਸਾਹਿਬ ਦੀ ਜਿਹੜੀ ਜਗ੍ਹਾ ਹੈ ਨਾ ਜੀ, ਉਹ ਗੁਰੂ ਨਾਨਕ ਦੇ ਨਾਮ ਤੇ ਬੋਲਦੀ ਆ। ਠੀਕ ਹੈ, ਲੋਕਾਂ ਨੇ ਘਰ ਬਣਾ ਲਿਆ, ਪਰ ਜਿਹੜੀ ਜਗ੍ਹਾ ਦਾ ਨਾਂ ਆ ਉਹ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਬੋਲਦਾ ਹੁਣ ਵੀ। ਉਹ ਤਾਂ ਜੀ ਚੰਗੇ ਭਲੇ ਵਕਤਾਂ ਵਿੱਚ ਵੀ ਲੋਕ ਘਰ ਬਣਾ ਲੈਂਦੇ ਨੇ, ਹੁਣ ਤਾਂ ਇਹ ਤਾਂ ਏਡੀ ਪੁਰਾਣੀ ਗੱਲ ਹੈ। ਔਰ ਜਿਸ ਵੇਲੇ ਸਪੈਸ਼ਲੀ ਪਾਰਟੀਸ਼ਨ ਹੋਈ ਹੈ, ਜਿਸ ਵੇਲੇ ਕੋਈ ਲਾਅ ਐਂਡ ਆਰਡਰ ਨਹੀਂ ਸੀ ਤੇ ਇੱਕ ਐਂਟੀ ਸਿੱਖ ਵੇਵ ਚੱਲੀ ਸੀ, ਤੇ ਉਹ ਫਿਰ ਉਹਨਾਂ ਨੇ, ਮੈਨੂੰ ਯਾਦ ਹੈ ਮੈਂ ਸਵੇਰੇ ਅਰਦਾਸ ਵੀ ਜਦੋਂ ਕਰਦਾ ਇਸ ਵੇਲੇ ਕਹਿੰਦਾ ਨਾ, ਮੈਂ ਜਿਹੜੇ ਗੁਰਦੁਆਰੇ ਸਾਡੇ ਪਾਕਿਸਤਾਨ 'ਚ ਰਹਿ ਗਏ ਨੇ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਨਾ ਤੁਹਾਡੇ ਇੱਥੇ ਫਿਰ ਵੀਡੀਓ ਚੱਲਦਾ, ਮੈਂ ਜਦੋਂ ਅਸੀਂ ਲਾਇਲਪੁਰ ਗਏ ਹਾਂ ਨਾ, ਦੇਖਿਆ ਚੱਕੀ ਵਾਲਾ, ਉੱਥੇ ਹੋਰ ਜਿਹੜੇ ਗੁਰਦੁਆਰੇ ਸਨ, ਮੈਂ ਗੁਰਦੁਆਰੇ ਗਏ ਤੇ ਉੱਥੇ ਬੱਚੇ ਖੇਡ ਰਹੇ ਸਨ ਔਰ ਉਹਨੇ ਸਕੂਲ ਬਣਾਏ ਨੇ। ਇੰਨਾ ਕੁਛ ਤੁਹਾਡੇ ਦਿਲ ਨੂੰ ਫਿਰ ਕਰਾਉਂਦਾ, ਉਹ ਜਿਸ ਵੇਲੇ ਟੇਪ ਚੱਲਦੀ ਹੈ ਨਾ ਤੁਹਾਡੇ ਅੰਦਰ ਕਿ ਕਿਸੇ ਵਕਤ ਇੱਥੇ ਬਾਬਾ ਜੀ ਦਾ ਪ੍ਰਕਾਸ਼ ਹੁੰਦਾ ਸੀ। ਖੈਰ ਮੁਸਲਮਾਨਾਂ ਨੇ ਇੱਜ਼ਤ ਵੀ ਬੜੀ ਕੀਤੀ ਹੈ, ਕਈ ਗੁਰਦੁਆਰਿਆਂ ਵਿੱਚ ਪ੍ਰਕਾਸ਼ ਹੈ, ਹਰ ਜਗ੍ਹਾ ਤੇ ਨਹੀਂ ਉਹ ਮੇਨਟੇਨ ਕਰ ਸਕਦੇ। ਈਵਨ ਪਿੱਛੇ ਉਹਨਾਂ ਨੇ ਨਨਕਾਣਾ ਸਾਹਿਬ ਵੀ ਅਟੈਕ ਕੀਤਾ ਕੁਝ ਬਦਮਾਸ਼ਾਂ ਨੇ, ਪਰ ਹੁਣ
ਹੁਣ ਜਿਸ ਤਰ੍ਹਾਂ ਸਿਲਸਿਲਾ ਚੱਲੇਗਾ, ਕਿੰਨੇ ਕੁ 100 ਸਾਲ ਇਸ ਤਰ੍ਹਾਂ ਚੱਲੇਗਾ, ਫਿਰ ਵਕਤ ਬਦਲੇਗਾ ਕਿ ਫਿਰ ਸਾਰੇ ਮੁਲਕ ਇੱਕ ਹੋ ਜਾਣਗੇ ਤੇ ਫਿਰ ਤੁਸੀਂ ਦੁਬਾਰਾ ਜਾ ਸਕੋਗੇ। ਉਹ ਸਾਡੇ ਸਾਤੋਂ 4 5 6 ਅੱਗੇ ਆਉਣ ਵਾਲੀਆਂ ਨਸਲਾਂ ਹੀ ਹੋਣਗੀਆਂ ਜਿਨ੍ਹਾਂ ਨੂੰ ਖੁੱਲ੍ਹੇ ਦਰਾਰੇ ਮਿਲਣਗੇ। ਸਾਡੇ ਹੁੰਦਿਆਂ ਤਾਂ ਇੱਕੋ ਇੱਕ ਮਿਲ ਗਿਆ ਨਾ ਕਰਤਾਰਪੁਰ ਦਾ, ਇਹ ਤੇ ਅਰਦਾਸ ਕਬੂਲ ਹੋ ਗਈ ਨਾ ਬਲਦੇਵ ਜੀ, ਬਹੁਤ ਜਿਹੜੇ ਚਾਹ ਬਹੁਤ ਕਰਦੇ ਵਧੀਆ। ਸਾਂ। ਕਰਤਾਰਪੁਰ ਦਾ ਖੁੱਲ੍ਹਣਾ ਉਸ ਬ੍ਰਿਜ ਤੋਂ ਤੁਸੀਂ ਜਾਣਾ ਵਿਦਾਊਟ ਵਿਦਾਊਟ ਵੀਜ਼ਾ, ਇਹ ਬਹੁਤ ਵੱਡੀ ਵਾਹਿਗੁਰੂ ਦੀ ਦੇਣ ਸੀ। ਔਰ 550th ਬਰਥ ਤੇ ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਸਭ ਤੋਂ ਵੱਡੀ ਦਾਤ ਮਿਲੀ, ਡਿਸਪਾਈਟ ਕਿ ਦੋ ਮੁਲਕਾਂ ਦੇ ਵਿੱਚ ਇੰਨੀ ਨਫ਼ਰਤ ਹੈ, ਦੋ ਮੁਲਕਾਂ ਦੇ ਵਿੱਚ ਇੰਨਾ ਘਮਸਾਨ ਦੇ ਸ਼ੁੱਧ ਰੋਧ ਹੁੰਦੇ ਨੇ, ਫਿਰ ਵੀ ਤੁਹਾਨੂੰ ਇੱਕ ਰਸਤਾ ਮਿਲ ਗਿਆ ਫ੍ਰੀ ਫ੍ਰੀ ਦਾ ਮੇਰਾ ਸੋਰੀ, ਮਤਲਬ ਕੈਨ ਹੈ ਆਈ ਇੰਟਰਪਟ? ਵੀਜ਼ਾ ਫ੍ਰੀ। ਭਾਈ ਸਾਹਿਬ ਮੇਰੀ ਆਵਾਜ਼ ਆ ਰਹੀ ਹੈ? ਸੋਰੀ, ਆਈ ਆ ਕੈਨ ਰਹੀ ਆ ਹੀਅਰ ਰਹੀ। ਇਟ। ਨਹੀਂ, ਮੈਂ ਇੱਕ ਬੜੀ ਪੁਰਾਣੀ ਕਿਤਾਬ ਕੱਢੀ, ਉਹਦੇ 'ਚ ਹੈ ਗੁਰੂ ਨਾਨਕ ਦੇਵ ਜੀ ਦੇ ਬਾਰੇ, ਪੋਇਟਰੀ ਜੀ ਹੈ, ਮੈਂ ਸੁਣਾਵਾਂਗੀ ਨੈਕਸਟ ਟਾਈਮ ਮੈਨੂੰ ਮੌਕਾ ਮਿਲਿਆ ਤੇ। ਜ਼ਰੂਰ ਕਾਰਡ ਜ਼ਰੂਰ, ਕੱਢੀ ਹੈ ਮੈਂ ਵੀ ਇੱਕ। ਬਹੁਤ ਬਹੁਤ ਥੈਂਕ ਯੂ ਜੀ। ਬਹੁਤ ਅੱਛੀ ਕੁੜੀ ਆ। ਓਕੇ, ਹੁਣ ਥੋੜ੍ਹਾ ਜਿਹਾ ਅਸੀਂ ਗੁਰੂ ਅੰਗਦ ਸਾਹਿਬ ਦੇ ਬਾਰੇ ਦੇਖ ਲਈਏ ਕਿ ਤੁਸੀਂ ਕਹਿੰਦੇ ਹੋ ਗੁਰੂ ਅੰਗਦ ਸਾਹਿਬ ਦੇ ਜੋਤੀ ਜੋਤ ਸਮਾਨ ਦਾ। ਇੱਕ ਇਹ ਵੀ ਹੈ ਕਿ ਜਦੋਂ ਕਿਸੇ ਗੁਰੂ ਦਾ ਜੋਤੀ ਜੋਤ ਸਮਾਨ ਦਾ ਦਿਵਸ ਆਉਂਦਾ ਤੇ ਉਹਦੇ ਨਾਲ ਹੀ ਗੁਰਗੱਦੀ ਵੀ ਆਉਂਦੀ ਹੈ, ਕਿਉਂਕਿ ਬਹੁਤੇ ਦਿਨਾਂ ਦਾ ਫਾਸਲਾ ਨਹੀਂ ਹੈ ਜੋਤੀ ਜੋਤ ਸਮਾਣਾ ਤੇ ਗੁਰਗੱਦੀ ਮਿਲਣੀ। ਜਦੋਂ ਤੁਸੀਂ ਗੁਰੂ ਅੰਗਦ ਨੂੰ ਪੜ੍ਹਦੇ ਹੋ, ਹੁਣ ਦੁਬਾਰਾ ਕਈ ਵਾਰੀ ਪੜ੍ਹਿਆ ਹੋਣਾ, ਤੇ ਫਿਰ ਬਾਕੀ ਗੁਰੂਆਂ ਨੂੰ ਪੜ੍ਹਦੇ ਹੋ ਔਰ ਇੰਨੀ ਵਾਰੀ ਪੜ੍ਹ ਚੁੱਕੇ ਹੋ, ਇੱਕ ਖਿਆਲ ਤੇ ਹੁੰਦਾ ਦਿਨ ਚ ਦਿਲ ਚ ਵੀ ਬਾਕੀ ਗੁਰੂ ਸਾਹਿਬਾਨ ਨੇ ਇੰਨੀ ਬਾਣੀ ਰਚੀ, ਫਿਰ ਗੁਰੂ ਅੰਗਦ ਸਾਹਿਬ ਨੇ ਇੰਨੀ ਬਾਣੀ ਕਿਉਂ ਵਰਡ ਕਹਿਣਾ ਤੇ ਗਲਤ ਹੈ। ਗੁਰੂ ਅੰਗਦ ਦੇਵ ਜੀ ਦੀ ਬਾਣੀ ਇੰਨੀ ਸਿਰਫ ਸਲੋਕ ਨੇ, ਅੱਗੇ ਮੈਂ ਕਿਉਂ ਵਰਡ ਨਹੀਂ ਲਾਵਾਂਗਾ। ਜਦਕਿ ਉਹਨਾਂ ਦੇ ਕੋਲ ਇੰਨੀ ਵੱਡੀ ਉਮਰ ਚ ਆ ਕੇ ਗੁਰੂ ਅਮਰਦਾਸ ਜੀ ਨੇ ਇਹਨਾਂ ਦੀ ਸੇਵਾ ਕੀਤੀ, ਉਹਨਾਂ ਨੇ 907 ਕੰਪੋਜੀਸ਼ਨਾਂ ਰਚੀਆਂ। ਗੁਰੂ ਅੰਗਦ ਗੁਰੂ ਨਾਨਕ ਕੋਲ 13 ਸਾਲ ਰਹੇ, 25 ਤੋਂ ਲੈ ਕੇ ਤੇ 38 ਤੱਕ ਸ਼ਾਇਦ, ਪਰ ਉਹਨਾਂ ਨੇ 35 ਤੱਕ, ਪਰ ਉਹਨਾਂ ਨੇ ਖਿਆਲ ਹੁੰਦਾ ਮਨ 'ਚ ਇਸ ਤਰ੍ਹਾਂ ਕਿਉਂ ਆਇਆ, ਹੋ ਸਕਦਾ ਇਹ ਕਿਧਰੇ ਉਹਨਾਂ ਦੀ ਬਾਣੀ ਹੋਵੇ ਜਿਹੜੀ ਗੁਰੂ ਅਰਜਨ ਦੇਵ ਜੀ ਵੀ ਨਹੀਂ ਉਹਨੂੰ ਇਸੇ ਤਰ੍ਹਾਂ ਲੱਭ ਸਕੇ, ਪਰ ਚੂੰਕਿ ਗੁਰੂ ਅਰਜਨ ਦੀ ਇੰਨੀ ਰਿਸਰਚ ਸੀ ਇਹ ਕਦੇ ਹੋ ਨਹੀਂ ਸੀ ਸਕਦਾ ਕਿ ਉਹਨਾਂ ਨੂੰ ਇਹ ਬਾਣੀ ਨਾ ਮਿਲੀ ਹੋਵੇ। 28 ਸਾਲ 'ਚ ਆਏ, 35 ਸਾਲ ਤੱਕ ਉਹਨਾਂ ਸਰਵਿਸ ਕੀਤੀ, 35 ਤੋਂ ਫਿਰ 48 ਤੱਕ ਉਹ ਗੁਰੂ ਰਹੇ 13 ਸਾਲ, ਜਦਕਿ ਗੁਰੂ ਰਾਮਦਾਸ ਸਿਰਫ 7 ਸਾਲ ਗੁਰੂ ਨੇ, 6 7 9 ਉਹਨਾਂ ਦੀ ਕੰਪੋਜੀਸ਼ਨ ਹੈ। ਕਿਉਂਕਿ ਕਈ ਵਾਰੀ ਨਾ ਬਲਦੇਵ ਇੰਝ ਹੁੰਦਾ ਕਿ ਤੁਸੀਂ ਗੁਰੂ ਅੰਗਦ ਸਾਹਿਬ ਦੀ ਕੰਪੋਜੀਸ਼ਨ ਲੱਭਣੀਆਂ ਚਾਹੁੰਦੇ ਹੋ, ਹਾਂਜੀ ਠੀਕ ਹੈ, ਤੁਹਾਨੂੰ ਆਸਾ ਦੀ ਵਾਰ 'ਚ ਲੱਭ ਪੈਂਦੀਆਂ, 15 ਉਹਨਾਂ ਦੇ ਸਲੋਕ ਤੁਹਾਨੂੰ ਲੱਭ ਪੈਂਦੇ ਨੇ, ਕਿਉਂਕਿ ਗੁਰੂ ਐਕਚੁਅਲੀ ਗੁਰੂਸ਼ਿਪ ਅੱਗੇ ਤੋਰਨ ਦੀ ਸਭ ਤੋਂ ਵੱਡੀ ਕੰਟਰੀਬਿਊਸ਼ਨ ਤਾਂ ਗੁਰੂ ਅੰਗਦ ਹੀ ਨੇ ਨਾ, ਲਿੰਕ ਬਿਟਵੀਨ ਗੁਰੂ ਨਾਨਕ ਐਂਡ ਦੀ ਅਦਰ ਗੁਰੂਸ, ਪਹਿਲੀ ਪਹਿਲੀ ਜਿਹੜੀ ਸਪਿਰਿਟ ਹੈ, ਪਹਿਲੀ ਜਿਹੜੀ ਜੋਤ ਹੈ ਗੁਰੂ ਨਾਨਕ ਦੀ ਜਿਸ ਗੁਰੂ 'ਚ ਗਈ, ਉਹ ਤਾਂ ਗੁਰੂ ਅੰਗਦ ਸਨ। ਹਾਂਜੀ ਐਨੀਵੇ, ਜੋ ਮੇਰੇ ਮਨ 'ਚ ਆਉਂਦਾ ਮੈਂ ਤੁਹਾਨੂੰ ਦੱਸ ਦਿੰਦਾ, ਪਰ ਬੜੇ ਡਰ ਡਰ ਕੇ ਦੱਸਦਾ ਕਿਉਂਕਿ ਹੈ ਗੁਰਮਤਿ ਦਾ ਕੰਮ, ਹੈ ਗੁਰੂ ਸਾਹਿਬਾਨ ਦਾ ਕੰਮ, ਸੋ ਉਹਦੇ ਵਿੱਚ ਸਾਡਾ ਸਾਡਾ ਆਪਣਾ ਡਰ ਕੀ ਹੈ, ਕਿਉਂਕਿ ਸਾਡੀ ਵੀ ਕੋਈ ਨੌਲੇਜ ਇੰਨੀ ਕੰਪਲੀਟ ਤਾਂ ਹੈ ਨਹੀਂ ਕਿ ਅਸੀਂ ਅਰਜੀ ਜਿਹੜੀ ਕਹਿੰਦੇ ਹਾਂ ਉਹ 100% ਠੀਕ ਹੋਵੇ, ਪਰ ਤੁਹਾਡਾ ਜੀ ਕਰਦਾ ਹੈ ਕਿ ਜਿੱਥੇ ਤੁਸੀਂ ਕਹਿੰਦੇ ਹੋ ਨਾ, ਹੁੰਦਾ ਕਿ ਇਹ ਤੁਸੀਂ ਕਹਿੰਦੇ ਹੋ ਗੁਰੂ ਨਾਨਕ ਸਾਹਿਬ ਦੇ ਇੰਨੇ ਸ਼ਬਦ, ਫਿਰ ਕਹਿ ਦਿੰਦੇ ਹੋ ਗੁਰੂ ਅਮਰਦਾਸ ਦੇ ਇੰਨੇ ਸ਼ਬਦ, ਹੁਣ ਜਿਹੜਾ ਨਹੀਂ ਸਮਝਦਾ ਉਹ ਤੁਹਾਨੂੰ ਹੱਥ ਖੜਾ ਕਰਕੇ ਕਹੇਗਾ ਜੀ ਤੁਸੀਂ ਭੁੱਲ ਗਏ ਹੋ, ਗੁਰੂ ਅੰਗਦ ਦਾ ਨਾਂ ਨਹੀਂ ਲਿਆ ਤੁਸੀਂ ਉੱਥੇ, ਫਿਰ ਤੁਸੀਂ ਕਹਿੰਦੇ ਹੋ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਨੇ ਸਿਰਫ ਸਲੋਕ ਲਿਖੇ ਨੇ, ਦਿਲ ਨੂੰ ਕੁਛ ਹੁੰਦਾ। ਐਨੀਵੇ, ਬਾਬਾ ਫੇਰੂਮਲ ਤੇ ਮਾਤਾ ਰਾਮੋ ਉਹਨਾਂ ਦੇ ਪੇਰੈਂਟਸ, 7 ਭਰਾਈ ਉਹਨਾਂ ਦੀ ਮੂੰਹ ਬੋਲੀ ਭੂਆ, ਇਹ 3 ਨਾਂ ਜਿਹੜੇ ਨੇ ਇਹ ਗੁਰੂ ਅੰਗਦ ਸਾਹਿਬ ਦੀ ਲਾਈਫ ਦੇ ਤੁਹਾਨੂੰ ਯਾਦ ਕਰਨ ਦੀ ਲੋੜ ਹੈ।
ਉਹਨਾਂ ਦੀ ਜਿਹੜੀ ਵਾਈਫ ਹੈ ਉਹਦਾ ਨਾਂ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਹੈ ਔਰ ਉਹਨਾਂ ਦੀ ਕੰਟਰੀਬਿਊਸ਼ਨ ਐਜ਼ ਏ ਵੁਮਨ ਇਨ ਲੰਗਰ ਅਸਟੈਬਲਿਸ਼ ਕੀਤੀ ਗਈ ਹੈ ਸੋ ਵੀ ਔਰ ਜਿੰਨੀ ਕੁ ਖੋਜ ਮੈਂ ਕੀਤੀ ਸੀ ਜਦੋਂ ਦਾਤੋ ਨੇ ਆ ਕੇ ਅਵਗਿਆ ਕੀਤੀ ਹੈ ਤੇ ਉਹਨੂੰ ਖਿੱਚ ਕੇ ਵਾਪਸ ਲਿਜਾਣ ਵਾਲੇ ਉਹਨਾਂ ਦੀ ਮਦਰ ਮਾਤਾ ਖੀਵੀ ਸੀ ਉਹਨਾਂ ਨੂੰ ਅੰਗਰੇਜ਼ੀ ਵਿੱਚ ਰੈਪਰੀਮਾਂਡ ਕਹਿ ਲਓ ਗੁੱਸਾ ਕਹਿ ਲਓ ਸਕੋਲਡ ਕਹਿ ਲਓ ਕਿ ਤੂੰ ਤੂੰ ਗੁਰੂ ਘਰ ਦੇ ਵਿੱਚ ਆ ਕੇ ਇੰਨਾ ਜੋ ਕੁਛ ਕੀਤਾ ਉਹ ਠੀਕ ਨਹੀਂ ਹੈ ਭਾਵੇਂ ਕਹਿੰਦੇ ਨੇ ਕਿ ਉਹਨੂੰ ਡਾਕੂ ਨੇ ਲੁੱਟ ਲਿਆ ਡਾਕੂ ਨੇ ਬੜਾ ਮਾਰਿਆ ਕੁੱਟਿਆ ਪਰ ਜੋ ਕੁਛ ਹਾਰਮ ਕਰਨਾ ਸੀ ਉਹ ਤੇ ਉਹਨੇ ਕਰ ਦਿੱਤਾ ਸੋ ਉਸ ਬੱਚੇ ਤੋਂ ਹੀ ਦੂਸਰੀ ਕਹਾਣੀ ਸਿੱਖ ਧਰਮ ਦੀ ਸ਼ੁਰੂ ਹੁੰਦੀ ਹੈ ਕਿ ਜਿੱਥੇ ਬੱਚਿਆਂ ਨੇ ਆ ਕੇ ਫਿਜ਼ੀਕਲ ਅਵਗਿਆ ਵੀ ਕੀਤੀ ਉਹ ਪਹਿਲਾ ਦਾਤੂ ਹੀ ਸੀ ਭਾਵੇਂ ਸ੍ਰੀ ਚੰਦ ਨੂੰ ਗੁਰੂ ਨਾਨਕ ਦੀ ਆਈਡੀਓਲੋਜੀ ਪਸੰਦ ਨਹੀਂ ਸੀ ਜਾਂ ਉਹ ਗੁਰੂ ਨਾਨਕ ਜੀ ਦੀ ਆਈਡੀਓਲੋਜੀ ਤੇ ਨਹੀਂ ਚੱਲੇ ਪਰ ਕੋਈ ਫਿਜ਼ੀਕਲ ਖੇਲ ਨਹੀਂ ਸੀ ਉੱਥੇ ਪਰ ਦਾਤੂ ਨੇ ਕੀਤਾ ਅਗਲਿਆਂ ਨੇ ਜੇ ਆਪ ਨਹੀਂ ਕੀਤਾ ਤੇ ਕਰਾਇਆ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਨ ਵਾਲਾ ਉਹਨਾਂ ਦਾ ਵੱਡਾ ਭਰਾ ਹੀ ਸੀ ਸਾਰੇ ਜਿਹੜੇ ਛੱਠ ਜਾਂਦੇ ਸਨ ਉਹਨੇ ਰਚੇ ਪ੍ਰਿਥੀ ਚੰਦ ਨੇ ਉਹਨਾਂ ਦੇ ਬੱਚਿਆਂ ਨੂੰ ਮਾਰਨ ਦਾ ਖੇਲ ਉਹਨਾਂ ਦੇ ਵੱਡੇ ਪੁੱਤਰ ਨੇ ਆਪਣੀ ਪ੍ਰਿਥੀ ਚੰਦ ਨੇ ਆਪਣੀ ਬੀਵੀ ਦੇ ਨਾਲ ਮਿਲ ਕੇ ਕੀਤਾ ਸੋ ਮੇਰਾ ਮਤਲਬ ਦਾਤੋ ਤੋਂ ਇਹ ਖੇਲ ਸ਼ੁਰੂ ਹੋ ਗਿਆ ਔਰ ਅੱਗੇ ਗਿਆ ਫਿਰ ਤੁਹਾਨੂੰ ਤੀਰਮਲ ਦਾ ਪਤਾ ਫਿਰ ਤੁਹਾਨੂੰ ਰਾਮ ਰਾਏ ਦਾ ਪਤਾ ਸੋ ਇਹ ਕੁਛ ਚਾਰ ਪੰਜ ਨਾਂ ਨੇ ਬੱਚੇ ਹੀ ਨੇ ਸਾਰੇ ਐਨੀਵੇ ਜੋ ਹੈ ਸੋ ਹੈ ਇੱਥੇ ਹੁਣ ਇੱਕ ਲੜਕੀ ਦਾ ਨਾਂ ਆਉਂਦਾ ਬੀਬੀ ਅਮਰੋ ਤੇ ਫਿਰ ਇੱਕ ਆਏਗਾ ਰੂਪ ਕੌਰ ਤੇ ਫਿਰ ਇੱਕ ਆਏਗਾ ਵੀਰੋ ਪਿੱਛੇ ਇਹਨਾਂ ਨੇ ਇੱਕ ਤੁਹਾਡਾ ਕਾਨਸੈਪਟ ਵੀ ਰੱਖੀ ਸੀ ਅਬਾਊਟ ਫੀਮੇਲ ਗੁਰੂਸ਼ਿਪ ਖੈਰ ਉਹਦੇ ਤੇ ਬਹਿਸ ਅਸੀਂ ਨਹੀਂ ਕਰਾਂਗੇ ਲੇਕਿਨ ਇਹਨਾਂ ਸਾਰਿਆਂ ਦਾ ਬੀਬੀ ਅਮਰੋ ਦਾ ਵੀ ਰੋਲ ਆਇਆ ਬੀਬੀ ਵੀਰੋ ਦਾ ਐਕਟਿਵ ਰੋਲ ਤੇ ਨਹੀਂ ਹੈ ਪਰ ਉਹਦੇ ਸਾਰੇ ਬੱਚੇ ਸ਼ਹੀਦ ਹੋਏ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਬੰਗਾਨੀ ਜਾਂ ਦੂਜੇ ਯੁੱਧ ਵਿੱਚ ਲੜਕੇ ਉਹ ਇਸ ਕਰਕੇ ਹਿਸਟਰੀ ਵਿੱਚ ਵੀਰੋ ਦਾ ਨਾਂ ਹੈ ਕਿ ਵੀਰੋ ਦੀ ਸ਼ਾਦੀ ਤੇ ਹੀ ਮੁਗਲਾਂ ਨੇ ਅਟੈਕ ਕਰਨਾ ਸੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਨੇ ਵੈਨਿਊ ਚੇਂਜ ਕੀਤਾ 11th ਆਵਰ ਇੱਥੇ ਦਵਿੰਦਰ ਜੀ ਗੱਲ ਚੇਂਜ ਵੈਨਿਊ ਕਰਨ ਦੀ ਨਹੀਂ ਹੈ ਤੁਸੀਂ ਜ਼ਰਾ ਉਸ ਮੂਮੈਂਟ ਤੇ ਜਾ ਕੇ ਦੇਖੋ ਤੁਸੀਂ ਤਿਆਰੀਆਂ ਕਰ ਰਹੇ ਹੋ ਬੇਟੀ ਦੀ ਸ਼ਾਦੀ ਦੀਆਂ ਹਲਵਾਈ ਲੱਗੇ ਨੇ ਖੈਮੇ ਖੈਮੇ ਲੱਗੇ ਹੋਏ ਨੇ ਸਭ ਕੁਝ ਬਾਬਾ ਜੀ ਦੇ ਪ੍ਰਕਾਸ਼ ਹਰ ਚੀਜ਼ ਤਿਆਰ ਹੈ ਤੁਹਾਨੂੰ ਸੁਣਿਆ ਆ ਜਾਂਦਾ ਕਿ ਮੁਗਲ ਆ ਗਏ ਨੇ ਐਟ 11th ਆਵਰ ਤੁਹਾਨੂੰ ਉਹ ਸਭ ਕੁਝ ਉੱਥੇ ਛੱਡ ਕੇ ਨਾਲ ਦੇ ਪਿੰਡ ਜਾਣਾ ਪੈਂਦਾ ਗੁਰੂ ਸਾਹਿਬ ਦੇ ਜੀਵਨ ਵਿੱਚ ਇਹ ਜਿਹੜੀ ਲੜਾਈ ਅੰਮ੍ਰਿਤਸਰ ਦੀ ਇਹ ਬਹੁਤ ਵੱਡਾ ਇਹਨੇ ਰੋਲ ਪਲੇ ਕੀਤਾ ਹੁਣੇ ਗੁਰੂ ਹਰਗੋਬਿੰਦ ਸਾਹਿਬ ਦੀ ਲਾਈਫ ਪੜ੍ਹਦੇ ਹਾਂ ਦੇਖਦੇ ਹਾਂ ਬਈ ਹੋਰ ਕੀ ਕੀ ਸਾਨੂੰ ਆਉਣਾ ਚਾਹੀਦਾ ਸੀ ਮੈਂ ਜਦੋਂ ਅਸੀਂ ਕੰਟਰੀਬਿਊਸ਼ਨ ਦੀ ਗੱਲ ਕਰਦੇ ਹਾਂ ਨਾ ਗੁਰੂ ਅੰਗਦ ਦੇਵ ਜੀ ਦੀ ਮੈਂ ਕਹਿੰਦਾ ਸਭ ਤੋਂ ਵੱਡੀ ਉਹਨਾਂ ਦੀ ਕੰਟਰੀਬਿਊਸ਼ਨ ਇਹ ਹੈ ਕਿ ਉਹਨਾਂ ਨੇ ਆਪਣੀ ਬਾਣੀ ਵਿੱਚ ਨਾਨਕ ਦਾ ਨਾਂ ਰੱਖਿਆ ਹਾਂਜੀ ਜਿਹੜਾ ਫਿਰ ਸਾਰੇ ਗੁਰੂ ਸਾਹਿਬਾਨ ਨੇ ਫੋਲੋ ਕੀਤਾ ਸੋ ਦੈਟ ਇਜ਼ ਵਨ ਆਫ ਹਿਸ ਗ੍ਰੇਟੈਸਟ ਕੰਟਰੀਬਿਊਸ਼ਨ ਪੰਜਾਬੀ ਅੱਖਰ ਤੁਹਾਨੂੰ ਸਾਰਿਆਂ ਨੂੰ ਪਤਾ ਨੇ ਜਿਮ ਦੇ ਅਖਾੜੇ ਤੁਹਾਨੂੰ ਸਾਰਿਆਂ ਨੂੰ ਪਤਾ ਨੇ ਪਰ ਇਹ ਜਿਹੜਾ ਨਾਨਕ ਵਰਡ ਯੂਜ਼ ਕਰਨਾ ਇਹ ਜੇ ਨਹੀਂ ਪਤਾ ਤਾਂ ਜ਼ਰੂਰ ਇਹਨੂੰ ਅੱਗੋਂ ਦੱਸੋ ਕਈ ਵਾਰੀ ਵਜ਼ੀਰ ਜੀ ਤੁਹਾਡੇ ਦਿਲ ਨੂੰ ਬਹੁਤ ਦੁੱਖ ਹੁੰਦਾ ਮੈਂ ਬਹੁਤ ਪਹਿਲਾਂ ਕਿਤਾਬ ਲਿਖੀ ਸੀ ਗੁਰੂ ਅੰਗਦ ਦੇਵ ਜੀ ਦੀ ਖਡੂਰ ਸਾਹਿਬ ਕੋਈ ਕੰਮ ਹੋ ਰਿਹਾ ਸੀ ਮੈਨੂੰ ਉੱਥੋਂ ਪਤਾ ਨਹੀਂ ਕਿੰਨੇ ਕਿੱਥੋਂ ਮੇਰਾ ਕਿਸੇ ਨੇ ਨੰਬਰ ਲਿਆ ਮੈਨੂੰ ਫੋਨ ਕੀਤਾ ਬਲਦੇਵ ਜੀ ਤੁਹਾਨੂੰ ਹਾਂਜੀ ਹਾਂਜੀ ਪੁੱਛਦੇ ਨੇ ਤੁਸੀਂ ਡਾਕਟਰ ਕਪੂਰ ਬੋਲ ਰਹੇ ਹੋ ਮੈਂ ਕਹਿੰਦਾ ਜੀ ਤੁਹਾਡੀ ਕਿਤਾਬ ਸਾਨੂੰ ਲੱਭੀ ਹੈ ਗੁਰੂ ਅੰਗਦ ਦੇਵ ਜੀ ਤੇ ਸਾਡੀ ਸੇਵਾ ਲੱਗੀ ਹੈ ਇੱਥੇ ਖਡੂਰ ਸਾਹਿਬ ਅਸੀਂ ਇੱਥੇ ਕੁਛ ਚਿੱਤਰ ਬਣਾਉਣੇ ਨੇ ਤੇ ਕੁਛ ਜਗ੍ਹਾ ਜਗ੍ਹਾ ਤੇ ਸਲੈਬਸ ਤੇ ਕੁਛ ਲਿਖਣਾ ਤੇ ਅਸੀਂ ਤੁਹਾਡੀ ਕਿਤਾਬ ਦੇ ਵਿੱਚੋਂ ਕੁਛ ਲਿਖਣਾ ਚਾਹੁੰਦੇ ਹਾਂ ਸਾਨੂੰ ਇਜਾਜ਼ਤ ਹੈ ਮੈਂ ਕਿਹਾ ਗੁਰਬਾਣੀ ਦਾ ਕੰਮ ਹੈ ਮੈਂ ਵੀ ਕੀਤਾ ਤੁਸੀਂ ਕਰਨਾ ਤੁਸੀਂ ਵੀ ਕਰਦੇ ਹੋ ਉਹ ਕਹਿੰਦਾ ਜੀ ਤੁਸੀਂ ਘਬਰਾਓ ਨਾ ਤੁਹਾਡਾ ਨਾਮ ਵੀ ਜ਼ਰੂਰ ਲਿਖ ਦਿਆਂਗੇ ਮੈਂ ਕਿਹਾ ਜੀ ਮੈਨੂੰ ਮੇਰੇ ਨਾਂ ਦੀ ਲੋੜ ਨਹੀਂ ਤੁਸੀਂ ਗੁਰੂ ਪ੍ਰਚਾਰ ਕਰਨਾ ਤੇ ਜੇ ਮੇਰੀ ਕਿਤਾਬ ਕਿਸੇ ਕੰਮ ਆ ਸਕਦੀ ਹੈ ਤੇ ਕਰੋ
फिर भी मैं इंसान ही हाँ ना, दिल विच ख्याल तो होएगा ना कि जे उन्होंने मेरी कोई उत्थे चीज यूज की है, शायद किधरे ना लिखा हो। असी कडूर साहब गए उस तो काफी देर बाद, पर कितने कोई ना है ही नहीं। तो जे कोई ना है तो किसी होर का। सो जिंदगी दे विच ये भी होंगे भाई, तुसी काम करते हो, रिसर्च करते हो, तुहाडी रिसर्च किसी होर दे हथ लगती है। हुण तुसी हर जगह तो होंगे नहीं, तुसी अपना पहला वर्का पढ़ के डॉक्टर कपूर की जगह उत्थे भावें बलदेव सिंह लिखते हो, वही भावें उत्थे वजीर सिंह लिखते हो, जो मर्जी लिखते हो, किसी नूं पता तो नहीं है ना। सो पर उत्थे आके वजीर जी तुहाडे मन च इक्को ही ख्याल आंदा, मैं सेवा कर दित्ती, दैट इज इट। उन्हें मेरे नाँ ते चले या मेरे बच्चों के नाँ ते चले या किसी के नाँ ते चले, वाहिगुरु ते देखता ना। वो देखता है यार गलत कस्टार यह है कि साड़ी हाजिरी ओदे दरबार से लगनी चाहिए है, और अगर ओदे दरबार च है तो फिर सब कुछ ठीक है। माता दी सराय उन्हों का जन्म, माता खेवी के नाल उन्हों की शादी, बीबी अमरो, बेटा दासू, बेटा दातू, फिर गुरु नानक साहब नू मिलना करतारपुर जाके। करतारपुर की यह भी तो महत्ता है, उत्थे गुरु अंगद देव जी नू गुरगद्दी मिली है, दैट इज ऑल्सो एन इंपॉर्टेंट पॉइंट। उत्थे जिथे गुरु नानक देव जी ने जो गुरु नानक देव जी ज्योति जोत समाए, उत्थे ही गुरुआं की लहर चली है, गुरुओं की रीत चली है, गुरुओं की पीढ़ी चली है, जो भी वर्ड तुम यूज करना। और खडूर साहब ही हुमायूं उस वक्त एम्परर गुरु साहब नू मिलना है, ये भी ट्रेडिशन रही है। बाबर गुरु नानक नू मिलया, हुमायूं गुरु अंगद नू मिलया, अकबर तीन गुरुआ नू मिलया, जहांगीर मिलया तो नहीं, पर वो जड़े गुरु साहब के वेले से तुम्हें पता है। फिर अगों अगर कोई मिलया तो गुरु तेग बहादुर जी जाके औरंगजेब नू मिले ने, कहन तू अपना जुल्म बंद कर, बाकी होर कोई गुरु किसी होर सिख नू नहीं मिलया। हुण असी थोड़े कर लिए अबाउट गुरु हरगोबिंद, उन्होंने भी ज्योति जोत समान का दिन सी। जिस वेले कई बारी तुसी मिंदर जी कुछ चीजा लिख देंगे हो, जिसे ते तुहानू खुद आप भी बाद दे विच माण तो हुंदा है, बाकी तो ठीक है, कल गुरु साहब उन्होंने प्रकाश दिवस कितने होया, ज्योति ज्योत कितने समाए, ये तो किधरे भी क्लासा च पढ़ किताबों पढ़ सकते हो। जो पढ़ते पढ़ते मैं ये ख्याल आया, ये मैं थोड़े लिए जी लिखा कि तुम डॉक्टर पढ़ के यदि तारीफ की, वो ये सी कि गुरु हरगोबिंद साहब तो गुरु गोबिंद सिंह जी, उन्होंने जीवन दिया किनिया चीजा मिलती, ये फिर मैं क्लास नाल सांझियां कीतियां। मैं एक एक करके पूछांगा कि तुहानू किन्ना कुछ याद है। हुण उन्हें हथ खड़ा किया गुरदीप ने, पहला सर क्वेश्चन जी दसो कि गुरु हर अपने गुरु गोबिंद सिंह नवतेज का। पाल जी वेट कर रहे हो, लेट इन कर दो प्लीज। कौन नवतेज द इंटरनेट ड्रॉप्ड एंड दे ट्राइंग टू कम बैक इन अगेन, वो नवतेज का, जैसे है ही नहीं किधर। कहते वेट कर रहे हैं। नॉर्मली इतने आ जाता कहीं, कौन वेट कर रहा है। तो नवतेज ही पहला जो एमए लोप हो गया। कहते द इंटरनेट ड्रॉप्ड एंड दे ट्राइंग टू रिकनेक्ट। उन्हों का नाम नहीं है इतने। हाँ यूजिंग जो तुम एंटर करते हो ना वेटिंग रूम, तो इतने उत्ते आ जाता वेटिंग, हाँ जी तो नवतेज का नहीं है। क्लास दे विच सी हाँ जी, हाँ जी, पहला सीखे। बलदेव, डॉक्टर देवगन, महेंद्र बारा, वजीर सिंह जी, दविंदर, बबली, इन्हों के नाँ है तुम इतने अगे हो, हाँ जी तो और कोई नहीं कह रहा वेटिंग इन दी वेटिंग रूम। उन्होंने मैंने कहे भावे ठीक बटन दबा, फिर था वो फिर। आवाज आ जाएगी तुम्हें भी कोई आ जाता जो वेटिंग रूम है।
जी चलो आएगा तो मैं एंटर कर देंगे। पहला क्वेश्चन असी गुरदेव तो शुरू करते हैं। गुरु हरगोबिंद ते गुरु गोबिंद सिंह जी का रिलेशनशिप दसो। भाई हाँ हरगोबिंद जी, लंबा चौड़ा तो नहीं है। दादा सॉरी जी, ग्रैंडफादर, सॉरी, हाँ पोता, दादा दे पोतरा जी, दादा पुत्र, ग्रैंडफादर। गुरु गुरु हरगोबिंद साहब के बेटे गुरु तेग बहादुर, गुरु तेग बहादुर के बेटे गुरु गोबिंद सिंह। तो पहला ये दादा पोतरे दा अगों देखो। जसबीर जी तुसी भी जरा ध्यान नाल सुनो। गुरु हरगोबिंद साहब के फादर कौन ने? गुरु गुरु अर्जुन हरगोबिंद साहब के फादर कौन ने? अर्जुन। जी, फादर गुरु अर्जुन अर्जन देव जी। जी, गुरु गुरु अर्जन। अर्जुन सो पहला उन्होंने दोनों का सांझ ये है बलदेव जी के गुरु हरगोबिंद साहब के फादर भी मार्टर ने देव ते गुरु मेरे ख्याल जी। जी देवी मार्टर है गुरु गोबिंद सिंह देवी। ते गुरु तेग बहादुर गुरु गोबिंद सिंह के फादर भी मार्टर ने। अच्छी गल कर रहे हैं गुरु तेग गुरु गोबिंद सिंह ते गुरु गोबिंद सिंह ते गुरु हरगोबिंद दे। गुरु गुरु हरगोबिंद साहब के फादर गुरु अर्जन देव जी तो पहले शहीद ने मार्टर को। इसी तरह ही गुरु गोबिंद सिंह के फादर गुरु तेग बहादुर दोनों गल मिलती है ना जी। उन्होंने फादर गोबिंद भी मार्टर ने पोतरे दे भी ते दादे दे भी। नंबर दो दोनों दे बच्चे जड़े पैदा हुए आप जे संसार चो आए दोनों बहुत साल बाद आए उन्होंने पेरेंट्स की मैरिज तो। गुरु हरगोबिंद साहब 16 साल बाद आए तो गुरु गोबिंद सिंह जी 34 साल बाद आए अपने पेरेंट्स की मैरिज तो। जिहड़ा नॉर्मल नहीं है आम जिहड़ा तुसी कहंदे हो भाई बच्चा 5 साल बाद जमया या 2 साल बाद जमया ते हुण पक क्योंकि फिर तुहानूं रीजन हैगे ने तुहाडे कोल पर असीं रीजन ते नहीं वाह जा रहे। वाह फिर गुरु हरगोबिंद बलदेव जी इज दी ओनली सन ऑफ हिज फादर। गुरु गोबिंद सिंह इज आल्सो द ओनली ओनली सन, सन ऑफ हिज फादर। ये गल्ला सारियां हैं ने लिखी हुई पर कई बार तुम इन्होंने मिला नहीं सकते। मिलाना तो माइंड दे विच मिलती है नहीं गल्ला। ओके हुण मैरिज भी तिना दे अगली चीज बहुत ही अनयूजुअली कॉमन है। गुरु हरगोबिंद साहब ने अमृतसर साहब 40 साल रह के अमृतसर साहब छड़ता। गुरु गोबिंद सिंह जी ने 38 साल आनंदपुर साहब रह के छड़ दिता। करता किसी गुरु के जीवन च नहीं आया कि अपना घर छड़ के उन्होंने जाना पिया। इत्थे एक चीज थोड़ा दी डिफरेंट है कि गुरु हरगोबिंद साहब को एक घर है सी। उन्होंने एक घर कीरतपुर बना लिया सी पर दसम पातशाह कोल नहीं महिंदर जी 38 साल की उम्र विच अगर वो आनंदपुर साहब छड़ जाते हैं 42 साल की उम्र विच वो ज्योति जोत तरता 42 साल की उम्र च ज्योति जोत समाते ने 4 साल वो कितने रहे? सिर्फ 1.5 साल आंदा दमदमा साहब ते कुछ 7-8 महीने आंदा दिल्ली। बलदेव जी बादशाह जरा महलां च रहा हो महल छड़ के चला जाता अगे घर ही कोई नहीं। गुरु हरगोबिंद साहब ने जिस वेले ड्यू टू जो भी शाहजहां दे नाल उन्हां दी नाइंसाफी सी उन्होंने अमृतसर साहब छड़िया। ही हैड ए प्लेस इवन इन करतारपुर। पर मैं छड़न की गल कर रहा दोनों नुए दोनों ने हाँ अपना नेटिव घर छड़िया। जी, 40 साल अमृतसर रहे गुरु हरगोबिंद 40 साल कुछ और गल नहीं है। जिस तरह तुसी सारे तुहाडे सारिआं दे पेरेंट्स पाकिस्तान इन्ने इन्ने साल रह के उन्होंने छड़ के आना पाया किन्ना दुख लगा सी। ते गुरु गोबिंद सिंह नु जसबीर कौर अपना महल आनंदपुर साहब छड़ के जिस वेले निकले होणगे उन्होंने मन विच की चलदा होएगा कि मैं कित्थे जाणा। क्योंकि जदों माछी वाले भी गए ने उन्होंने पता नहीं सी कित्थे जाणा। चमकौर दी जंग तक उन्होंने यही नहीं सी पता
चमकौर पहुंचे तक कि मेरी मेरे घरों मेरे मेरी वाइफ कितने ने, माँ हाँ कितने है, बच्चे कितने ने। उन्होंने जी कॉल तो सिर्फ फटे साहब लाते सन। एक बहुत अजीब खेल है तकदीर का। दोनों प्यो दादे ते पोतरे नू अपना घर छड़ना पिया इन्ने इन्ने साल उत्थे रहने तो बाद। दोनों ट्रेन जनरल सन, ठीक है। दोनों ने बैटल्स लड़िया, ये भी ठीक है। आंदा तुहाडे कोल हुण एक चीज उल्ट हो गई। गुरु हरगोबिंद साहब दे वेले हिंदू राजे फ्रेंडली सन। गुरु तेग बहादुर ने शहादत दिती ते वो सारे राजे गुरु गोबिंद सिंह दे एनिमी हो गए। मोस्ट ऑफ दी हिल राजा सारा जड़ा उपद्रव मचाया, गदर मचाया। गुरु गोबिंद सिंह नूं आनंदपुर साहब छड़ना पिया, ये हिल राजा करके सी। वो मुगलों नाल मिल गए। मुगलों नूं तो सारी खबर नहीं होंदी ना। हाँ जी, तुसीं की कहना, बोलो बलदेव जी। मेरी तो यही बेनती है जी कि सारी दी सारी बाणी दसे गुरु साहिबान साढ़े लिए यह दसते हैं कि निज घर विच वासा करना है। यही उन्होंने आप करके दसिया है, निज कर निज कर निज कर। बिल्कुल नहीं, वो तो एक एग्जाम्पल ही थे कि फिर भी उन्होंने जिस वे चार बच्चे गए सन तो जेडे तुसी पढ़ते हो आमतौर से, इन पुत्रन के शीश पे वार दिए सुत चार, चार गए तो क्या हुआ जब जीवत लाख हजार। जिन्हें भी लिखे है तो गुरु गोबिंद सिंह की फीलिंग ही है ना। अज असि जिंदा तो गुरु गोबिंद सिंह करके जिंदा। फिर दोनों की जी एज ग्रुप है वो 40s है। गुरु हरगोबिंद साहब 49 ते गुरु गोबिंद सिंह जी 42। एक और चीज बड़ी कॉमन है, वाइफ। उन्होंने भी 3 वाइफ, उन्होंने भी 3 वाइफ, और किसी गुरु दिया नहीं है। सो कई चीजा तुम लग जा, तुम बड़े हैरान होंगे हो भी है इस तरह है। उन्होंने 6 बच्चे, उन्होंने 4 बच्चे। पर तख्त भी उन्होंने दोनों गुरु ने बनाए। कोई कोई हिम नहीं लिखी। उन्होंने कोई हिम गुरु ग्रंथ साहब विच नहीं। गुरु गोबिंद सिंह ने हिम लिखी भी पर गुरु ग्रंथ साहब विच नहीं है। उन्होंने देखो गुरु ग्रंथ साहब खुद लिखवाया भी पर अपनी बाणी ऐड नहीं की। पहला तख्त गुरु हरगोबिंद साहब ने बनाया, बाकी चारे तख्त गुरु गोबिंद सिंह के नाम दे। पहली बैटल अमृतसर की सी, उन्हों की पहली मेन बैटल बगनानी की सी, जी बगानी जिन्होंने कहते हो। सो यह कुछ 10-12 चीज़ा ने जिड़िया तुम देख दे, स्पेशली उन्होंने घरों शहर का छड़ना। ये बड़ी अजीब जी कहानी सी। हूँ जी चीज़ मैं तुम्हारे नाल एक होर साझी करना चाहना। अमृतसर साडा दिल वसदा, वैसे तो हर गुरुद्वारे च वसदा पर अमृतसर ते तुसी अरदास भी कहंदे हो ना। अरदास करदे हो, अमृतसर जाना है भी कहंदे हो। जे असी इंडिया जाना जी ते अमृतसर मत्था जरूर टेकांगे। फिर भी वजीर जी इन्ने साल रहने तो बाद गुरु हरगोबिंद साहब अमृतसर साहब छड़ के चले गए। इको ही सवाल है बाद है जरा तुहानू डिस्टर्ब करता। हुण हरिमंदर साहब की सांभ किन्ने की? तुहाडा पहला ख्याल आएगा बाबा बुढ़ा होणगे, जी फिर ख्याल आएगा शायद भाई गुरदास होणगे, फिर तुसी किताबां दे पन्ने पलटते हो। वो ते दोनों इस तो पहला उत्ते जा चुके ने, दोनों इस संसार में छड़ चुके ने। इहदा मतलब है बाबा बुढ़ा ते भाई गुरदास ते हो नहीं सकते, और कौन रह गया? हिस्टोरिकल नाम भी कौन ही तुहाडे कोल? फिर तुसी ये कहंदे हो कि कुछ मसंद, ये हुण सिर्फ अपना सोच सोच ही है बलदेव, और कुछ नहीं है। कुछ जिहड़े जी वड्डे मसंद सन उन्हां दी ड्यूटी लगा के ग्रंथ साहब का प्रकाश करके चंगी तरह उन्हां नूं समझा के गुरु हरगोबिंद साहब अमृतसर तो तुरे। पर यह सानू सारिआं नूं पता है कि पृथ्वी चंद ते उहदे सारे जिहड़े स्काउंडरल दोस्त सन, वो तो इस
इस फाक च बैठे सन कदों ये इतों जान असं हरिमंदर साहब से कब्जा करिए। इमीडिएटली इमीडिएटली फिर उन्होंने हरिमंदर साहब से कब्जा किया और ये कब्जा 1698 तक चलिया। कमाल हूँ आया हूँ ये उन्होंने जरा कब्जा ना अभी ध्यान ना सुन लो 1638 विच गुरु हरगोबिंद साहब अमृतसरों गए 1698 विच गुरु गोबिंद सिंह जी ने आनंदपुर साहब तो सिख भेजे टू टेक ओवर द कंट्रोल ऑफ हरिमंदर साहब। उदों जरा हरजी सी ना पोतरा वो भी अगों बच्चे जोड़े सन वह संभाल रहे सन हरिमंदर साहब न उन्होंने जिसने सुनिया कि गुरु पता तो होएगा ना ये सारे कदन ही ना एक दूजे के कि गुरु गोबिंद सिंह ने बच्चे सिख भेजे ने फिर वो उतों अमृतसर छड़ के दौड़ गए। सो ये याद रखना 63 हीयर हरिमंदर साहब से कब्जा नहीं रहा जो गुरु हरगोबिंद साहब अमृतसर छड़ के पहला वो जाके करतारपुर रहे ने 5 साल तो फिर करतारपुर साहब तो बाद वो कीरतपुर गए। हूँ क्विकली मैं जरा अज का वाक है वो बारे गल कर ला। अष्टपदी है 311 अष्टपदियां ने गुरु ग्रंथ साहब के और मैं तुम दस चुका कि किन्ने रागों के अष्टपदी नहीं हैगी। बड़े आसान अखर ने गुरु नानक साहब जी के और इस करके एक चौ अष्टपदी होर भी थोड़ी जी लेंथ विच है क्योंकि हर स्टेंदे दियां अगों चार पंक्तियां ने चौतुकी है तो जे अठ पदे ने तो चौतुकी है तो मतलब 32 लाइन्स ने तुहाडे कोल। दुबधा ना पढ़ो हर बिन होर ना पूजो मड़े मसान ना जाई। कोई दुबधा नहीं कोई शक नहीं कुछ ना करो ਹੋਰ ਕਿਸੇ ਚੀਜ਼ ਵਿੱਚ ਤੁਸੀਂ ਆਪਣੇ ਆਪ ਨੂੰ ਉਲਝਾਓ ਹੀ ਨਾ। ਉਸ ਵੇਲੇ ਮਣੀ ਬਸੰਤ ਜਾ ਕੇ ਪੂਜਾ ਕਰਦੇ ਸਨ ਨਾ ਕਿਧਰੇ ਵੀ ਜਾਣ ਦੀ ਲੋੜ ਨਹੀਂ। ਆਪਣੇ ਮਨ ਵਿੱਚ ਉਸ ਅਕਾਲ ਪੁਰਖ ਨੂੰ ਪੂਜੋ ਆਪਣੇ ਮਨ ਵਿੱਚ ਉਸ ਵਾਹਿਗੁਰੂ ਨੂੰ ਕਿਹਾਓ ਇਹ ਗੁਰੂ ਨਾਨਕ ਦਾ ਉਪਦੇਸ਼ ਹੈ। ਦੁਬਧਾ ਨਾ ਪੜੋ ਕੋਈ ਤੁਹਾਡੇ ਅੰਦਰ ਦੋ ਗੱਲਾਂ ਨਹੀਂ ਚੱਲਣੀਆਂ ਚਾਹੀਦੀਆਂ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਡਿਊਲਿਟੀ ਦੀ ਗੱਲ ਨਹੀਂ ਹੋਣੀ ਚਾਹੀਦੀ। ਹਰ ਬਿਨ ਹੋਰ ਨਾ ਪੂਜੋ ਪਰਮਾਤਮਾ ਤੋਂ ਇਲਾਵਾ ਹੋਰ ਕਿਸੇ ਨੂੰ ਤੁਸੀਂ ਧਿਆਣਾ ਹੀ ਨਹੀਂ। ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ ਬਗਾਨੇ ਘਰ ਪਰ ਘਰ ਜਾਵਾਂ ਨਾ ਤੁਹਾਡੇ ਅੰਦਰ ਤ੍ਰਿਸ਼ਨਾ ਦੀ ਅੱਗ ਬਲੇ ਨਾ ਤੁਸੀਂ ਕਿਸੇ ਟ੍ਰੈਸ ਪਾਸ ਕਰੋ ਔਰ ਤ੍ਰਿਸ਼ਨਾ ਦੀ ਅੱਗ ਸਿਰਫ ਨਾਮ ਨਾਲ ਹੀ ਬੁਝ ਸਕਦੀ ਹੈ। ਤ੍ਰਿਸ਼ਨਾ ਨਾਮ ਬੁਝਾਈ ਘਰ ਭੀਤਰ ਘਰ ਮਤਲਬ ਤੁਹਾਡਾ ਮਾਇੰਡ ਹੀ ਹੈ ਘਰ ਭੀਤਰ ਕਰ ਗੁਰੂ ਦਿਖਾਇਆ ਸਹਿਜ ਰਤੇ ਮਨ ਪਾਈ। ਉਹ ਇੱਕ ਵਾਰੀ ਤੂੰ ਆਰਾਮ ਨਾਲ ਦੇਖ ਆਪਣੇ ਮਨ ਦੇ ਅੰਦਰ ਝਾਕ ਕੇ ਦੇਖ ਆਪਣੇ ਮਨ ਦੀ ਗੱਲ ਸੁਣ ਆਪਣੀ ਕੌਨਸ਼ੀਅਸ ਦੀ ਗੱਲ ਸੁਣ ਉੱਥੇ ਹੀ ਹੈ ਵਾਹਿਗੁਰੂ ਉੱਥੋਂ ਹੀ ਤੂੰ ਲੱਭ ਲੈਣਾ ਉਹਨੂੰ ਕਿਤੇ ਵੀ ਜਾਣ ਦੀ ਇਹ ਸਹਿਜ ਸੁਭਾਅ ਦੀ ਗੱਲ ਹੈ। ਆਰਾਮ ਨਾਲ ਸੋਚ ਦੁਬਧਾ ਵਿੱਚ ਨਾ ਪਾਓ ਆਪਣੇ ਆਪ ਨੂੰ ਇੰਟੈਂਗਲ ਨਾ ਕਰ ਇੱਧਰ ਉੱਧਰ ਕਿਧਰੇ ਦੌੜਿਆ ਭਜਿਆ ਨਾ ਫਿਰ ਕਰ ਪਿੱਤਰ ਕਰ ਗੁਰੂ ਦਿਖਾਇਆ ਸਹਿਜ ਰਤੇ ਮਨ ਪਾਈ ਤੂੰ ਆਪੇ ਦਾਣਾ ਆਪੇ ਪੀਣਾ ਸਭ ਕੁਛ ਤੂੰ ਜਾਣਦਾ ਹੈ ਸਭ ਕੁਛ ਤੂੰ ਦੇਖਦਾ ਹੈ ਤੂੰ ਦੇਵੇ ਮਤ ਸਾਈ ਤੂੰ ਹੀ ਸਾਨੂੰ ਸਾਰੀ ਮਤ ਸਾਰੀ ਨੌਲੇਜ ਸਭ ਕੁਛ ਜੋ ਸਿਖਾਇਆ ਲਾਈਫ ਵਿੱਚ ਉਹ ਤੂੰ ਹੀ ਸਿਖਾਇਆ ਤੇਰੇ ਇਲਾਵਾ ਸਾਡੇ ਕੋਲ ਹੋਰ ਕੋਈ ਮਤ ਹੈ ਹੀ ਨਹੀਂ ਹੋਰ ਅਸੀਂ ਕਿਸੇ ਨੂੰ ਜਾਣਦੇ ਹੀ ਨਹੀਂ। ਠੀਕ ਹੈ ਬਿਲਕੁਲ ਠੀਕ ਹੈ ਹੁਣ ਅਸੀਂ ਜਾਈਏ ਮੁੜ ਕੇ ਜਪਜੀ ਸਾਹਿਬ ਦੇ ਉਸ ਤੋਂ ਬਾਅਦ ਅਸੀਂ ਕਰਾਂਗੇ ਜਿਹੜੇ ਅੱਜ ਦੇ ਵਾਕ ਨੇ ਜਿਹੜੇ ਦੋ ਵਾਕ ਉਹਨੇ ਰੱਖੇ ਨੇ ਤੇ ਫਿਰ ਮੈਨੂੰ ਉਹਨਾਂ ਤੁਹਾਡਾ ਜਪਜੀ ਸਾਹਿਬ ਚਾਹੀਦਾ ਤੁਹਾਡੇ ਸਾਹਮਣੇ ਉਹ ਜ਼ਰੂਰੀ ਹੈ ਕਿਉਂਕਿ ਜਦੋਂ ਚਾਰ ਚਾਰ ਲਾਈਨਾਂ ਮੈਂ ਚਾਹਾਂਗਾ ਉੱਥੋਂ ਪੜ੍ਹੋ ਵਾਹਿਗੁਰੂ ਅੱਜ ਤੋਂ ਬਾਅਦ ਤੁਸੀਂ ਇਹ ਸਮਝੋ ਕਿ
ਜਦੋਂ ਅਸੀਂ ਜਪੁਜੀ ਸਾਹਿਬ ਪੜ੍ਹਨਾ ਅਸੀਂ ਇੱਕ ਰੱਟੀ ਹੋਈ ਚੀਜ਼ ਨਹੀਂ ਪੜ੍ਹਨੀ, ਕਿਉਂ ਕਰ ਸਤਨਾਮ ਕਰਤਾ ਪ੍ਰਗਟ ਨਿਰਭਉ, ਗੱਡੀ ਚਲਾ ਕੇ ਸਿੱਧਾ ਪਹੁੰਚ ਗਏ ਆਪਣੇ ਸਲੋਕ ਪਵਨ ਗੁਰੂ ਪਾਣੀ ਪਿਤਾ, ਇੰਝ ਨਹੀਂ। ਮਿੰਦਰ ਹੈ ਤੁਹਾਡੇ ਕੋਲ ਗੁਟਕਾ ਹੋ ਨਾ, ਹਾਂਜੀ ਹਾਂਜੀ ਮੈਂ, ਤੁਸੀਂ ਅਗਰ 23rd, 24th ਅਤੇ 25th ਪੌੜੀ 'ਤੇ ਜਾਓਗੇ ਤੁਸੀਂ ਦੇਖੋਗੇ ਕਿ ਇਹਨਾਂ ਦੇ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਗੁਰੂ ਨਾਨਕ ਨੇ। ਫੋਰ ਐਗਜ਼ਾਮਪਲ ਪੌੜੀ 23 ਵਿੱਚ ਉਹ ਕਹਿੰਦੇ ਨੇ, ਸਾਲਾ ਹੀ ਸਾਲਾ ਇੱਥੀ ਸੁਰਤ ਨਾ ਪਾਇਆ, ਨਦੀਆਂ ਅਤੇ ਵਾਹ ਪਵਨ ਸਮੁੰਦ ਨਾ ਜਾਣੀਏ, ਸਮੁੰਦ ਸਾਹ ਸੁਲਤਾਨ ਗਿਰਿਆ ਸਿੱਟੀ ਮਾਲ ਧਨ, ਕੀੜੀ ਤਿਲ ਨਾ ਹੋਣੀ ਜਿੱਥ ਮਨੋ ਨਾ ਵਿਸਰੇ, ਐਜ ਸਟ੍ਰੀਮਸ ਐਂਡ ਰਿਵਰਸ ਵਟ ਐਵਰ ਫਾਲ ਇਨ ਓਸ਼ਨ ਵਿਦਾਊਟ ਨੋਇੰਗ ਦੀ ਡੈਪਥ ਐਂਡ ਵਾਸਟਨੈਸ, ਐਗਜੈਕਟਲੀ ਇਨ ਦੀ ਸੇਮ ਵੇ ਵਨ ਸ਼ੁੱਡ ਪ੍ਰੇਸ ਹਿਮ ਵਿਦਾਊਟ ਟਰਾਇੰਗ ਟੂ ਨੋ ਹਿਮ। ਜੋ ਖੈਰ ਮੈਂ ਟਰਾਂਸਲੇਸ਼ਨ ਨਹੀਂ ਕਰ ਰਿਹਾ, ਇਹ ਇੱਕ ਪੌੜੀ ਹੈ ਜਿਹਦੇ ਵਿੱਚ ਉਹਨਾਂ ਨੇ ਪਰਮਾਤਮਾ ਦੇ ਬਾਰੇ ਗੱਲ ਕੀਤੀ ਹੈ, ਪਰਮਾਤਮਾ ਦੇ ਬਾਰੇ ਤੁਹਾਨੂੰ ਦੱਸਿਆ, ਉਹਦੀ ਸਿਫਤ ਸਲਾਹ ਕੀਤੀ ਹੈ। ਪੌੜੀ 26 ਵੀ ਦੇਖੋ, ਅੰਦਰਾਂ ਸਿਫਤੀ ਅੱਛਾ ਕਹਿਣਾ, ਅੱਧੀ ਪੌੜੀ ਦੇ ਵਿੱਚ ਉਹਨਾਂ ਨੇ ਸਿਰਫ ਅੰਤ ਦੀ ਗੱਲ ਕੀਤੀ ਹੈ ਕਿ ਪਰਮਾਤਮਾ ਦਾ ਕੋਈ ਅੰਤ ਹੀ ਨਹੀਂ ਹੈ। ਇਹ ਵੀ ਬਲਦੇਵ ਜੀ ਸਾਰੀ ਸਿਫਤ ਸਲਾਹ ਹੈ। ਥੱਲੇ ਵੀ ਹੈ, ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਇਹ ਵੋਟ ਉੱਚਾ ਹੋ ਜਾਣਾ, ਸਾਰੀ ਸਿਫਤ ਸਲਾਹ 'ਤੇ ਪੌੜੀ ਹੈ। ਹੁਣ 24 'ਤੇ ਜਾਓ, 25 'ਤੇ ਜਾਓ, 25 'ਤੇ ਜਾਓ, ਇਹਦੇ ਵਿੱਚ ਜਿਹੜਾ ਇੱਕ ਲਾਈਨ ਜਿਹੜੀ ਤੁਹਾਨੂੰ ਸਭ ਕੁਛ ਦੱਸ ਦਿੰਦੀ ਹੈ ਉਹ ਲਾਸਟ ਲਾਈਨ ਹੈ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਇਹ ਗੁਰੂ ਨਾਨਕ ਸਾਹਿਬ ਨੇ ਇੱਕ 38 ਦਿਨ ਕਹਿ ਲਓ, 38 ਪਹਿਰੇ ਕਹਿ ਲਓ, 38 ਸੈਂਡੇ ਕਹਿ ਲਓ, ਉਹਨਾਂ ਦੇ ਵਿੱਚ ਤੁਹਾਨੂੰ ਇੱਕ ਗਿਆਨ ਦਿੱਤਾ। ਮੈਂ ਤਾਂ ਤੁਹਾਨੂੰ ਗੱਲ ਕਿਹਾ ਸੀ ਵੀ ਕਲਾਸ ਲੱਗੀ ਹੈ ਜਿਹਨੂੰ ਉਹ ਪੜ੍ਹਾ ਰਹੇ ਨੇ ਜਗ੍ਹਾ ਬਾ ਜਗ੍ਹਾ, ਉਹ ਉਸ ਅਕਾਲ ਪੁਰਖ ਜਿਹਦੇ ਨਾਲ ਜੋੜਨਾ ਚਾਹੁੰਦੇ ਨੇ ਉਹਦੀ ਉਹ ਤਾਰੀਫ ਕਰਦੇ ਨੇ। ਬਾਕੀ ਜਿਹੜੀਆਂ ਪੌੜੀਆਂ ਨੇ ਉਹਨਾਂ ਦੇ ਵਿੱਚ ਉਹਨਾਂ ਦੱਸਿਆ ਕਿ ਜੇ ਤੁਸੀਂ ਪਰਮਾਤਮਾ ਤੱਕ ਪਹੁੰਚਣਾ, ਆਪਣੇ ਆਪ ਨੂੰ ਸਾਫ਼ ਸੁਥਰਾ ਕਿਵੇਂ ਰੱਖ ਸਕਦੇ ਹੋ, ਆਪਣੇ ਆਪ ਨੂੰ ਇਸ ਯੋਗੀ ਕਿਵੇਂ ਬਣਾ ਸਕਦੇ ਹੋ ਕਿ ਤੁਸੀਂ ਪਰਮਾਤਮਾ ਤੱਕ, ਰੋਜ਼ ਨਹੀਂ ਤੁਸੀਂ ਕਹਿੰਦੇ ਕਿ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਓ, ਆਪਣੇ ਆਪ ਆਪਣੀ ਆਪਣਾ ਜੀਵਨ ਸਾਫ਼ ਕਰੋ, ਆਪਣੀ ਰੂਹ ਨੂੰ ਸਾਫ਼ ਕਰੋ। ਸੋ ਮੈਂ ਤੁਹਾਨੂੰ ਆ 9 ਪੌੜੀਆਂ ਦੇ ਨੰਬਰ ਦੇ ਦੇਣਾ, ਨੰਬਰ 3, ਨੰਬਰ 4, ਨੰਬਰ 7, ਨੰਬਰ 23, 24, 25, 26, 32 ਅਤੇ 33। ਇਹਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਬੱਚਿਆਂ ਪਰਮਾਤਮਾ ਦੀ ਉਪਮਾ ਕਰਕੇ ਦਿਖਾਇਆ। ਤੁਸੀਂ ਵੀ ਬੱਚੇ ਹੋ ਮੇਰੇ ਇੱਥੇ, ਮੈਂ ਗੁਰੂ ਨਾਨਕ ਦਾ ਮੈਸੇਜ ਤੁਹਾਨੂੰ ਦੇ ਰਿਹਾ। ਇਹਨਾਂ ਪੌੜੀਆਂ ਦੇ ਵਿੱਚ ਤੁਸੀਂ ਕਦੀ ਬਹੁਤ ਜੀ ਘਬਰਾਏ, ਕੋਈ ਇਹਨਾਂ ਵਿੱਚ ਇੱਕ ਪੌੜੀ ਪੜ੍ਹ ਲਓ, ਉਹ ਤੁਹਾਨੂੰ ਪਰਮਾਤਮਾ ਦੀ ਉਪਮਾ ਦੇ ਬਾਰੇ, ਅੰਤ ਨਾ ਸਿਫਤੀ ਕਹਿਣ ਨਾ, ਅੰਤ ਨਾ ਕਰਨੇ ਦੇਣ ਨਾ, ਫਿਰ ਜੋੜ ਦੇ ਆ ਜਾਏਗੀ, ਜੋੜ ਨਾ ਸਿਫਤੀ ਗਿਆਨ ਵਿਚਾਰ, ਜੋੜ ਨਾ ਜੁਗਤੀ ਛੁੱਟੇ ਸੰਸਾਰ। ਸੋ ਤੁਹਾਨੂੰ ਜੋੜ ਦੇਗੀ, ਉਹਦਾ ਜੋੜ ਕਿੰਨਾ, ਉਹਦੀ ਸਿਫਤ ਕਿੰਨੀ ਹੈ, ਉਹਦਾ ਅੰਤ ਕੀ ਹੈ। ਇਹ 4 ਪੌੜੀਆਂ ਵਿੱਚ, 7 ਪੌੜੀਆਂ ਵਿੱਚ ਗੁਰੂ ਨਾਨਕ ਨੇ ਬੰਦ ਕਰਤਾ। ਹੁਣ ਅਗਰ ਅਸੀਂ ਹੋਰ ਗੁਰੂ ਨਾਨਕ ਨੇ ਕੀ ਲਿਖਿਆ ਤਾਂ ਅਸੀਂ ਉਹਨੂੰ ਕਿਵੇਂ ਜੋੜਨਾ ਆਪਣੀ ਆਪਣੀ ਸੁਰਤ ਨਾਲ। ਅੱਠ ਪੌੜੀਆਂ ਤਾਂ ਬਹੁਤ ਹੀ ਆਸਾਨ ਨੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਪਰਮਾਤਮਾ ਨੂੰ ਮਿਲਣਾ ਤੇ ਕੋਈ ਪ੍ਰਬੰਧ ਕਰੋ ਆਪਣੇ ਜੀਵਨ ਦਾ, ਜਿੱਥੇ ਤੁਸੀਂ ਵਾਹਿਗੁਰੂ ਦਾ ਨਾਂ ਜਾ ਕੇ ਸੁਣੋ। ਤੁਹਾਡੇ ਤਾਂ ਮੇਰੇ ਖਿਆਲ ਸਾਰੇ ਗੁਰਦੁਆਰੇ ਜਾਣ ਵਾਲੇ ਨੇ, ਸਾਰੇ ਪਰਮਾਤਮਾ ਦਾ ਨਾਂ ਸੁਣਦੇ ਹੋਣਗੇ। ਸੋ ਇਹ ਕੁਆਲੀਫਿਕੇਸ਼ਨ ਤੁਹਾਡੇ ਸਾਰਿਆਂ 'ਚ ਹੈ, ਮੇਰਾ ਤਾਂ ਖਿਆਲ ਜਾਂਦੇ ਹੋ ਸਾਰੇ ਗੁਰਦੁਆਰੇ। ਹਾਂਜੀ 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 ਥੈਂਕ ਯੂ, ਠੀਕ ਹੈ, ਮੈਂ ਹਾਂ ਹੀ ਸੁਣਨੀ ਸੀ, ਆ ਗਈ ਹਾਂ। ਸੋ ਇਹ 4 ਪੌੜੀਆਂ ਤੁਸੀਂ ਕੁਆਲੀਫਾਈ ਕਰ ਗਏ, ਅਗਲੀਆਂ 4 ਤੇ ਵੈਸੇ ਹੀ ਤੁਸੀਂ ਕੁਆਲੀਫਾਈ ਕਰਦੇ ਹੋ, ਇੱਥੇ ਬੈਠੇ ਹੋ ਕਿ ਤੁਸੀਂ ਉਹਨੂੰ ਮੰਨਦੇ ਹੋ, ਤੁਸੀਂ ਪਰਮਾਤਮਾ ਵਿੱਚ ਯਕੀਨ ਰੱਖਦੇ ਹੋ। ਤੁਸੀਂ ਇਹ ਨਹੀਂ ਕਦੀ ਕਹਿੰਦੇ ਸੁਨਾਮੀ ਕਿਉਂ ਆਇਆ, ਇਹ ਵਾਲਕੋਨਾ ਕਿਉਂ ਫਟਿਆ, ਇਹ ਹਨੇਰੀ ਕਿਉਂ ਚੱਲੀ ਹੈ, ਇਹ ਨਹੀਂ ਤੁਸੀਂ ਕਹਿੰਦੇ। ਤੁਸੀਂ ਕਹਿੰਦੇ ਹੋ ਜੇ ਸੁਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ, ਹਨੇਰੀ ਆਈ ਜੇ ਅੱਧਾ ਘਰ ਉੜ ਗਿਆ
ਤੁਸੀਂ ਗੋਡਿਆਂ ਤੇ ਭਾਰੇ ਬੈਠ ਕੇ ਕਹਿੰਦੇ ਹੋ ਥੈਂਕ ਯੂ ਵਾਹਿਗੁਰੂ, ਅੱਧਾ ਤੇ ਤੂੰ ਬਚਾਤਾ, ਵਾਹਿਗੁਰੂ ਤੁਸੀਂ ਉਹਦੀ ਸਿਫਤ ਕਰਦੇ ਹੋ। ਇਹ 8 ਪੌੜੀਆਂ ਨੂੰ ਜਿਸ ਵੇਲੇ ਤੁਸੀਂ ਮਾਸਟਰ ਕਰ ਲੈਂਦੇ ਹੋ ਬਲਦੇਵ ਜੀ, ਤੁਹਾਡੇ ਤੇ ਵਾਹਿਗੁਰੂ ਦੀ ਬਖਸ਼ਿਸ਼ ਹੋ ਜਾਂਦੀ ਹੈ ਵੀ ਤੁਸੀਂ ਡੈਫੀਨੇਟਲੀ ਵਨ ਡੇ ਉਸ ਅਕਾਲ ਪੁਰਖ ਦੇ ਦਰਸ਼ਨ ਕਰੋਗੇ। ਉਹ ਅਕਾਲ ਪੁਰਖ ਜਿਹਦਾ ਸਿਫਤ ਤੁਹਾਨੂੰ ਦੱਸ ਚੁੱਕਾ ਮੈਂ, ਜਿਹਦਾ ਕੋਈ ਅੰਤ ਨਹੀਂ, ਅੰਤ ਨਾ ਸਿਫਤੀ ਕਹਿਣ ਨਾ ਅੰਤ, ਜਿਹੜਾ ਜਿਹਦੇ ਜਿੰਨਾ ਜ਼ੋਰ ਕਿਸੇ ਦਾ ਨਹੀਂ, ਜ਼ੋਰ ਜ਼ੋਰ ਨਾਲ ਚੁੱਕਤੀ ਛੁੱਟੇ ਸੰਸਾਰ। ਸੋ ਇਹ 8 ਪੌੜੀਆਂ ਵੀ ਹੋ ਗਈਆਂ, 7 ਉਹ ਹੋ ਗਈਆਂ, ਇਹ 15 ਤੇ ਤੁਹਾਡੀ ਕਹਾਣੀ ਚੱਲ ਗਈ। ਹੁਣ ਗੁਰੂ ਨਾਨਕ ਸਾਹਿਬ ਤੁਹਾਨੂੰ ਐਕਚੁਅਲੀ ਸਮਝਾਉਣ ਵਾਸਤੇ ਕਿ ਹੋਰ ਵੀ ਬੜੇ ਬੰਦੇ ਲੱਗੇ ਨੇ ਰੱਬ ਨੂੰ ਰੱਬ ਨੂੰ ਲੱਭਣ, ਉਹ ਤੁਹਾਨੂੰ ਇੱਕ ਸਾਧੂ ਤੇ ਘਰ ਲੈ ਜਾਂਦੇ ਨੇ, ਉੱਥੇ ਬੜੀਆਂ ਬੜੀਆਂ ਚੀਜ਼ਾਂ ਦਿਖਾਉਂਦੇ ਨੇ। 3 ਜਗ੍ਹਾ ਗੁਰੂ ਨਾਨਕ ਸਾਹਿਬ ਨੇ 3 ਜਾਂ 4 ਤੁਹਾਨੂੰ ਐਕਚੁਅਲੀ ਪ੍ਰੈਕਟੀਕਲ ਮਿੰਦਰ ਦੀ ਚੀਜ਼ਾਂ ਦਿਖਾਈਆਂ। ਯੋਗੀ ਦਾ ਘਰ ਦਿਖਾਇਆ, ਐਕਚੁਅਲੀ ਸ਼ੁਰੂ ਉਹਨਾਂ ਨੇ ਕੀਤਾ ਤੁਹਾਨੂੰ 38ਵੀਂ ਪੌੜੀ ਤੋਂ, ਸ਼ੁਰੂ ਉਹਨਾਂ ਨੇ ਕੀਤਾ ਤੁਹਾਨੂੰ ਗੋਲਡ ਸਮਿਥ ਤੇ ਲਿਜਾ ਕੇ ਕਿ ਤੁਹਾਨੂੰ ਮੈਂ ਢਾਲਣਾ। ਗੁਰੂ ਨਾਨਕ ਨੇ ਕਿਹਾ ਮੈਂ ਤੁਹਾਨੂੰ ਢਾਲਣਾ ਹੈ, ਜਿਸ ਤਰ੍ਹਾਂ ਨਹੀਂ ਬਣਦੀ ਸਿੱਕਾ ਨਹੀਂ ਬਣਦਾ ਮਿੰਟ ਵਿੱਚ, ਉਹ ਮਿੰਟ ਵਿੱਚ ਸਿੱਕਾ ਨਿਕਲਦਾ ਨਾ ਤੇਜ਼, ਜਿੱਦਾਂ ਮਿੰਟ ਵਿੱਚ ਕੋਇਨ ਬਣਦੇ ਨੇ। ਗੁਰੂ ਨਾਨਕ ਨੇ 38 ਪੌੜੀ ਤੋਂ ਸ਼ੁਰੂ ਕੀਤੀ ਹੈ, ਪਰ ਲਾਈਕ ਸਾਨੂੰ ਪਹਿਲਾਂ 38 ਪੜ੍ਹਨੀ ਚਾਹੀਦੀ ਹੈ, ਅਸੀਂ ਆਪਣੇ ਆਪ ਨੂੰ ਕਿਵੇਂ ਢਾਲਾਂਗੇ ਜਪੀ ਸਾਹਿਬ ਸਮਝਣ ਲਈ। ਉੱਥੇ ਉਹ ਇੱਕ ਸੁਨਿਆਰੇ ਦੀ ਦੁਕਾਨ ਤੇ ਸਾਨੂੰ ਲਿਜਾਉਂਦੇ ਨੇ, ਉਹ ਦਿਖਾਉਂਦੇ ਨੇ ਕਿ ਸੁਨਿਆਰੇ ਨੂੰ ਜਿਹੜਾ ਜ਼ੇਵਰ ਬਣਾ ਰਿਹਾ ਹੈ ਉਹ ਜ਼ੇਵਰ ਢਾਲਣ ਵਾਸਤੇ ਕੀ ਕੁਛ ਕਰਨਾ ਪੈਂਦਾ, ਤੇ ਤੁਸੀਂ ਜੇ ਆਪਣੇ ਆਪ ਨੂੰ ਇੱਕ ਇੱਕ ਅੱਛਾ ਇਨਸਾਨ ਬਣਾਉਣਾ ਹੈ ਔਰ ਰੱਬ ਨੂੰ ਮਿਲਣਾ, ਤੁਸੀਂ ਆਪਣੇ ਆਪ ਨੂੰ ਕਿਵੇਂ ਢਾਲ ਸਕਦੇ ਹੋ, ਉਹ ਉਹਨਾਂ ਨੇ 38ਵੀਂ ਪੌੜੀ ਵਿੱਚ ਤੁਹਾਨੂੰ ਕਿਹਾ, ਜਿੱਥੇ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਦੁਨੀਆਂ ਨੂੰ ਚਲਾਉਣ ਵਾਸਤੇ ਕਿਸ ਚੀਜ਼ ਦੀ ਲੋੜ ਹੈ, ਅਤੇ ਉਹਨਾਂ ਕਿਹਾ ਕਿ ਤੁਹਾਨੂੰ ਮੈਂ ਚਾਹੁੰਦਾ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ, ਟੀਚਰ ਦੀ ਲੋੜ ਹੈ, ਪੇਰੈਂਟਸ ਦੀ ਲੋੜ ਹੈ, ਫਿਰ ਪੂਰਾ ਅਗਰ ਤੁਹਾਨੂੰ ਯਾਦ ਹੋਵੇ 38ਵੀਂ ਪੌੜੀ, ਅਤੇ ਉਹਨਾਂ ਨੇ ਕਿਹਾ ਤੁਹਾਡੇ ਪੇਸ਼ੈਂਸ ਚਾਹੀਦੀ ਹੈ, ਇੰਟੈਲੀਜੈਂਸ ਚਾਹੀਦੀ ਹੈ, ਨੌਲੇਜ ਚਾਹੀਦੀ ਹੈ, ਪਰਮਾਤਮਾ ਦਾ ਡਰ ਚਾਹੀਦਾ, ਹੋਸਟੈਲਿਟੀ ਚਾਹੀਦੀ ਹੈ, ਪਰਮਾਤਮਾ ਨਾਲ ਪਿਆਰ ਚਾਹੀਦਾ ਔਰ ਸ਼ਬਦ ਦੇ ਨਾਲ ਸਾਂਝ ਚਾਹੀਦੀ ਹੈ। ਇਹ 38ਵੀਂ ਪੌੜੀ ਹੈ, ਫਿਰ ਤੁਸੀਂ ਆਪਣੇ ਮਨ ਨੂੰ ਤਿਆਰ ਕਰ ਲਓਗੇ ਪਰਮਾਤਮਾ ਨੂੰ ਮਿਲਣ ਵਾਸਤੇ। ਸੋ ਨਵਤੇਜ ਜੀ, 38ਵੀਂ ਪੌੜੀ ਇਜ਼ ਐਕਚੁਅਲੀ ਦੀ ਸਟਾਰਟਿੰਗ ਪੁਆਇੰਟ ਆਫ ਟੂ ਅੰਡਰਸਟੈਂਡ ਜਪ ਜੀ ਐਂਡ ਟੂ ਐਬਜ਼ੋਰਬ ਜਪ ਜੀ। ਗੁਰੂ ਨਾਨਕ ਸਾਹਿਬ ਨੇ, ਉਹਨਾਂ ਨੂੰ ਪਤਾ ਕਲਾਸ ਦੇ ਬੱਚੇ ਬਹੁਤ ਲਾਇਕ ਨੇ ਅਤੇ ਹਰ ਚੀਜ਼ ਕਿਤਾਬ ਵਿੱਚੋਂ ਪੜ੍ਹੀ ਨਹੀਂ ਜਾ ਸਕਦੀ, ਅਤੇ ਜਦ ਤੱਕ ਦੇਖੀ ਨਾ ਜਾਏ, ਤਾਂ ਫਿਰ ਉਹਨਾਂ ਨੇ ਇੱਕ ਪੂਰੀ ਜਰਨੀ ਕੀਤੀ ਕੋਸਮੋਸ ਦੀ, ਪੂਰਾ ਉਹਨਾਂ ਨੇ ਤੁਹਾਨੂੰ ਪਰਮਾਤਮਾ ਦਾ ਘਰ, ਪਰਮਾਤਮਾ ਦੇ ਘਰ ਦੇ ਬਾਹਰ ਕੀ ਹੈ 2 ਪੌੜੀਆਂ ਵਿੱਚ ਦਿਖਾਇਆ, ਪੌੜੀ ਨੰਬਰ 27 ਅਤੇ ਪੌੜੀ ਨੰਬਰ 35। ਜੋ ਕੁਛ ਵੀ ਤੁਹਾਨੂੰ ਨੌਲੇਜ ਤੁਹਾਨੂੰ ਚਾਹੀਦੀ ਹੈ ਟੂ ਅੰਡਰਸਟੈਂਡ ਦੀ ਯੂਨੀਵਰਸ, ਟੂ ਅੰਡਰਸਟੈਂਡ ਵਾਹਿਗੁਰੂ, ਇਹ ਇਹ ਹੁਣ ਹੈ ਜੋ ਹੈ, ਇਹ ਤੁਸੀਂ ਦੇਖਣਾ, ਇਹ ਗਿਆਨ ਹੈ ਤੁਹਾਡੇ ਅੰਦਰ ਹੋਣਾ ਚਾਹੀਦਾ, ਉਹ ਵਿਸ਼ਵਾਸ ਹੈ, ਪੇਸ਼ੈਂਸ, ਇਹ ਉਹ ਵਿਸ਼ਵਾਸ ਨੂੰ ਪੈਦਾ ਕਰਨ ਵਾਸਤੇ ਆ। ਇਹ ਪਰਮਾਤਮਾ ਦਾ ਸ੍ਰਿਸ਼ਟੀ ਜਿਹੜੀ ਸਾਜੀ ਹੈ, ਇਹ ਉਹਦੇ ਵਿੱਚ ਜੋ ਕੁਛ ਹੋ ਰਿਹਾ, ਜਰਨੀ ਟੂ ਦੀ ਕੋਸਮੋਸ, ਔਰ ਹੈਰਾਨ ਰਹਿ ਜਾਓਗੇ ਤੁਸੀਂ ਜਿਸ ਵੇਲੇ 27 ਤੇ ਰੋਜ਼ ਪੜ੍ਹਦੇ ਹੋ, ਉਹ ਤੁਹਾਨੂੰ ਸਾਰਿਆਂ ਨੂੰ ਯਾਦ ਹੈ, 27ਵੀਂ ਪੜ੍ਹੋ, 3-4 ਲਾਈਨਾਂ ਪੜ੍ਹੋ, ਹੁਣ ਤੁਸੀਂ ਸਿੱਧੇ ਚਲੇ ਜਾਓ 35ਵੀਂ ਪੌੜੀ ਤੋਂ, ਉਹ ਸ਼ੁਰੂ ਇੱਥੋਂ ਹੁੰਦੀ ਆ, ਕਿਤੇ ਪੌਣ ਪਾਣੀ 35ਵੀਂ 35ਵੀਂ ਪੌੜੀ ਐਗਜੈਕਟਲੀ ਉਹੀ ਤੁਹਾਨੂੰ ਚੀਜ਼ਾਂ ਦੱਸ ਰਹੀ ਹੈ ਗੁਰੂ ਨਾਨਕ ਸਾਹਿਬ ਨੇ, ਜਿਹੜੀਆਂ ਤੁਹਾਨੂੰ 27 'ਚ ਦੱਸੀਆਂ, ਇਹ ਤੁਹਾਨੂੰ ਇੱਕ ਜਰਨੀ ਉਹਨਾਂ ਕਰਾਈ ਹੈ ਪੂਰੇ ਕੋਸਮੋਸ ਦੀ, ਕੋਸਮੋਸ ਦੇ ਵਿੱਚ ਗੁਰਦੇਵ ਜੀ ਕੀ ਹੈਗਾ, ਜਦੋਂ ਵੀ ਕਦੀ 35 ਆਓਗੇ ਨਾ 27 'ਤੇ, ਅਤੇ ਵਰਕਾ ਪਲਟ ਕੇ ਦੇਖੋ ਕਿ 35 ਵਿੱਚ ਤੁਸੀਂ ਮੁੜ ਇਹੋ ਜਾ ਕੇ ਪੜ੍ਹਨਾ, ਠੀਕ ਹੈ। ਅਸੀਂ ਅੱਜ ਕੱਲ੍ਹ ਕੀ ਕਰਦੇ, ਸਾਨੂੰ ਪਤਾ ਹੀ ਨਹੀਂ 35 'ਚ ਕੀ ਹੈ, ਸਾਨੂੰ ਪਤਾ ਨਹੀਂ 27, ਤੁਹਾਨੂੰ ਸਾਰਿਆਂ ਨੂੰ ਯਾਦ ਹੈ, ਜੋ
ਬਹੁਤ ਵਾਰੀ ਕਲਾਸ ਚੁੱਕਿਆ ਸੀ ਜੀ ਡਾਕਟਰ ਸਾਹਿਬ ਨੇ, 3 ਵਾਰੀ ਆਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, 27ਵੀਂ ਪੌੜੀ ਹੈ, ਰਾਗ ਆਸਾ ਦਾ ਪਹਿਲਾ ਹੈ, ਸੋਧਰ ਦਾ ਪਹਿਲਾ ਹੈ, ਪਰ ਇਹ ਭੁੱਲ ਹੀ ਗਏ ਕਹਿਣਾ ਕਿ ਇਹ ਜਪੁਜੀ ਸਾਹਿਬ ਵਿੱਚ ਵੀ ਟਵਾਈਸ ਆਇਆ। ਕਿੰਨੀ ਕੁ ਇੰਪੋਰਟੈਂਟ ਇਹ ਇਨਫੋਰਮੇਸ਼ਨ ਹੈ ਜਿਹੜੀ ਗੁਰੂ ਨਾਨਕ ਸਾਹਿਬ ਤੁਹਾਨੂੰ ਦੱਸਣਾ ਚਾਹੁੰਦੇ ਨੇ। ਇੱਕ ਵਰਲਡ ਨਹੀਂ ਹੈ, ਇਹ ਯੂਨੀਵਰਸ ਵਿੱਚ ਕਈ ਵਰਲਡਸ ਨੇ, ਔਰ ਉਹਨਾਂ ਸਾਰੇ ਵਰਲਡਸ ਦਾ ਤੁਹਾਨੂੰ ਗਿਆਨ ਹੋਣਾ ਚਾਹੀਦਾ। ਜੇ ਉੱਥੇ ਵਿੱਚ ਨਾ ਆਏ ਨੇ ਨਾ ਦੇਵੀ ਦੇਵਤਿਆਂ ਦੇ, ਤੇ ਉਹ ਸਿਰਫ ਸਿੰਬੋਲਿਕ ਨੇ ਕਿ ਤੁਸੀਂ ਜਿਹਨੂੰ ਸਮਝਦੇ ਹੋ ਦੁਨੀਆ ਇਹ ਚਲਾ ਰਹੇ ਨੇ, ਇਹ ਵੀ ਪਰਮਾਤਮਾ ਦੀ ਦਰਗਾਹ ਤੇ ਬੈਠੇ ਪਰਮਾਤਮਾ ਦੇ ਗੀਤ ਗਾ ਰਹੇ ਨੇ। ਫਿਰ ਲਾਸਟਲੀ ਮੈਂ ਤੁਹਾਨੂੰ ਦੱਸਿਆ ਸੀ ਕਿ ਗੁਰੂ ਨਾਨਕ ਸਾਹਿਬ ਯੋਗੀ ਤੇ ਕੁਮਾਰੇ ਦੀ ਦੁਕਾਨ ਤੋਂ ਇਲਾਵਾ ਉਹਨਾਂ ਨੇ ਤੁਹਾਨੂੰ 3 ਚੀਜ਼ਾਂ ਹੋਰ ਦਿਖਾਈਆਂ ਜਿਹੜੀਆਂ ਤੁਹਾਡੀਆਂ ਸੋ ਪੁਰਖ ਦੀ 3 ਪੌੜੀਆਂ ਨੇ। ਨਹੀਂ ਸੋ ਪੁਰਖ ਨਹੀਂ, ਅਸੰਖ ਜਪ 3 ਪੌੜੀਆਂ ਨੇ। ਹਰ ਗੁਰਦੁਆਰਾ ਦਿਖਾਇਆ ਉਹਨਾਂ ਨੇ, ਉਸ ਵੇਲੇ ਖੈਰ ਗੁਰਦੁਆਰਾ ਨਹੀਂ ਸੀ, ਹਰ ਚਰਚ ਦਿਖਾਇਆ, ਹਰ ਮੰਦਿਰ ਦਿਖਾਇਆ, ਹਰ ਮਸਜਿਦ ਦਿਖਾਈ ਹੈ। ਇਹਦਾ ਮਤਲਬ ਹੈ ਉਹ ਜਗ੍ਹਾ ਘੱਟ ਗਿਆਨ ਵਾਲੀਆਂ ਨਹੀਂ ਹੈਗੀਆਂ, ਉੱਥੇ ਵੀ ਗਿਆਨ ਹੈ, ਮੌਲਵੀ ਕੋਲ ਵੀ ਗਿਆਨ ਹੈ, ਪੰਡਿਤ ਕੋਲ ਵੀ ਗਿਆਨ ਹੈ। ਤੁਹਾਡੇ ਨਾਲ ਦੇ ਘਰ ਵਾਲਿਆਂ ਕੋਲ ਵੀ ਗਿਆਨ ਹੈ, ਪਰ ਪਹਿਲਾਂ ਆਪਣੇ ਘਰੋਂ ਗਿਆਨ ਲੈ ਲਓ ਨਾ, ਫਿਰ ਜਾਓ ਨਾਲ ਦੇ ਘਰ, ਪਰ ਗਿਆਨ ਹੈ ਉਹਦੀ ਇੱਜ਼ਤ ਕਰੋ। ਫਿਰ ਗੁਰੂ ਨਾਨਕ ਸਾਹਿਬ ਨੇ ਇਹ ਵੀ ਕਿਹਾ ਕਿ ਤੁਸੀਂ ਇਸ ਤੋਂ ਪਹਿਲਾਂ ਕਿ ਤੁਸੀਂ ਮੇਰੇ ਤੇ ਕੁਛ ਬਲੇਮ ਕਰੋ, ਇਸ ਧਰਤੀ ਦੇ ਵਿੱਚ ਮਾੜੇ ਬੰਦੇ ਵੀ ਹੈ ਨੇ, ਉਹਨਾਂ ਤੋਂ ਬਚ ਕੇ ਰਹੋ, ਕਿਉਂਕਿ ਜੇ ਤੁਸੀਂ ਆਪਣੇ ਬੱਚਿਆਂ ਨੂੰ ਇਹ ਨਹੀਂ ਸਿਖਾਓਗੇ ਕਿ ਜਿਸ ਵੇਲੇ ਗਲੀ 'ਚ ਖੇਡਣ ਜਾਓਗੇ ਤੁਹਾਨੂੰ ਉੱਥੇ ਬੁਰੇ ਬੱਚੇ ਵੀ ਮਿਲਣਗੇ, ਉਹਨਾਂ ਤੋਂ ਬਚ ਕੇ ਰਹਿਣਾ, ਧਿਆਨ ਨਾਲ ਰਹਿਣਾ, ਉਹਨਾਂ ਨਾਲ ਲੜ, ਉਹਨਾਂ ਦੇ ਨੇੜੇ ਨਹੀਂ ਜਾਣਾ। ਬਲਦੇਵ ਜੀ ਗੁਰੂ ਨਾਨਕ ਨੇ ਕਿਹਾ ਤੇ ਚੋਰ ਬੜੇ ਮਿਲਣਗੇ, ਕਾਤਲ ਬੜੇ ਮਿਲਣਗੇ, ਪਰ ਬੱਚਿਓ ਜੋ ਕੁਛ ਮੈਂ ਤੁਹਾਨੂੰ ਪੜ੍ਹਾ ਰਿਹਾ, ਜੋ ਕੁਛ ਮੈਂ ਤੁਹਾਨੂੰ ਸਮਝਾ ਰਿਹਾ, ਉਹਦੇ ਵਾਸਤੇ ਇਹ ਜ਼ਰੂਰੀ ਹੈ ਤੁਸੀਂ ਕਿਸੇ ਸੰਸਥਾ ਵਿੱਚ ਜਾ ਕੇ ਕੋਈ ਇਲਮ ਲੈ ਲਓ, ਕੋਈ ਨੌਲੇਜ ਲੈ ਲਓ, ਕੋਈ ਜ਼ਬਾਨ ਸਿੱਖ ਲਓ, ਕਿਉਂਕਿ ਤੁਹਾਨੂੰ ਸਭ ਤੋਂ ਗ੍ਰੇਟੈਸਟ ਸੋਰਸ ਆਫ ਨੌਲੇਜ ਇਸ ਯੂਨੀਵਰਸਿਟੀ, ਇਸ ਕਾਲਜ, ਇਹ ਵੀ ਗੁਰੂ ਨਾਨਕ ਨੇ ਕਿਹਾ ਤੁਹਾਨੂੰ। ਦੇਖੋ ਇਹ ਤੁਹਾਨੂੰ ਸਭ ਨੂੰ ਪਤਾ ਹੈ, ਪਰ ਕਹਿਣਾ ਪੈਗੰਬਰ ਦਾ ਇਹ ਕਿਹੜਾ, ਹੋਰ ਤੁਹਾਨੂੰ ਕਿਹੜੀ ਕਿਹੜੀ, ਮੈਂ ਨਹੀਂ ਕਹਾਂਗਾ, ਆਈ ਐਮ ਨੋਟ ਅੰਡਰਮਾਈਨਿੰਗ ਐਨੀ ਅਦਰ ਗ੍ਰੰਥ, ਗੁਰੂ ਨਾਨਕ ਦਾ ਨਵਤੇਜ ਜੀ ਤੁਹਾਡੇ ਕੋਲ ਆ ਕੇ ਕਹਿਣਾ ਬੱਚਿਆਂ ਨੂੰ ਸਕੂਲ ਕਾਲਜ ਜ਼ਰੂਰ ਭੇਜਣਾ, ਦੈਟ ਇਜ਼ ਦੀ ਸੋਰਸ ਆਫ ਨੌਲੇਜ। ਉਹਨਾਂ ਨੇ ਅਸੰਖ ਦੀ 3ਜੀ ਪੌੜੀ ਵਿੱਚ ਕਿਹਾ ਕਿ ਤੁਹਾਨੂੰ ਨੌਲੇਜ ਲੈਣੀ, ਨੌਲੇਜ ਨੌਲੇਜ ਜੇ ਤੁਸੀਂ ਸੁਣ ਕੇ ਅੱਖਰ ਸਮਝ ਨਹੀਂ ਸਕਦੇ, ਮੈਂ ਬੋਲ ਕੀ ਰਿਹਾ, ਜੇ ਤੁਹਾਨੂੰ ਜ਼ਬਾਨ ਹੀ ਨਹੀਂ ਸਮਝ ਆਉਂਦੀ, ਅੱਖਰ ਨਹੀਂ ਸਮਝ ਆਉਂਦੇ, ਉਹਦੇ ਮੀਨਿੰਗ ਨਹੀਂ ਸਮਝ ਆਉਂਦੇ, ਮੈਂ ਵਾਹਿਗੁਰੂ ਕਿਹਾ ਤੁਸੀਂ ਪੁੱਛੋਗੇ ਤਾਂ ਮਤਲਬ ਕੀ ਹੈ, ਰੱਬ ਕਹੀ ਜਾਂਦੇ, ਵਾਟ ਇਜ਼ ਰੱਬ, ਵਾਟ ਇਜ਼ ਖੁਦਾ, ਮੈਂ ਕੀ ਐਕਸਪਲੇਨ ਕਰਾਂ ਖੁਦਾ ਕੌਣ ਹੈ, ਮੈਂ ਕੀ ਦੱਸਾਂ ਰੱਬ ਕੀ ਹੈ। ਇਹ ਤਾਂ ਇੱਕ ਵਿਸ਼ਵਾਸ ਦੀ ਗੱਲ ਹੈ ਨਾ, ਇਹ ਬੱਚਿਆਂ ਦਾ ਵਿਸ਼ਵਾਸ ਤੁਸੀਂ ਬਚਪਨ ਤੋਂ ਪੈਦਾ ਕਰਦੇ ਹੋ ਨਾ, ਬੱਚਿਆਂ ਨੂੰ ਡਰਾਉਂਦੇ ਹੋ ਕੀ ਕਹਿ ਕੇ, ਹਵਾ ਆ ਗਿਆ, ਹਵਾ ਕੀ ਹੈ, ਕੁਛ ਵੀ ਨਹੀਂ, ਇਹ ਡਰ ਕਰਨ। ਇਸੇ ਤਰ੍ਹਾਂ ਇਲਮ ਤਾਲੀਮ ਦੇਣ ਦਾ ਇੱਕ ਤਰੀਕਾ, ਔਰ ਗੁਰੂ ਨਾਨਕ ਨੇ ਉਹ ਤਰੀਕਾ ਵੀ ਦੱਸਿਆ। ਆਓ ਅੱਜ ਹੁਣ ਧਿਆਨ ਨਾਲ ਦੇਖੀਏ, ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤਾ ਤੁਹਾਨੂੰ ਕਿ ਤੁਹਾਨੂੰ ਮੈਂ ਬਿਲਕੁਲ ਸੁਨਿਆਰੇ ਵਾਂਗੂ ਇੱਕ ਬਿਲਕੁਲ ਹੀਰਿਆਂ ਵਾਂਗੂ ਤੁਹਾਨੂੰ ਢਾਲ ਦੇਣਾ ਕਿ ਤੁਹਾਨੂੰ ਪੂਰਾ ਵਾਹਿਗੁਰੂ ਦਾ ਮਤਲਬ ਸਮਝ ਆ ਜਾਏਗਾ। ਕੁਛ ਕੁਰਤਾਂ ਨੇ ਉਹ ਛੱਡ ਦਿਓ, ਪਰਮਾਤਮਾ ਦਾ ਹੁਕਮ ਮੰਨੋ, ਹੁਕਮ ਤੋਂ ਬਾਹਰ ਕੁਛ ਨਹੀਂ ਜਾਏਗਾ, ਔਰ ਇੱਕੋ ਹੀ ਪਰਮਾਤਮਾ ਸਾਰੇ ਸੰਸਾਰ ਦਾ। ਇਹ ਨਾ ਸਮਝੋ ਗੁਰਦੁਆਰੇ 'ਚ ਪਰਮਾਤਮਾ ਹੋਰ ਬੈਠਾ, ਮੰਦਰ ਵਿੱਚ ਹੋਰ ਬੈਠਾ, ਤਾਂ ਮਸਜਿਦ ਵਿੱਚ ਹੋਰ ਬੈਠਾ, ਇੱਕੋ ਹੀ ਆ। ਇਹ ਪਹਿਲਾਂ ਤੁਹਾਡੀਆਂ 7 ਪੌੜੀਆਂ ਨੇ ਪੂਰੀਆਂ। ਫਿਰ ਜਿਹੜਾ ਹੁਣ ਅਸੀਂ ਕਹਿ ਚੁੱਕੇ ਹਾਂ, ਕਿਤੇ ਜਾ ਕੇ ਰੱਬ ਦਾ ਨਾਂ ਸੁਣ ਲਓ, ਜੇ ਪੜ੍ਹ ਨਹੀਂ ਸਕਦੇ ਤੇ ਪੜ੍ਹ ਲੈਂਦੇ ਹੋ ਤਾਂ ਵੀ ਸੁਣ ਲਓ। ਕਈ ਵਾਰੀ ਸੁਣਨ ਦੇ ਨਾਲ, ਹੁਣ ਤੁਸੀਂ ਸੁਣ ਰਹੇ ਹੋ ਨਾ, ਮੈਨੂੰ ਯਾਦ ਹੈ ਕਈ ਇੱਕ ਵਾਰੀ ਨਵਤੇਜ ਨੇ ਕਿਹਾ ਸੀ ਕਈ ਚੀਜ਼ਾਂ ਅਸੀਂ ਪੜ੍ਹ ਕੇ ਵੀ ਸਮਝ ਸਕਦੇ ਹਾਂ, ਮੇਰਾ ਜਵਾਬ ਇਹ ਸੀ ਕਿ ਸਾਰੀ ਯੂਨੀਵਰਸਿਟੀ ਕਾਲਜ ਐਵੇਂ ਨਹੀਂ ਬਣੇ, ਪੜ੍ਹ ਤੇ ਤੁਸੀਂ ਕਿਤਾਬ ਕਰ ਵੀ ਸਕਦੇ ਹੋ, ਬਟ ਯੂ ਨੀਡ ਸਮ ਵਨ ਟੂ ਐਕਸਪਲੇਨ
वॉट इज रिटन इन दैट बुक। तुम सारे यूनिवर्सिटी हो के आए हो, क्यों गए हो? वो जी किताबा सन कैमिस्ट्री दियाँ फिजिक्स दियाँ वो घर भी तो पढ़ ही सकते सौ, एनी एनी नौ नौ हजार पाउंड फीस खर्चने की लड़ सी। कोई ना कोई तो रोल है ना ही इलम का एजुकेशन का। सो जी धार्मिक एजुकेशन है ये है जपजी साहब। जपजी साहब तुम यह दसता मिंदर जी तुम परमात्मा मिल सकते हो, परमात्मा के नाल गलबात कर सकते हो जे अपना मन साफ रखो। बेसिक चीज़ा तुम समझ आनिया चाहिए कि इस एक दुनिया नहीं है, पूरी कॉजमो द होल यूनिवर्स है, मैनी वर्ल्ड्स, मैनी देवा देवी देवता, मैनी देवियां बहुत कोई ने। तो एक अकाल पुरख को याद रखने की लोड़ है। गुरु नानक वर्गा पैगंबर हो सकता है जिहड़ा कहिंदा मैं तुहानू इन्नियां चीज़ां गिणाती हैं, कई होर भी सन जिहड़ियां मैनूं याद ही नहीं, कौन कहेगा? सो बच्चो जपजी साहब का पाठ करन लग्या गुरु नानक नूं अपने सामने रखो अखां च, और ये समझो कि तुसीं उहदी क्लास च बैठे हो ते गुरु नानक सानूं तुहानूं एक एक अक्खर समझा रहा, ते ਉਹ ਅੱਖਰ ਤੁਹਾਡੇ ਮਨ ਚੋਂ ਨਿਕਲਣਾ ਚਾਹੀਦਾ। ਗੱਡੀ ਵਾਂਗ ਗੱਡੀ ਨਾ ਛੱਡੋ ਜੀ ਜਪਜੀ ਸਾਹਿਬ ਪੜ੍ਹਦੇ ਹੋ, ਸਵੇਰੇ ਪਾਣੀ ਪਿਆ ਗਰਮ ਜਿਸਮ ਦੇ ਉੱਤੇ ਫਟਾਫਟ 5 ਮਿੰਟਾਂ ਜਪਜੀ ਸਾਹਿਬ ਖਤਮ ਹੋ ਗਿਆ, ਭਾਵੇਂ ਅੱਧਾ ਘੰਟਾ ਲਾ ਲਓ ਖਾਣੇ ਤੋਂ ਵਕਤ ਕੱਢ ਲਓ, ਘੱਟ 15 ਮਿੰਟ ਸੌਂ ਲਓ, ਪਰ ਜਪਜੀ ਸਾਹਿਬ ਨੂੰ ਪੂਰੀ ਚੰਗੀ ਤਰ੍ਹਾਂ ਪੜ੍ਹ ਲਓ। ਸੱਚਖੰਡ ਦੇ ਦਰਵਾਜ਼ੇ ਖੁੱਲ੍ਹੇ ਹੀ ਖੁੱਲ੍ਹੇ, ਹਾਂਜੀ ਬਹੁਤ ਦੇਰ ਹੈ ਸੱਚਖੰਡ ਪਹੁੰਚਣ ਲਈ, ਪਰ ਧਰਤੀ ਵਿੱਚ ਸੱਚਖੰਡ ਮਿਲ ਜਾਏਗਾ। ਧਰਤੀ ਦਾ ਸੱਚਖੰਡ ਤੁਹਾਡੀ ਖੁਸ਼ੀ ਆ, ਧਰਤੀ ਦੇ ਵਿੱਚ ਸੱਚਖੰਡ ਤੁਹਾਡੇ ਬੱਚਿਆਂ ਦੀ ਖੁਸ਼ੀ ਆ, ਧਰਤੀ ਦੇ ਸੱਚਖੰਡ ਵਿੱਚ ਤੁਹਾਡੀ ਇੱਕ ਦੂਜੇ ਦਾ ਪਿਆਰ ਹੈ। ਇਹ ਸਭ ਕੁਝ ਜਪਜੀ ਸਾਹਿਬ ਦਿੰਦਾ ਤੁਹਾਨੂੰ, ਬਾਕੀ ਵੀ ਬਾਣੀਆਂ ਨੇ ਪਰ ਇਹ ਤੇ ਸਟਾਰਟ ਹੈ ਨਾ ਬਾਣੀ। ਸੋ ਜਪਜੀ ਸਾਹਿਬ ਦਾ ਪਾਠ ਜਦੋਂ ਵੀ ਕਰੋ ਇਹ ਸਮਝੋ ਕਿ ਤੁਸੀਂ ਕਲਾਸ 'ਚ ਬੈਠੇ ਹੋ, ਗੁਰੂ ਨਾਨਕ ਸਾਹਿਬ ਤੁਹਾਨੂੰ ਕੋਈ ਸਿੱਖਿਆ ਦੇ ਰਹੇ ਨੇ, ਔਰ ਸਿੱਖਿਆ ਤੁਹਾਨੂੰ ਯਾਦ ਹੋਣੀ ਚਾਹੀਦੀ ਹੈ ਵੀ ਇਹ ਪੌੜੀ ਮੈਂ ਪੜ੍ਹੀ ਹੈ, ਸਾਇੰਸ ਸੁਣੀਏ ਦਾ ਕੀ ਮਤਲਬ ਸੀ? ਪਰਮਾਤਮਾ ਦਾ ਨਾਮ ਸੁਣ ਕੇ ਵੀ ਮੇਰੀ ਗਤੀ ਹੋ ਸਕਦੀ ਹੈ, ਔਰ ਉੱਥੇ ਐਗਜ਼ਾਮਪਲਾਂ ਹੀ ਨੇ ਕਿੰਨੇ ਕਿੰਨੇ ਸੁਣਿਆ ਅੱਜ ਤੱਕ, ਰਾਮ ਨੇ ਵੀ ਸੁਣਿਆ, ਕ੍ਰਿਸ਼ਨ ਨੇ ਵੀ ਸੁਣਿਆ, ਮੁਹੰਮਦ ਨੇ ਵੀ ਸੁਣਿਆ, ਤਾਂ ਹੀ ਉਹ ਪ੍ਰੋਫਿਟ ਬਣੇ ਨੇ। ਇਹ ਹੀ ਐਗਜ਼ਾਮਪਲ ਆ ਸੁਣਿਆ ਵਿੱਚ, ਸੁਣਨ ਤੋਂ ਬਿਨਾਂ ਤਾਂ ਕੋਈ ਵੀ ਕੁਛ ਨਹੀਂ ਹੋਣਾ। ਇਹ ਯੂਨੀਵਰਸਿਟੀਆਂ ਦੀ ਗੱਲ ਕਰ ਰਹੇ ਹਾਂ, ਸੁਣ ਕੇ ਹੀ ਤੁਸੀਂ MBA ਕੀਤੇ ਨੇ ਨਾ ਸਾਰਿਆਂ ਨੇ। ਸੋ ਸੁਣਨਾ ਇਜ਼ ਏ ਵੈਰੀ ਇੰਪੋਰਟੈਂਟ ਪਾਰਟ ਆਫ ਲਾਈਫ। ਕਹਿੰਦੇ ਨੀ ਮਾਂ ਬਾਪ ਦੀ ਗੱਲ ਸੁਣੋ, ਤੁਹਾਡਿਆਂ ਦੀ ਗੱਲ ਸੁਣੋ, ਇਹੀ ਗੁਰੂ ਨਾਨਕ ਕਹਿ ਰਹੇ ਨੇ ਤੁਹਾਨੂੰ। ਸੋ ਅੱਗੋਂ ਤੋਂ ਮੇਰੀ ਗੱਲ ਯਾਦ ਰੱਖਣੀ ਜੀ, ਮੈਨੂੰ ਆ ਕੇ ਦੱਸਣਾ ਕਿ ਜਿਸ ਵੇਲੇ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਹੋ ਤੇ ਗੁਰੂ ਨਾਨਕ ਤੁਹਾਡੇ ਸਾਹਮਣੇ ਹੈ ਨੇ, ਤੇ ਤੁਹਾਨੂੰ ਉਹਦੇ ਵਿੱਚ ਕਿੰਨਾ ਫਰਕ ਪਤਾ ਲੱਗਦਾ ਜੋ ਅੱਜ ਤੱਕ ਤੁਸੀਂ ਪਾਠ ਕਰਦੇ ਰਹੇ ਹੋ। ਚਲ ਬੱਚਾ ਲਾਸਟ ਵੀਕ ਦੇ ਹੁਕਮਨਾਮੇ ਕਰੋ। ਸੋ ਇਹ ਜਿਹੜਾ ਹੈਗਾ ਮੰਡੇ ਦਾ ਆਪਣੇ ਹੁਕਮਨਾਮਾ ਆਪਣੇ ਮਿੰਦਰ ਭਾਜੀ ਹੁਣੇ ਕਰਨਗੇ। ਹਾਂਜੀ ਮੈਂ ਕਰ ਲੈਂਦਾ। ਇਹ ਜਿਹੜਾ ਹੁਕਮਨਾਮਾ ਜੀ, ਇਹ ਸਭ ਤੋਂ ਪਹਿਲਾਂ ਤਾਂ ਇਹ ਰਾਗ ਟੋਡੀ ਦਾ, ਰਾਗ ਟੋਡੀ ਜਿਹੜਾ ਇਹ ਰਾਗਾਂ ਦੇ ਵਿੱਚ ਇਹਦਾ 12ਵਾਂ ਨੰਬਰ ਆਉਂਦਾ। ਇਹ ਦਿਨ ਦੇ ਫਸਟ ਪੈਰ ਵਿੱਚ ਗਾਇਆ ਜਾ ਸਕਦਾ, ਜਿਹੜਾ ਕਿ 6 ਤੋਂ 9 ਆਪਾਂ ਕਹਿੰਦੇ ਹਾਂ, ਤੇ ਇਹਦੇ ਕੋਈ 7 ਪੇਜ ਹੈ, ਜ਼ਿਆਦਾ ਨਹੀਂ, ਇਹਦੇ ਬਹੁਤ ਛੋਟਾ ਰਾਗ ਹੈ, 7 ਪੇਜ ਦਾ ਰਾਗ ਹੈ, 711 ਤੋਂ ਲੈ ਕੇ 718 ਪੰਨੇ ਤੱਕ ਆ। ਤੇ ਇੱਥੋਂ ਸ਼ੁਰੂ ਕਰ ਰਹੇ, ਸਾਧ ਸੰਗ ਹਰ ਹਰ ਨਾਮ ਤਾਰਾ, ਸਹਿਜ ਆਨੰਦ ਹੋਵੇ ਦਿਨ ਰਾਤੀ, ਅੰਕਰ ਪੁਲੋ ਹਮਾਰਾ ਰਹਾਉ, ਗੁਰਪੂਰਾ ਭੇਟਿਓ ਵਡਭਾਗੀ, ਜਾਂ ਕੋ ਅੰਤ ਨਾ ਪਾਰਾ ਵਾਰਾ, ਕਹੋ ਕਰੋ ਕਹਿ ਕੱਢ ਲਿਓ ਜਨ ਆਪਣਾ, ਵਿਕ ਸਾਗਰ ਸੰਸਾਰਾ, ਜਨਮ ਮਰਨ ਕਾਟੇ ਗੁਰਬਚਨੀ, ਬੋਹਰ ਨੰਗ ਸੰਕਟ ਦੁਆਰਾ, ਨਾਨਕ ਸਰਨ ਗਹਿਤ ਸਵਾਮੀ, ਪੁਨੇ ਪੁਨੇ ਨਮਸਕਾਰਾ।
ਸਾਨੂੰ ਤੇ ਇਹਨੇ ਹੋਰ ਦਿੱਤਾ ਕੋਈ ਸ਼ਬਦ। ਹਾਂਜੀ ਛੋਟੀ ਮਹਲਾ ਪੰਜਵਾਂ, ਹਰ ਘਰ ਪਤਿਤ ਪਾਵਨ, ਜਾਂ ਪ੍ਰਾਨ ਨਾਮ ਸੁਖ ਦਾਤਾ ਅੰਤਰ ਜਾਮੀ ਮਨ ਕੋ ਪਾਵਨ, ਇਹ ਨਹੀਂ ਆ? ਨਹੀਂ ਮੇਰੇ ਹਾਂਜੀ 27 ਤਰੀਕ ਨੂੰ ਇਹੀ ਆਉਂਦਾ ਜੋ ਪੂਜਨ ਕਿਹਾ ਹੈ, ਸਾਧ ਸੰਗ ਹਰ ਹਰ ਨਾਮ ਮੇਰੇ ਕੋਲ 27 ਤਰੀਕ ਦਾ ਜੀ। ਹਾਂਜੀ ਹਾਂਜੀ ਚਲੋ 27 ਤਰੀਕ। ਚਲੋ, ਜੋ ਵੀ ਹੈ ਵਿੰਦਰ ਕੋਲ ਤੁਸੀਂ ਬੋਲੋ। ਅੱਛਾ ਜੀ, ਇਸ ਚ ਕਿਹਾ ਜਾਂਦਾ ਜੀ ਕਿ ਰਾਗ ਟੋਟੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ, ਹੇ ਭਾਈ ਜਿਹੜਾ ਮਨੁੱਖ ਗੁਰੂ ਦੀ ਸੰਗਤ ਵਿੱਚ ਟਿਕ ਕੇ ਪ੍ਰਮਾਤਮਾ ਨਾਮ ਸਿਮਰਦਾ ਹੈ, ਉਸ ਦੀ ਅੰਦਰ ਆਤਮ ਅਡੋਲਤਾ ਪੈਦਾ ਹੋ ਜਾਂਦੀ ਹੈ, ਅਤੇ ਉਸ ਆਤਮ ਅਡੋਲਤਾ ਦੇ ਕਾਰਨ ਉਸ ਦੇ ਅੰਦਰ ਦਿਨ ਰਾਤ ਹਰ ਵੇਲੇ ਆਨੰਦ ਹੀ ਆਨੰਦ ਬਣਿਆ ਰਹਿੰਦਾ ਹੈ। ਅਸਾਂ ਜੀਵਾਂ ਨੂੰ ਪਿਛਲੇ ਕਈ ਜਨਮਾਂ ਤੋਂ ਭਲਾ ਅੰਕਰ ਫੁੱਟ ਪੈਂਦੇ ਹਨ, ਜਿਸ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਜਿਸ ਦੀ ਹਸਤੀ ਦਾ ਓਹਲਾ ਪਰਲਾ ਬੰਨਾ ਨਹੀਂ ਲੱਭ ਸਕਦਾ। ਅੱਗੇ ਕਹਿੰਦੇ ਹਨ, ਉਹ ਪਰਮਾਤਮਾ ਆਪਣੇ ਉਸ ਸੇਵਕ ਦੇ ਹੱਥ ਫੜ ਕੇ ਵਿਹਲੇ ਸਮੁੰਦਰ ਸਾਗਰ ਵਿੱਚੋਂ ਬਾਹਰ ਕੱਢ ਲੈਂਦਾ ਹੈ, ਜਿਸ ਸੇਵਕ ਨੂੰ ਵੱਡੀ ਕਿਸਮਤ ਨਾਲ ਪੂਰਾ ਗੁਰੂ ਮਿਲ ਪੈਂਦਾ ਹੈ। ਇਹ ਭਾਈ ਗੁਰੂ ਦੇ ਬਚਨਾਂ ਉੱਤੇ ਤੁਰਿਆ ਜਨਮ ਮਰਨ ਵਿੱਚ ਪਾਉਣ ਵਾਲੀਆਂ ਫਾਹੀਆਂ ਕੱਟੀਆਂ ਜਾਂਦੀਆਂ ਹਨ, ਅਤੇ 84 ਦੇ ਗੇਟ ਦਾ ਦਰਵਾਜ਼ਾ ਮੁੜ ਨਹੀਂ ਦੇਖਣਾ ਪੈਂਦਾ। ਗੁਰੂ ਦੀ ਸੰਗਤ ਦੀ ਬਰਕਤ ਨਾਲ ਹੀ ਮਾਲਕ ਪ੍ਰਭੂ ਦਾ ਆਸਰਾ ਲਿਆ ਕੇ ਮੈਂ ਉਸਦੇ ਦਰ ਤੇ ਸਭ ਪਰਮਾਤਮਾ ਦਾ ਸਿਰ ਨਵਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜਾ ਅਗਲੇ ਵਾਰ ਹੈਗਾ ਆਪਣੇ 30 ਤਰੀਕ ਦਾ ਹੈਗਾ, ਇਹ ਦਵਿੰਦਰ ਭੈਣ ਜੀ ਬੋਲਣਗੇ। ਹਾਂਜੀ, ਮੇਰਾ ਹੈਗਾ ਕਹਿੰਦੇ ਕਿ ਇੱਕ ਓਂਕਾਰ ਸਤਿਗੁਰ ਪ੍ਰਸਾਦ, ਰਾਗ ਬਿਲਾਵਲ ਮਹੱਲਾ ਚੌਥਾ, ਪੜਤਾਲ ਕਰ ਤੇਰਵਾਂ, ਹੈ ਨਾ? ਕਿ ਪਰਮਾਤਮਾ ਇੱਕ ਹੈ, ਉਹ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਹੀ ਮਿਲ ਸਕਦਾ ਹੈ। ਇਹ ਪੜਤਾਲ ਜਿਹੜੀ ਤਬਲੇ ਦੀ ਤਾਲ ਹੈਗੀ ਆ, ਇਸ ਦਾ ਲਿਖਿਆ ਆ। ਕਹਿੰਦੇ ਆ ਕਿ ਬੋਲੋ ਭਈਆ ਰਾਮ ਨਾਮ ਪਤਿਤ ਪਾਵਨੋ, ਹਰ ਸੰਤ ਭਗਤ ਤਾਰਨੋ, ਹਰ ਪਰ ਪਰ ਪੂਰੇ ਰਹਿਆ, ਜਲ ਥੱਲੇ ਰਾਮ ਨਾਮ ਨਿਤ ਗਾਈਐ, ਹਰ ਦੁੱਖ ਵਿਸਾਰਨੋ ਰਹਾਓ। ਚੌਥੇ ਗੁਰੂ ਰਾਮਦਾਸ ਜੀ ਇਸ ਸ਼ਬਦ ਦੇ ਰਹਾਓ ਵਿੱਚ, ਥੀਮ ਵਿੱਚ ਸਾਨੂੰ ਉਸ ਵਾਹਿਗੁਰੂ ਰਾਮ ਦੇ ਨਾਮ ਦੇ ਗੁਣਾਂ ਦੀ ਵਡਿਆਈ ਕਰਦੇ ਹਨ, ਕਰਕੇ ਦੱਸਦੇ ਹਨ ਕਿ ਜਿਹੜਾ ਇਹ ਰਾਮ ਦਾ ਨਾਮ ਲਿਆ ਹੈ, ਇਹ ਉਹ ਰਾਮ ਨਹੀਂ ਜਿਹੜਾ ਕਿ ਦਸ਼ਰਥ ਦਾ ਪੁੱਤਰ ਸੀਗਾ, ਰਾਜਾ ਰਾਮ ਨਹੀਂ, ਇਹ ਪਰਮਾਤਮਾ ਦੇ ਨਾਮ ਦੀ ਗੱਲ ਕਰਦੇ ਹਨ। ਕਿ ਦੱਸਦੇ ਹਨ ਕਿ ਉਹ ਪਰਮਾਤਮਾ ਪਾਣੀ ਵਿੱਚ, ਧਰਤੀ ਉੱਤੇ, ਹਰ ਜਗ੍ਹਾ ਚ ਰਮਿਆ ਰਮਿਆ ਹੈ, ਪੂਰੀ ਤਰ੍ਹਾਂ ਸਮਾਇਆ ਹੋਇਆ ਹੈ। ਹੇ ਭਾਈ, ਉਸ ਰਾਮ ਦਾ ਨਾਮ ਜਪਿਆ ਕਰੋ, ਜਿਹੜਾ ਪਾਪੀਆਂ ਨੂੰ ਵੀ ਪਵਿੱਤਰ ਕਰ ਦਿੰਦਾ ਹੈ। ਆਪਣੇ ਡਿਵੋਟੀ ਸੰਤਾਂ ਭਗਤਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਹਰ ਜਗ੍ਹਾ ਤੇ ਸਮਾਏ ਹੋਏ ਵਾਹਿਗੁਰੂ ਦੇ ਗੁਣਾਂ ਗਾਇਆ ਕਰਕੇ, ਜਿਹੜਾ ਸਭ ਦੇ ਦੁੱਖ ਦੂਰ ਕਰਦਾ ਹੈ, ਉਸ ਦੇ ਗੁਣ ਗਾਇਆ ਕਰੋ ਰਹਾਓ। ਹਰ ਕੀਆ ਹੈ ਸਫਲ ਜਨਮ, ਹਰ ਕੀਆ ਹੈ ਸਫਲ ਜਨਮ ਹਮਾਰਾ, ਹਰ ਜਪਿਆ ਹਰ ਦੁੱਖ ਵਿਸਾਰਨ ਹਾਰਾ, ਗੁਰ ਭੇਟਿਆ ਹੈ ਮੁਕਤ ਦਾਤਾ, ਹਰ ਕੀ ਹਮਾਰੀ ਸਫਲ ਜਾਤਾ, ਮਿਲ ਸੰਗਤੀ ਗੁਣ ਗਾਵਨੋ। ਗੁਰੂ ਜੀ ਇਸ ਪੈਰੇ ਦੇ ਵਿੱਚ ਕਹਿੰਦੇ ਹਨ ਕਿ ਲਿਖਦੇ ਹਨ ਕਿ ਮੈਂ ਉਸ ਦੁੱਖਾਂ ਦੇ ਦੂਰ ਕਰਨ ਵਾਲੇ ਹਰੀ ਦਾ ਨਾਮ ਜਪਿਆ ਜਪਿਆ ਤੇ ਵਾਹਿਗੁਰੂ ਸਫਲ ਕਰ ਦਿੱਤਾ, ਮੈਨੂੰ ਮੇਰੇ ਵਿਕਾਰਾਂ ਤੋਂ ਮੁਕਤੀ ਦਵਾਉਣ ਵਾਲੇ ਗੁਰੂ ਨੂੰ ਮਿਲਾ ਦਿੱਤਾ ਹੈ, ਕਿ ਮੇਰੇ ਜੀਵਨ ਦੀ ਯਾਤਰਾ ਸਫਲ ਕਰ ਦਿੱਤੀ ਹੈ, ਤੇ ਹੁਣ ਮੈਂ ਵਾਹਿਗੁਰੂ ਦੀ ਸਿਫਤ ਸਲਾਹ ਤੇ ਗੁਣ ਸਾਧ ਸੰਗਤ ਵਿੱਚ ਬੈਠ ਕੇ ਗਾਉਂਦਾ ਹਾਂ। ਤੀਸਰੇ ਪਹਿਰੇ ਦੇ ਵਿੱਚ ਕਹਿੰਦੇ ਆ ਕਿ ਮਨ ਰਾਮ ਨਾਮ ਕਰ ਆਸਾ, ਭਾਓ ਦੂਜਾ ਬਿਨਸ ਬਿਨਾਸਾ, ਵਿੱਚ ਆਸਾ ਹੋਏ ਨਿਰਾਸੀ, ਸੋ ਜਨ ਮਿਲਿਆ ਹਰ ਪਾਸੀ, ਕੋਈ ਰਾਮ ਨਾਮ ਗੁਣ ਗਾਵਨੋ, ਜਨ ਨਾਨਕ ਤਿਸ ਪਗ ਲਾਗਨੋ। ਗੁਰੂ ਜੀ ਕਹਿੰਦੇ ਆ ਕਿ ਹੇ ਮਨ, ਆਪਣੇ ਮਨ ਨੂੰ ਦੱਸਦੇ ਹਨ ਕਿ ਹੇ ਮਨ, ਇੱਕ ਪਰਮਾਤਮਾ ਰਾਮ ਦੇ ਨਾਮ ਤੋਂ ਤੇ ਭਰੋਸਾ ਰੱਖ, ਉਸੇ ਤੇ ਆਸ ਰੱਖ,
परमात्मा का नाम ही अंदर दे माया दे मोह नू पूरी तरह खत्म करन वाला है। गुरु जी समझाते हैं कि जेडे दुनियावी काम कार करद्या माया दे मोह तो दूर रहिंदे हन ओ निमरता वाले इंसान परमात्मा दे नाम नाल जुड़िया रहिंदा है। गुरु जी कहिंदे हन कि जेड़ा भी इंसान परमात्मा दे नाम दे गुण गाउंदा है मैं उस दे चरना दा चरना च सिर चुकाउंदा हाँ। वाहिगुरु जी का खालसा। मिंदर ते दविंदर दोनों का बहुत बहुत थैंक्स है, तुसी दोनों ने बहुत मेहनत करके थैंक यू जी संगत नु शब्द लाया, थैंक यू वेरी मच। इसी तरह करते रहो, यही सानू चाहिए कि हर बंदा थोड़ी बहुत कॉन्ट्रीब्यूशन करे, जिन्हें भी तुसी कर सकते हो उसकी शलाघा जिन्हें की जाए उन्नी घट है। तो हूँ नवतेज जी दसन गए भी अज का कॉन्सैप्ट की है, दोबारों बारी मैं ना लाऊंगा तुसी इंट्रोड्यूस करा देगा कॉन्सैप्ट की है तो फिर देन विल स्टार्ट। हाँ जी कॉन्सैप्ट बोलो। सो एक कॉन्सैप्ट अच्छी रखे हुए कि जरा सत जो लफज हैगा इसका वर्ताओ, सत ज सच भी क्या हैगा इसका वर्ताओ की हैगा श्री गुरु ग्रंथ साहब के विच, ते दा मतलब की निकलता हैगा, ते सो ए टॉपिक है अज दा। शुरू करते हैं गुरदीप तो। ਹਾਂਜੀ ਡਾਕਟਰ ਸਾਹਿਬ, ਸੱਤ ਦਾ ਆਪਾਂ ਜੇ ਡੈਫੀਨੇਸ਼ਨ ਦੇਖੀਏ ਤਾਂ ਉਹਦਾ ਅਰਥ ਕੀ ਆਉਂਦੇ ਆ, ਫਿਰ ਆਉਂਦਾ ਜੀ ਸੱਚ, ਟਰੂਥ, ਅਨਚੇਂਜਿੰਗ, ਅਨਚੇਂਜਬਲ, ਕੰਸਟੈਂਟ, ਇਟਰਨਲ, ਜੋ ਦੋ ਨਾ ਬਦਲੇ ਨਾ ਬਦਲਿਆ ਜਾ ਸਕਦਾ ਹੈ। ਇਸਦੇ ਐਗਜ਼ਾਮਪਲਸ ਹਨ ਸੱਤ ਨਾਮ, ਜੋ ਆਪਣਾ ਦੂਜਾ ਲਫਜ਼ ਆਉਂਦਾ ਇਨ ਗੁਰੂ ਗ੍ਰੰਥ ਸਾਹਿਬ ਜੀ, ਇੱਕ ਓਂਕਾਰ ਸੱਤ ਨਾਮ, ਵੀ ਉਹਦਾ ਵੀ ਗੁਰੂ ਆਪ ਬਾਣੀ ਸੱਤ ਆ, ਆਪ ਗੁਰੂ ਸੱਤ ਆ, ਉਹਦਾ ਨਾਮ ਵੀ ਸੱਤ ਆ, ਵੀ ਹਮੇਸ਼ਾ ਵੀ ਅਟਲ ਰਹੂਗਾ। ਸੱਤ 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 ਪ੍ਰਭ ਸਵਾਮੀ, ਜਿਹੜਾ ਪ੍ਰਭੂ ਸਵਾਮੀ ਆਪਣਾ ਜਿਹੜਾ ਮਾਲਕ ਆ ਵਾਹਿਗੁਰੂ ਆ, ਉਹ ਵੀ ਸੱਤ ਆ, ਹੀ ਇਜ਼ ਇਟਰਨਲ, ਅਨਚੇਂਜਿੰਗ, ਅਨਚੇਂਜਬਲ ਐਂਡ ਦ ਕੰਸਟੈਂਟ ਟਰੂਥ। ਉਹਦਾ ਜੀ ਪਵਿੱਤਰ, ਪਿਓਰ, ਇਮੈਕੁਲੇਟ, ਬਿਨ ਸੱਤ ਸਤੀ ਕੋਈ ਹੋਏ ਕੈਸੇ ਨਾਰ, ਕਬੀਰ ਜੀ ਦੀ ਬਾਣੀ ਆਉਂਦੀ ਆ। ਫਿਰ ਆਉਂਦਾ ਜੀ ਪਰਮਾਤਮਾ ਜਾਂ ਬ੍ਰਹਮ, ਵਾਹਿਗੁਰੂ ਵਾਸਤੇ ਉਹ ਸੱਤ ਆ, ਹੀ ਇਜ਼ ਟਰੂਥ, ਹੀ ਇਜ਼ ਇਟਰਨਲ, ਹੀ ਇਜ਼ ਅਨਚੇਂਜਿੰਗ, ਅਨਚੇਂਜਬਲ। ਫਿਰ ਆਉਂਦਾ ਜੀ ਸਤੋ ਗੁਣ, ਰਾਜ, ਤਮ, ਸਤ, ਕਲ, ਤੇਰੀ ਛਾਇਆ, ਮਾਰੂ ਮਾਰੂ ਸੋਲੇ ਵਿੱਚ ਆਉਂਦੇ ਜੀ ਗੁਰੂ ਨਾਨਕ ਦੇਵ ਜੀ ਦੀ ਬਾਣੀ। ਪ੍ਰਤੱਖ, ਬਾਣੀ ਗੁਰੂ, ਗੁਰੂ ਦੇ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕੈਸੇ ਜਨਮਾ, ਪ੍ਰਤੱਖ ਗੁਰੂ ਦੇ ਸਤਾਰੇ, ਵੀ ਸਾਹਮਣੇ ਗੁਰੂ ਤੁਹਾਨੂੰ ਦਿਸੂਗਾ, ਤੁਹਾਡੇ ਹਾਜ਼ਰ ਗੁਰੂ ਦਿਸੂਗਾ। ਆਉਂਦਾ ਜੀ ਸਤਵ ਪ੍ਰਾਣ, ਚੰਦ ਸੱਤ ਭੇਦਿਆ, ਬ੍ਰੀਥ ਬ੍ਰੀਥ ਇਨ, ਬ੍ਰੈਥ ਇਜ਼ ਡਰੋਨ ਇਨ ਥਰੂ ਦ ਲੈਫਟ ਨੋਸਟਰਲ, ਨਾਦ ਸੱਤ ਪੂਰਿਆ, ਇਟ ਇਜ਼ ਹੈਲਡ ਇਨ ਦੀ ਸੈਂਟਰਲ ਚੈਨਲ ਆਫ ਦੀ ਸੁਸ਼ਮਾ, ਸੂਰ ਸੱਤ ਹੋੜਸਾ, and exhale through the right nostril, tat kiya, repeating Vaheguru's naam 16 times. ਇਹ ਭਗਤ ਜੈਦੇਵ ਜੁਣਦ ਜੀ ਆਉਂਦਾ ਜੀ ਰਾਗ ਮਾਰੂ ਵਿੱਚ ਬਾਣੀ। ਤੇ ਉਹਦਾ ਫਿਰ ਧੰਨ, ਬਲੈਸਿਡ, ਸਤ ਗੁਰੂ, ਸਤ ਪੁਰਖ। ਤੇ ਉਹਦਾ ਜੀ ਪੁੰਨ, ਸਤੀ ਪਾਪ ਕਰ ਸਤ ਕਮਾਇਆ, ਤੇ ਉਹ ਜੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਰਾਮਕਲੀ ਦੀ ਵਾਰ ਵਿੱਚ। ਸਾਡੇ ਥੋੜੇ ਜਿਹੇ ਖਿਆਲ ਭੁੱਲ ਦਿੱਖੇ, ਮਹਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਰੀ ਗੁੱਡ, ਐਕਸਲੈਂਟ। ਬਸ ਕੰਟਰੀਬਿਊਸ਼ਨ ਚਾਹੀਦੀ ਹੈ, ਛੋਟੀ ਹੋਵੇ, ਜ਼ਿਆਦਾ ਕੰਸਾਈਜ਼, ਹੋਰ ਵੀ ਅੱਛੀ ਹੈ। ਦਵਿੰਦਰ, ਹਾਂਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ 5 ਮਿੰਟ ਮੈਕਸਿਮਮ। ਅੱਛਾ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੱਤ ਨੂੰ ਬਹੁਤ ਤਰ੍ਹਾਂ ਡਿਫਾਈਨ ਕੀਤਾ ਆ ਕਿ ਪਹਿਲਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਓਂਕਾਰ ਸਤਨਾਮ, ਉਹ ਪਰਮਾਤਮਾ ਇੱਕ ਹੈ, ਪਰਮਾਤਮਾ ਦਾ ਜਿਹੜਾ ਨਾਮ ਹੈ ਉਹੀ ਸੱਚ ਆ। ਕਰਤਾ ਪੁਰਖ ਤੇ ਸਤ ਪੁਰਖ ਤੇ ਕਰਤਾਰ, ਜਿਹੜਾ ਕਰਤਾ ਪੁਰਖ ਉਹ ਪਰਮਾਤਮਾ ਹੈ ਕਿ ਉਹ ਸਤ ਪੁਰਖ ਸੱਚਾ ਪੁਰਖ ਹੈ। ਤੇ ਕਹਿੰਦੇ ਕਿ ਸੱਤ ਦੋ ਤਰ੍ਹਾਂ, ਕਹਿੰਦੇ ਸੱਤ ਇੱਕ ਵਿਹਾਰੀ ਤੋਂ ਬਗੈਰ ਆ, ਇੱਕ ਸੱਤ ਵਿਹਾਰੀ ਦੇ ਨਾਲ ਆ। ਤਿੰਨਾਂ ਕਾਲਾਂ ਵਿੱਚ ਜਿਹੜਾ ਪਾਸਟ, ਪ੍ਰੈਜੈਂਟ ਤੇ ਫਿਊਚਰ ਵਿੱਚ ਸਤਨਾਮ ਇੱਕ ਉਹੀ ਸੱਚਾ ਹੈ।
ਜਿਹੜੇ ਤਿੰਨ ਚਾਰ ਯੁੱਗ ਹੋਏ ਆ, ਚਾਰ ਯੁੱਗਾਂ ਦੇ ਵਿੱਚ ਇੱਕ ਯੁੱਗ ਸੱਤ ਯੁੱਗ ਵੀ ਹੈ, ਜਿਹਦੇ ਵਿੱਚ ਹਮੇਸ਼ਾ ਸਾਰੀ ਦੁਨੀਆ ਸੱਚ ਹੀ ਬੋਲਦੀ ਸੀ, ਪਰਮਾਤਮਾ ਦੇ ਨਾਲ ਜੁੜੀ ਹੋ ਸੀਗੀ। ਜਿਹੜਾ ਸਤਨਾਮ ਆ ਕਿ ਸੰਸਕ੍ਰਿਤ ਦੇ ਵਿੱਚ ਗੁਰੂ ਗ੍ਰੰਥ ਵਿੱਚ ਹੈ ਸਤਨਾਮ, ਸੰਸਕ੍ਰਿਤ ਦੇ ਵਿੱਚ ਸਤਿਯ ਨਾਮਨ, ਸਤਨਾਮ ਤੇਰਾ ਪਰਾ ਪੂਰਬਲਾ, ਕਿ ਸਤ ਸੰਗਤ ਵਿੱਚ, ਸਤ ਸੰਗਤ ਤੇ ਕੁਸੰਗਤ ਦੋ ਤਰ੍ਹਾਂ ਦੀ ਸੰਗਤ ਹੁੰਦੀ ਆ, ਕਿ ਇੱਕ ਸੱਚੀ ਜਿਹੜੇ ਸੱਚੇ ਸੰਗਤ ਕਰਨ ਵਾਲੇ ਪਰਮਾਤਮਾ ਦਾ ਨਾਮ ਲੈਂਦੇ ਆ, ਕਿ ਦੂਸਰੇ ਪਾਸੇ ਕੁਸੰਗਤ ਹੋਰ ਪਾਸੇ ਚਲ ਜਾਂਦਾ ਆ। ਸਤ ਸੰਗ ਇਹਦੇ ਵਿੱਚ ਬਹੁਤ ਸਾਰੇ ਵਰਡਸ ਆਉਂਦੇ ਆ, ਸਤ ਬਚਨ, ਸੱਚਾ ਬੋਲ, ਸਤ ਕਰਕੇ ਹੈ ਨਾ, ਤੇ ਸੱਚ ਭਾਏ, ਸੱਚਾ ਪ੍ਰੇਮ, ਸਤ ਸਰੂਪ, ਸੱਚਾ ਸਰੂਪ, ਸਤ ਸਰ ਜਿਹੜਾ ਤਲਾਅ ਹੈ ਆਪਣਾ ਹਰਿਮੰਦਰ ਸਾਹਿਬ ਦੇ ਵਿੱਚ ਵੀ ਹੈ ਨਾ, ਸੱਤ ਸੁਰਾਂ, ਹਾਰਮੋਨੀਅਮ ਦੀਆਂ ਸੱਤ ਸੁਰਾਂ, ਸੱਤ ਸੰਤੋਖ, ਸੱਤ ਹੈ ਸ੍ਰੇਸ਼ਟ ਗੁਣ, ਸਤਕਾਰ, ਸਤਕਾਰ ਦੇ ਨਾਲ ਕਿਸੇ ਦਾ ਸਤਕਾਰ ਕਰਨਾ ਹੈ ਨਾ, ਸਤ ਭਾਉ ਸਤਕਾਰ, ਸੱਤੀ ਰੰਨੀ ਘਰੇ ਸਿਆਪਾ, ਸਰੀਰ ਦੀਆਂ ਸੱਤ ਰੰਨਾਂ ਇੰਦਰੀਆਂ ਦਾ ਝਗੜਾ, ਤੇ ਸੱਤ ਭੈਣਾਂ, ਇਹਨਾਂ ਦੇ ਕਿ ਜਿਹੜੇ ਭੈਣਾਂ ਭਰਾ ਆ, ਇੰਦਰੀਆਂ ਆ, ਇਹ ਵੀ ਗੁਣ ਆ। ਸੱਤ ਦਾ ਖੇੜਾ, ਸੱਤ ਕਾ ਖੇੜਾ, ਸੱਤ ਕਾ ਨਗਰ ਪਿੰਡ, ਸੱਤ ਯੁਗ ਤ੍ਰੇਤਾ ਦੁਆਪਰ ਤੇ ਕਲਯੁਗ, ਇਹ ਸੱਤ ਯੁਗ ਇਹਨਾਂ ਦੇ ਵਿੱਚ ਇੱਕ ਹੈਗਾ ਆ। ਇਹ 97 ਵੀ ਨਾਮ ਨੇ ਆਇਆ ਹੈ ਕਿ 97। ਸਲੋਕ ਜਿਹੜੇ ਆਪਣੇ ਸ਼ੁਰੂ ਹੀ ਹੁੰਦਾ ਆ, ਆਦਿ ਸੱਚ ਜੁਗਾਦਿ ਸੱਚ ਹੈ ਪੇ ਸੱਚ, ਨਾਨਕ ਹੋਸੀ ਵੀ ਸੱਚ, ਸਾਰੇ ਧਰਮਾਂ ਤੋਂ ਪਹਿਲਾਂ ਪਰਮਾਤਮਾ ਹੀ ਪਰਮਾਤਮਾ ਸੀ, ਸਤ ਨਾਮ ਦਾ ਨਾਮ ਸਾਰੇ ਪਾਸੇ ਚੱਲ ਰਿਹਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਰੀ ਗੁੱਡ ਬਲਦੇਵ ਜੀ ਐਂਡ ਮਿਊਟ ਕਰੋ ਵੰਦਨਾ ਅਨਮਿਊਟ ਕਰੋ। ਕਰਤਾ ਜੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜਪਜੀ ਸਾਹਿਬ ਵਿੱਚ ਮਹਾਰਾਜ ਸਾਨੂੰ ਸਾਰਿਆਂ ਨੂੰ ਦੱਸਦੇ ਹਨ, ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਉਸੀ ਵੀ ਸੱਚ। ਡਾਕਟਰ ਸਾਹਿਬ ਨੇ ਸਾਨੂੰ ਬਾਣੀ ਜਪਜੀ ਸਾਹਿਬ ਜੀ ਜਦੋਂ ਸਮਝਾ ਰਹੇ ਸਨ, ਉੱਥੋਂ ਵੀ ਇਹ ਨਿਰਖਣਾ ਸਮਰੀ ਸਾਰਾਂਸ਼ ਨਿਕਲਦੀ ਹੈ ਕਿ ਸਭ ਕੁਛ ਸੱਚ ਹੈ, ਕਿਸ ਨੂੰ ਝੂਠਾ ਨਹੀਂ ਕਹਿ ਸਕਦੇ, ਸਭ ਕੁਛ ਸੱਚ ਹੈ, ਅਸੀਂ ਸੱਚ ਵੀ ਵਿੱਚ ਹੀ ਸਮਾਉਣਾ ਹੈ, ਤੇ ਇਸੇ ਕਰਕੇ ਸਾਨੂੰ ਇਹ ਦੇਹ ਮਿਲੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਮਿੰਦਰ ਹਾਂਜੀ, ਮੈਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਜਿਹੜੀ ਸਭ ਤੋਂ ਪਹਿਲਾਂ ਆਉਂਦੀ ਆ, ਇਹਦੇ ਤਾਂ ਜ਼ਿਕਰ ਕਰਨਾ ਚਾਹੁੰਦਾ ਕਿ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਸੋ ਗੁਰੂ ਨਾਨਕ ਨੇ ਸਭ ਤੋਂ ਪਹਿਲਾਂ ਸੱਚ ਦੀ ਗੱਲ ਕੀਤੀ, ਉਸ ਤੋਂ ਬਾਅਦ ਉਹਨਾਂ ਨੇ ਆਪਣੇ ਆਪਣੇ ਆਸਾਂ ਦੀ ਬਾਤ ਵਿੱਚ ਜੋ ਕਿਹਾ ਕਿ ਸੱਚ ਤਾਂ ਫਿਰ ਜਾਣੀਏ ਜਾਂ ਹਿਰਦੇ ਸੱਚਾ ਹੋਏ, ਤੇ ਟਰੁੱਥਫੁਲ ਲਾਈਫ ਜਿਹੜੀ ਹੈ ਇਹ ਤੁਹਾਨੂੰ ਸੱਚੀ ਜ਼ਿੰਦਗੀ ਜੀਣ ਲਈ ਪ੍ਰੇਰਿਤ ਕਰਦੇ ਹਨ। ਤੇ ਜਿਹੜੇ ਗੁਰੂ ਨਾਨਕ ਦੇਵ ਜੀ ਨੇ ਤਿੰਨ ਸਾਨੂੰ ਪਿੱਲਰ ਦਿੱਤੇ ਹਨ, ਉਹ ਵੀ ਸੱਚ, ਮੇਰੇ ਖਿਆਲ ਨਾਲ ਉਹ ਵੀ ਸਾਜੇ ਸੱਚ ਤੇ ਖੜੇ ਹਨ, ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ। ਤੇ ਤੁਸੀਂ ਪਹਿਲਾਂ ਸੱਚ ਤੇ ਚੱਲੋਗੇ ਫੇਰ ਤੁਸੀਂ ਇਹ ਤਿੰਨੇ ਚੀਜ਼ਾਂ ਕਰ ਸਕਦੇ ਹੋ। ਤੋ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ, ਸੱਚੇ ਤੇਰੇ ਖੰਡ ਸੱਚੇ ਬ੍ਰਹਿਮੰਡ, ਸੱਚੇ ਤੇਰੇ ਲੋਕ ਸੱਚੇ ਆਕਾਰ, ਸੱਚੇ ਤੇਰੇ ਕਰਨ ਸਰਬ ਵਿਚਾਰ, ਸੱਚਾ ਤੇਰਾ ਅਪਾ ਅਮਰ ਸੱਚਾ ਦੀਵਾਨ। ਗੁਰੂ ਨਾਨਕ ਦੇਵ ਜੀ ਨੇ ਸੱਚ ਨੂੰ ਸਭ ਤੋਂ ਪਹਿਲਾਂ ਲਿਆਂਦਾ, ਤੇ ਇਸ ਕਰਕੇ ਸੋ ਸਾਨੂੰ ਵੀ ਇਹ ਸਾਰਿਆਂ ਨੂੰ ਕਿਹਾ ਕਿ ਤੁਸੀਂ ਪਹਿਲਾਂ ਸੱਚ ਬੋਲੋਗੇ, ਸੱਚ ਚੱਲੋਗੇ ਤਾਂ ਹੀ ਤੁਸੀਂ ਫਿਰ ਅੱਗੇ ਆਪਣੀ ਜ਼ਿੰਦਗੀ ਜੀ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਕੀ ਫਤਿਹ। ਸਾਰੇ ਬਹੁਤ ਹੀ ਅੱਛਾ ਬੋਲ ਰਹੇ ਨੇ, ਵੈਰੀ ਗੁੱਡ। ਥੈਂਕ ਯੂ ਗੁਰਦੀਪ ਜੀ, ਦਵਿੰਦਰ ਜੀ, ਬਲਦੇਵ ਜੀ ਤੇ ਮਹਿੰਦਰ ਜੀ। ਹੁਣ ਥੈਂਕ ਯੂ ਤਾਂ ਸੈਕਟਰੀ ਸਾਹਿਬ ਬੋਲਣਗੇ ਤੇ ਫਿਰ ਮੈਨੂੰ ਕੰਕਲੂਡ ਕਰਨਗੇ ਵਜ਼ੀਰ ਜੀ। ਹਾਂਜੀ ਜੀ। ਡਾਕਟਰ, ਜਿਹੜਾ ਮੈਂ ਮੇਰੇ ਹਿਸਾਬ ਨਾਲ, ਜਿੱਦਾਂ ਆਪਾਂ ਹੁਣ ਪਿਛਲੇ ਲੈਸਨਸ ਦੇ ਵਿੱਚ ਆਪਾਂ ਕਿਹਾ ਹੈਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਐਸਾ ਕੋਈ ਕੰਟਰਡਿਕਸ਼ਨਸ ਨਹੀਂ ਹੈਗੀਆਂ, ਤੇ ਜਿਹੜੀ ਮੋਸਟਲੀ ਆਪਾਂ ਵੈਬਸਾਈਟਸ ਦੇਖਦੇ ਹਾਂ, ਅੱਜ ਵੀ ਜੋ ਸਾਰਿਆਂ ਨੇ ਵਿਚਾਰ ਦੱਸੇ ਹਨ
कि सत्य का मतलब मोस्टली ट्रांसलेशन किया गया है ट्रुथ या ट्रू, सो ट्रांसलेट करते हैं कि रब ही सत्य है, रब इज द ओनली ट्रुथ, ते एवरीथिंग एल्स इज फॉल्स या झूठ कह लो। पर फिर असी असी पढ़ते हाँ फिर असी कहने कि सब गोबिंद है, सब गोबिंद है, फिर असी कॉन्ट्रडिक्शन क्रिएट कर ली, जे सब गोबिंद है फिर सच की है तो झूठ की है, जे सब कुछ ही रब हैगा। सो इत जी नैरो डेफिनेशन आती है सत्त की, वो ट्रुथ हैगी, कॉन्ट्रडिक्शन क्रिएट हो सकती है। सो इत असी जे पर जे असी ट्रुथ कहने ट्रुथ का मतलब की बनता है, वट डज इट मीन कि असी कहने ट्रू, तो रियालिटी के जिस ट्रांसलेट करते हैं सत्त को, ये सानू समझने की लड़ है कि कॉन्टेक्सट की है जिस दे विच यूज किया जा रहा है। सो हुण मेरे हिसाब नाल जो सत्त लफ्ज़ हैगा इसका मतलब है जिदा गुरदीप होना ने दसिया अनचेंजिंग, जिहड़ा परमानेंट, जिहड़ा मुकाम है, उसका मतलब जे असी जे परमानेंट समझिए फिर सब कुछ ईजर हो जाता अंडरस्टैंड करन। फिर जे असी कहने हैं कि जे रब ही उस मुकाम चीज है, उस परमानेंट चीज है, पर जो सब कुछ फिर दिसता है वो इमपरमानेंट है, वो उस दे विच बदलाव आ सकता है, पर जिहड़ा सत है वो दे विच बदलाव नहीं आएगा। सो इस थी सानू एविडेंस की मिलती है, सबूत की मिलता है। हुण आपां श्री राग दे विच पढ़ते हैं, श्री गुरु नानक देव जी कहते हैं सब दुनी आवन जावनी मुकाम एक रहीम, कि दुनिया ने आना जाना है उहदे विच बदलाव आएगा, पर जो वह वाहगुरु है वो रहीम जो है वह मुकाम है, उहदे विच कोई बदलाव नहीं है। फिर कहते मुकाम तिस नूं आखिए जिस सीस ना होवे लेख, ते उत्थे हुण कहते हैं कि उस चीज़ नूं तुसीं परमानेंट कह सकते हैं जिहदी कोई डेस्टिनी अपने कर्मा ते बेस्ड नहीं हैगी, तो वाहगुरु दे कोई वो कर्मा दे अनुसार नहीं चलता, वाहगुरु वो परमानेंट है। फिर कहते आसमान धरती चलसी मुकाम ओ ही एक, कि जिहड़ी धरती है, जो स्काई है, जो अर्थ है, उहदे विच बदलाव आएगा, पर जो वाहगुरु है वो परमानेंट है। फिर की कहते हैं लास्ट लाइन के कहते हैं मुकाम ओ ही एक है नानका नानका सच बिगोए, कि कहते हैं नानक नानक देव जी कहते हैं कि मुकाम ओदा ओही मुकाम है, ओही परमानेंट है वाहगुरु। पर आप फिर जपजी साहब च पढ़ते हैं लाइन 7 के जिते कहते हैं कहते नानक सच्चे, नानक सच्चे की साची कार, फिर जे असीं कहने वाहगुरु परमानेंट है, पर इत्थे कहते हैं उसकी क्रिएशन भी परमानेंट होनी, आप कहने कि उसकी जिहड़ी क्रिएशन उहदे विच बदलाव आउंदा है, पर इत्थे जिहड़ी ए लाइन है जो जपजी साहब दे विच उहदे ट्रांसलेशन ए है कि वाहगुरु भी परमानेंट है, वह भी मुकाम है, पर जिहदी उहदी क्रिएशन है उसकी क्रिएशन दे विच जो समाया होया वह भी परमानेंट है। सो अपनी क्रिएशन दे विच सारे पासे वह समाया होया ते वह परमानेंट है। सो ये जो सत जो असीं वर्ड परमानेंट कहने हैं वो आप हूँ दो तीन जने ने सारे ने इनू रिपीट किया है, जो ओपनिंग श्लोक के आंदा है आदि सच जुगाद सच हैप्पी सच नानक होसी भी सच, तो इतने रादर देन से ट्रू इन द बिगिनिंग ट्रू थ्रू आउट द एजेस, यदा मतलब यह होया परमानेंट इन द बिगिनिंग परमानेंट थ्रू आउट द एजेस परमानेंट हीयर एंड नाउ एंड नानक देव जी सेज परमानेंट फॉर एवर अनचेंजिंग। सो इतने जी हूँ असं कहने कि रब परमानेंट है, फिर असी सत नाम नूं किदां ट्रांसलेट कर सकते हैं, इत्थे असी कह सकते हैं दो तरीके असी नूं कह सकते हैं कि नाम भी परमानेंट है, नाम दे विच कोई बदलाव नहीं है, जिहड़ा डिवाइन वर्ड है उस कोई बदलाव नहीं होएगा, जां असी इस तरह भी कह सकते हैं कि नाम ही एक रस्ता है जो सानूं उस सच जो सानूं परमानेंट चीज तक सानूं पहुंचा सकता है, नाम एक रस्ता है। सतगुरु का मतलब यह होया कि जो गुरु जो अनचेंजिंग है परमानेंट गुरु वह वाहगुरु है अटल। फिर जो असी कहने कि जो सब कुछ सत्य है सब कुछ ही परमानेंट है, फिर किस चीज नूं असी कूड़ या इमपरमानेंट डिस्क्राइब कर सकते हैं। सो गुरबाणी यही कहती है सानूं यही समझाउंदी है कि जदों असी रब नूं भुल जाने हैं फिर असी कूड़ दी लाइफ लीड करते हैं। सो श्री राग दे विच गुरु नानक देव जी फिर कहते हैं सो क्यों मनो विसारीए जा के जी प्राण, कि उस नूं किस तरह विसार सकते हैं असी जिसने तेनू जीव जिसने जीव तेनू जोत बख्शी है तेनू प्राण बख्शे हैं, तिस विण सब अपवित्र है जेता पहनण खाण, कि उस तो बगैर जो तू पा रहा है जो तू खा रहा है वह सब कूड़ है, उसनों अपवित्र कह सकते हैं असी। सो कहते हैं होर गल्लां सब कूड़ियां तुद पावे परवान,
कि सब कुछ कूड़ है जो असीं रब नूं भुल जांदे हां, बाकी जो हुंदा है वो सब उसदे हुक्म विच चलदा है। कि इस कहण दा भाव इह होया कि जिहड़े इंसान जो जीव दियां एक्शंस ने, जो उसदे कर्म ने, जो उसदे इरादे हन, वह जो माया दे इनफ्लुएंस दे अंदर किते जांदे हन वह कूड़ हन। वासा दी वार असीं रोज़ पढ़दे हां, एक सारा श्लोक कूड़ बारे लिखिया है, कूड़ राजा, कूड़ प्रजा, कूड़ सब संसार, कूड़ मंडप, कूड़ माड़ी, कूड़ बैसन बैसन हार। सो इत्थे मतलब कि कूड़े दा मतलब यही होया, ये नहीं कि जो रब दी क्रिएशन वह कूड़ है, पर इत्थे जो जीव जो माया दे प्रभावित हो जाता है वह रब नूं भुल जाता है, तो वह फिर वह जिहड़ी जिंदगी लीड कर रहा है वह कूड़ है। तो इत्थे हुण अगली पौड़ी विच की कहिंदे, जो आपां अपने मित्र भाजी ने भी किया, सच तां पर जानिए सच जे जां जां हिरदा सच्चा होए, कूड़ की मल उतरे तन करे हचा धोए, सत सच तां पर जानिए जां सच तरे प्यार। के जे इत्थे गुरु नानक देव जी कहिंदे हन कि जे तेरे इरादे तेरियां डीड्स जे वो इम्प्योर ने, वो कूड़ नाल भरियां हुई ने, तां तू उस परमानेंट चीज तक रब तक नहीं पहुंच सकेगा। कि ये तू रब तक जे पहुंचना है, लास्ट लाइन यही कहते हैं, सच ता पर जानिए जां सच तरे प्यार, प्यार दे राही, अनकंडीशनल लव दे राही तू वाहिगुरु नूं पा सकदा। तो इस समरी दे विच मैं यही कहां कि जिहड़े जीव दे जिहड़े एक्शंस ने, उसदे इरादे हन, वह सानूं माया दे विच जिहड़े कीते हन वह सानूं असत कर देंदे ने जां झूठ कर देंदे ने, पर वाहिगुरु ही परमानेंट अनचेंजिंग, जो जिसके अंदर कोई बदलाव नहीं आता। ये मेरे हिसाब नाल सी डॉक्टर जी। हाँ जी उदय जी, थैंक यू नरतेज। टॉपिक इसी के सच यूज इन गुरबाणी साहब। हम गुरबाणी विच जिहड़ा सच है ये सिर्फ सच बोलना जां सच्चे आचार ताईं सीमित नहीं है, पर सगों इस नूं परम सत एक ओंकार लई भी वर्त्या गया है। कोई ये आवाज आ रही खासकर पिछो, आवाज ये नहीं है। पिछों कुछ हाँ जी सारे नो अनम्यूट कर दियो जी, सारे सारे म्यूट कर दियो प्लीज। म्यूट कर दियो तो ठीक है। नहीं हाँ जी, मैं इधरों, मेरे वालों कोई आवाज नहीं है। नहीं तुसी तो बोलोगे ना, तुसी हाँ करो। जी, आसा दी वार दी जड़ी 8वीं पौड़ी है, हाँ जी ये सच्चा साहिब एक तू जिन सचो सच बताया, जिस नू तू दे तिस मिले सच ता तिन्हें सच कमाया। यह सतगुर मिलिए सच पाया, तिन कै हिरदे सच वसाया। हुण इसका जिहड़ा सच है, जे इस नू ध्यान नाल देखियो, यह कादर उसकी कुदरत ते कुदरत दा कादर नाल मेल दे सारे वसीले सच दी डेफिनेशन विच आ जांदे हन। हुण इहनू थोड़ा जिहा डिफरेंशिएट करन वास्ते संस्कृत दे विच दो लफ्ज़ ने, एक है सत ते एक है सत्य। सत मीन्स एग्जिस्टेंस, कुदरत, ते जिहड़ा सत्य है ए ट्रुथ, सच्चाई। एक की है, इट इज़ ए साइंटिफिक एंड मैथमेटिकल डेफिनेशन सत्य है, जिवें 2 + 2 = 4, इस तरह ये 3 या 5 नहीं हो सकते। ये जिहड़ी सत्य है ये मनुखी कांड है, कांड है, कांड नहीं, मनुखी कांड। इट इज़ योर ओन इनवेंशन, ये दिमाग की इनवेंशन है, हसाबी इन्फेक्शन है, पर ये सत नहीं है। सत एक कुदरती नहीं है, ये साड़ी अपनी बनाई गई कि 2 + 2 = 4 होने ने। जिमें जिमें जड़ा सत नहीं हो सकता, ये मनुखी कांड है, अपना हिसाब है, ये सत नहीं, कुदरती नहीं। जिमें सुपना सत है पर सत्य नहीं, राती आया अख खुलन नाल अलोप हो गया। जां इवें कहो कि सत्य है जिहड़ा ये दिल दी गल करदा है, ते सत्य है थोड़े दिमाग है। जिहड़ा सच है ये स्पेशली
ਸਾਡੇ ਗੁਰੂਆਂ ਦੀ ਦੇਣ ਹੈ ਇਹ ਦਿਲ ਅਤੇ ਦਿਮਾਗ ਦਾ ਮੇਲ, ਸੱਤ ਤੇ ਸੱਤੇ ਦਾ ਮੇਲ ਸੱਚ ਹੈ। ਇਹਨੂੰ ਜੇ ਅਸੀਂ ਸਮਝਣਾ ਹੋਏ ਤਾਂ ਪਹਿਲਾਂ ਝੂਠ ਦੀ ਡੈਫੀਨੇਸ਼ਨ ਸਮਝ ਲਈਏ। ਝੂਠ ਕੀ ਹੈ? ਝੂਠ ਉਹ ਹੈ ਜੋ ਨਹੀਂ ਸੀ, ਹੁਣ ਹੈ ਅਤੇ ਅੱਗੇ ਨਹੀਂ ਹੋਏਗਾ, ਵਿਚਕਾਰਲਾ। ਅਸੀਂ ਇੱਕ ਦਿਨ ਨਹੀਂ ਸੀ, ਹੁਣ ਹੈ, ਇੱਕ ਦਿਨ ਨਹੀਂ ਹੋਵਾਂਗੇ। ਸੋ ਇਸ ਤਰ੍ਹਾਂ ਜਿਹੜਾ ਹੁਣ ਅਤੇ ਇੱਕ, ਇਸੇ ਤਰ੍ਹਾਂ ਜਿਤਨੇ ਸਾਡੇ ਆ ਕਾਮ ਕ੍ਰੋਧ ਲੋਭ ਅਹੰਕਾਰ ਹੈ, ਉਹ ਵੀ ਇੱਕ ਪਲ ਵਿੱਚ ਆਉਂਦੇ ਆ, ਇੱਕ ਪਲ ਵਿੱਚ ਚਲੇ ਜਾਂਦੇ ਆ। ਉਹ ਸੱਤ ਨਹੀਂ, ਉਹ ਸੱਤ ਹੈ। ਇਸ ਤਰ੍ਹਾਂ ਇਸ ਨੂੰ ਕਹੋ ਕਿ ਇਹ ਬਦਲੋ। ਜਿਹੜੀ ਚੀਜ਼ ਬਦਲ ਸਕਦੀ ਹੈ ਉਹ ਝੂਠ ਹੈ, ਉਹ ਸੱਤ ਨਹੀਂ ਹੈ, ਇਹ ਝੂਠ ਹੈ। ਇਸ ਦੇ ਉਲਟ ਸੱਚ ਉਹ ਜਿਹੜਾ ਸਦਾ ਅਬਦਲਿਆ, ਸਥਾਈ ਤੇ ਠਹਿਰਿਆ ਹੋਇਆ ਹੈ, ਸਦਾ ਰਹਿਣ ਵਾਲਾ, ਤਿੰਨਾਂ ਕਾਲਾਂ ਵਿੱਚ ਇੱਕ ਰਸ, ਸੱਚ ਸੋਈ ਜੋ ਸੱਚ ਰਹਾਈ, ਉਪਜੈ ਬਿਨਸੇ ਝੂਠ ਰਹਾਈ। ਇਹਦੀ ਫਿਰ ਡੈਫੀਨੇਸ਼ਨ ਦੇ ਜੇ ਅਸੀਂ ਚਲ ਜਾਈਏ ਜਾਂ ਵਿਧਾਨ ਦੇ ਵਿਆਖਿਆ ਕਰੇ, ਜਿਹੜੇ ਸ਼ੰਕਰਾਚਾਰੀਆ, ਉਹਨਾਂ ਨੇ ਵੀ ਉਹ ਪਦਾਰਥ ਨੂੰ ਸੱਚ ਮੰਨਿਆ ਹੈ ਜੋ ਸਾਰੀਆਂ ਹਾਲਤਾਂ ਵਿੱਚ ਆਪਣੇ ਇੱਕ ਸਰੂਪ ਵਿੱਚ ਸਥਿਰ ਰਹਿੰਦਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਸੱਚ ਪਰਮ ਸੱਤ ਲਈ ਵਰਤਿਆ ਹੈ। ਇਹ ਖਾਸ ਵਿਸ਼ੇਸ਼ ਸ਼ਬਦ ਹੈ ਇੱਕ ਓਂਕਾਰ ਵਾਸਤੇ, ਰੱਬ ਵਾਸਤੇ ਜਾਂ ਪਰਮਾਤਮਾ ਵਾਸਤੇ। ਸੱਤ ਸੱਚ ਦਾ ਹੀ, ਸੱਤ ਅਤੇ ਸੱਚ ਦੋਵੇਂ ਗੁਰੂ ਗ੍ਰੰਥ ਸਾਹਿਬ 'ਚ ਇੱਕੋ ਹੀ ਰੂਪ ਵਿੱਚ ਵਰਤੇ ਹਨ। ਸੱਚ ਪਰਮਾਤਮਾ ਦਾ ਨਾਮ ਤੇ ਉਸਦੇ ਗੁਣ ਦੋਵਾਂ ਦਾ ਹੀ ਵਾਚਕ ਹੈ, ਇਕੱਲਾ ਨਾਮ ਨਹੀਂ, ਨਾਮ ਤੇ ਉਸਦੇ ਗੁਣ ਦੋਵਾਂ ਦਾ ਹੀ ਵਾਚਕ ਹੈ। ਗੁਰੂ ਨਾਨਕ ਸ੍ਰੀ ਰਾਗ ਵਿੱਚ ਨਾਨਕ ਸੱਚੇ ਕਹੋ ਸੱਚ ਜਾਣ, ਅਤੇ ਆਪੇ ਸੱਚ ਪਵੇ ਦਿਸ ਸੱਚ ਜਾਣ। ਇਸ ਤਰ੍ਹਾਂ ਇਹ ਅਕਾਲ ਪੁਰਖ ਅਨਾਦ, ਬੇਅੰਤ ਤੇ ਅਨੰਤ ਹੋਣ ਦੇ ਨਾਲ ਨਾਲ ਆਦਿ ਸੱਚ, ਜੁਗਾਦ ਸੱਚ, ਹੈ ਵੀ ਸੱਚ ਤੇ ਨਾਨਕ ਹੋਸੀ ਵੀ ਸੱਚ ਹੈ। ਸੱਤ ਉਸਦਾ, ਤੇਰਾ ਸੱਚਾ ਨਾਮ ਪਰਮੇਸ਼ਰਾ ਪਰਾ ਪੁਰਬਲਾ ਹੋਣ ਦੇ ਨਾਲ ਨਾਲ ਕਿਰਤਮ ਨਾਮ ਵੀ ਹੈ। ਸੱਚ ਕਰਤਾ, ਸੱਚ ਕਰਨਹਾਰ, ਸੱਚ ਸਾਹਿਬ, ਸੱਚ ਟੇਕ, ਸੱਚੋ ਸੱਚ ਵਖਾਣੀਐ, ਸੱਚੋ ਬੁੱਧ ਵਿਵੇਕ। ਆਸਾ ਦੇ ਰਾਗ ਵਿੱਚ ਮਹਲਾ ਪੰਜਵਾਂ, ਜਾਂ ਗੁਰਮਤਿ ਵਿੱਚ ਜਿਹੜਾ ਸ਼ਬਦ ਹੈ ਇਹ ਸੱਚ ਦੀ ਡਿਵਾਈਨ ਸਾਊਂਡ ਹੈ। ਉਹ ਸਾਊਂਡ ਜਿਹੜੀ ਲੈਂਗੁਏਜ ਵਿੱਚ ਨਹੀਂ ਕਹੀ ਜਾ ਸਕਦੀ, ਕਿਉਂਕਿ ਇਹ ਕੋਈ ਥਿਊਰੀ ਜਾਂ ਫਿਲੋਸਫੀ ਨਹੀਂ। ਸੱਚ ਬਾਣੀ, ਸੱਚ ਸ਼ਬਦ ਹੈ ਮਹੱਲੇ ਤੀਜੇ ਦਾ। ਇੱਕੋ ਸ਼ਬਦ ਸੱਚਾ ਨਿਸ਼ਾਨ, ਮਹੱਲਾ ਪੰਜਵਾਂ। ਸਭੋ ਵਰਤੈ ਸੱਚ, ਸੱਚੇ ਸ਼ਬਦ ਨਿਹਾਲਿਆ। ਸੱਚ ਸ਼ਬਦ ਅਤੇ ਬਾਣੀ ਦੇ ਰੂਪ ਵਿੱਚ ਇੱਕ ਕੁਦਰਤ ਹੈ, ਇਹ ਤੁਹਾਡੇ ਆਪਣੇ ਹਿਰਦੇ ਵਿੱਚ ਵਸਿਆ ਹੋਇਆ ਹੈਗਾ, ਇਹ ਉੱਥੇ ਹੀ ਇਹਦਾ ਸਥਾਨ ਹੈ। ਸੱਚ ਮਨੁੱਖ ਦੇ ਆਪਣੇ ਅੰਦਰ ਹੀ ਹੋਣ ਦਾ ਅਹਿਸਾਸ ਹੈ। ਐਨ ਐਗਜ਼ਿਸਟੈਂਸ ਆਫ ਯੋਰ ਹਾਰਟ ਬੀਟ। ਐਗਜ਼ਿਸਟੈਂਸ ਕੀ ਹੈ? ਇਟ ਇਜ਼ ਏ ਰਿਐਲਿਟੀ ਜਿਸ ਨੂੰ ਹੋਰ ਕਿਸੇ ਦੀ ਪ੍ਰੋਡਕਟ ਨਹੀਂ, ਇਹ ਆਪਣੇ ਅੰਦਰ ਹੈ, ਆਪਣੇ ਅੰਦਰ ਵੀ ਹੈ, ਤੇ ਉਹਦੇ ਨਾਲ ਸਾਰੇ ਪਸਾਰੇ ਦੇ ਵਿੱਚ ਵੀ ਸੱਚ ਵਰਤਿਆ ਹੋਏਗਾ। ਸੱਚ ਪਾਰ ਬ੍ਰਹਮ ਏਕ ਓਂਕਾਰ ਨਾਲ ਸਾਂਝ ਪਾਉਣ ਦਾ ਇੱਕੋ ਇੱਕ ਤਰੀਕਾ ਦੱਸਿਆ ਹੈ, ਆਪਾਂ ਚੇਨਣਾ, ਆਪਣੇ ਆਪ ਨੂੰ ਪਛਾਣਨਾ, ਕਿਉਂਕਿ ਸੱਚ ਤੁਹਾਡੇ ਅੰਦਰ, ਤੁਹਾਡਾ ਆਪਣਾ ਆਪਾ ਸੱਚ ਹੈ। ਆਪਣੇ ਅੰਦਰ ਵਸਦੇ ਏਕ ਓਂਕਾਰ ਨਾਲ ਸਾਂਝ ਪਾਉਣਾ ਹੀ ਇਹੀ ਐਗਜ਼ਿਸਟੈਂਸ ਹੈ, ਇਹੀ ਸੱਤ ਹੈ। ਇਸ ਲਈ ਲਵਿੰਗ ਐਂਡ ਗ੍ਰੇਟਫੁਲ ਹਾਰਟ ਚਾਹੀਦਾ ਹੈ। ਇਹ ਦਿਲ ਦੇ ਤੁਹਾਡੇ ਆਪਣਾ ਸਵਰਨ ਮੰਦਿਰ ਹੈ, ਗੋਲਡਨ ਟੈਂਪਲ ਹੈ। ਇਹ ਨਾਲ ਤੁਸੀਂ ਆਪਾਂ ਹੀ ਨਹੀਂ ਚਿੰਨਣਾ, ਸਗੋਂ ਸਗਲ ਭਵਨ ਕੀ ਸੁੱਧ ਇਹ ਵੀ ਹੋ ਜਾਂਦੀ, ਕਿਉਂਕਿ ਐਵਰੀਥਿੰਗ ਇਜ਼ ਸੱਚ ਦਾ ਪਸਾਰਾ।
थैंक यू जी, थैंक यू वेरी वेरी मच। सारे आने बहुत अच्छी तैयारी करके, रिसर्च करके बोले हैं, एक्सीलेंट। और वजीर जी का तो हमेशा होता ही क्लास है। तो थैंक्स टू ऑल ऑफ यू, और थैंक्स स्पेशली टू द सेक्रेटरी साहब जो कॉन्सेप्ट लैके आते हैं, फिर उसकी व्याख्या इन्नी अच्छी तरह करते हैं। तो बाकी यही कह सकता भी वाहगुरु तुहानू सारयां नू खुशियां बख्शे, गुरबाणी नाल जुड़े रहो, शब्द गुरु नाल जुड़े रहो, बाकी सब देने वाला तो वही है। हाँ जी दविंदर जी, 40th पौड़ी पढ़ो जी। तुम म्यूट हो जी, म्यूट से हैं। ठीक ठीक है। आनंद सुनो बड़ पागियो, सगल मनोरथ पूरे, पार ब्रह्म प्रभ पाया, उतरे सगल विसूरे, दुख रोग संताप उतरे, सुनी सच्ची वाणी, संत साजन पे सरसे, पूरे गुरते जानी, सुनते पुनीत कहते पवित, सतगुर आपर पूरे, बिनवंत नानक गुरु, बिनवंत नानक गुरु चरण लागे, वाजे अनहद दूरे, सुनते पुनीत कहते पवित, सतगुर आपर पूरे, बिनवंत नानक चरण लागे, वाजे अनहद तूरे। वाहिगुरु जी का खालसा, वाहिगुरु जी की फतेह।